ਸਿੱਖ ਤੇ ਖਾਲਸੇ ਦੇ ਡਿਫਰੈਂਸ ਨੂੰ ਬੇਸਿਕਲੀ ਸਮਝਣ ਦੀ ਲੋੜ ਹੈ, ਜਿਹਦੇ ਬਾਰੇ ਜਿਹੜਾ ਸਾਡਾ ਇੰਡੀਅਨ ਮੀਡੀਆ ਉਹ ਬਹੁਤ ਵੱਡਾ ਭਰਮ ਪੈਦਾ ਕਰਦਾ। ਯੂ ਰਾਈਟ। ਇਹ ਕੈਨੇਡਾ ਦੀ ਧਰਤੀ 'ਤੇ ਹੀ ਮੈਂ ਇਹ ਬੋਲ ਰਿਹਾ, ਇੰਡੀਆ ਦੀ ਧਰਤੀ 'ਤੇ ਅਗਰ ਮੈਂ ਬੋਲ ਵੀ ਦੇਵਾਂਗਾ ਤਾਂ ਟੈਲੀਕਾਸਟ ਨਹੀਂ ਹੋਏਗਾ। ਪੰਨੂ ਸਾਹਿਬ ਜਿਹੜੇ ਅਮਰੀਕਾ 'ਚ ਬੈਠ ਕੇ ਖਾਲਿਸਤਾਨੀਆਂ ਦੀ ਗੱਲ ਕਰਦੇ ਨੇ, ਤੇ ਮੈਂ ਅੱਜ ਦਾਅਵੇ ਨਾਲ ਕਹਿਣਾ ਕਿ ਜੇ ਇਹਦੀ SGPC 'ਚ ਵੋਟ ਪਵਾ ਕੇ ਦਿਖਾਓ ਤੁਸੀਂ, ਨਾ ਉਹਨੇ ਅੰਮ੍ਰਿਤ ਛਕਿਆ, ਨਾ ਉਹਦੇ ਸਿਰ 'ਤੇ ਵਾਲ ਨੇ, ਠੀਕ ਹੈ ਨਹੀਂ, ਤੇ ਉਹ ਖਾਲਿਸਤਾਨੀਆਂ ਦਾ ਮੋਢੀ ਹੈ ਇਸ ਵੇਲੇ। ਫਿਰ ਜਿਹੜਾ ਪੰਜਾਬ ਨੂੰ, ਪੰਜਾਬੀਅਤ ਨੂੰ ਜ਼ਿੰਦਾ ਰੱਖਣ ਵਾਲੀਆਂ ਗੱਲਾਂ ਔਰ ਇਹ ਸਾਰੀਆਂ ਗੱਲਾਂ, ਕੀ ਇਹ ਕੇਵਲ ਸਿਆਸਤ ਦਾ ਹਿੱਸਾ ਬਣ ਕੇ ਰਹਿ ਗਈਆਂ? ਇਹ ਸਿਆਸਤ ਦਾ ਹਿੱਸਾ ਵੀ ਨੇ ਔਰ ਇਹ ਨਲਾਇਕੀਆਂ ਵੀ ਨੇ। ਸਾਡੇ ਆਪਣੇ ਧਰਮ ਦੀਆਂ ਨਲਾਇਕੀਆਂ ਨੇ, ਸਾਡੇ ਆਪਣੇ ਧਰਮ ਦੇ ਜਿਹੜੇ ਆਗੂ ਨੇ, ਜਾਂ ਸਾਡੀ ਜਿਹੜੀ SGPC ਹੈ ਜਿਹਦਾ ਮਕਸਦ ਧਰਮ ਪ੍ਰਚਾਰ ਸੀ, ਉਹ ਧਰਮ ਪ੍ਰਚਾਰ ਤੋਂ ਹਟ ਕੇ ਪੋਲੀਟਿਕਸ ਦੇ ਵਿੱਚ ਆ ਗਈ। ਕੁਝ ਲੋਕਾਂ ਨੂੰ ਜਾਣਦਾ ਜਿਹੜੇ ਬੈਪਟਾਈਜ਼ ਹੈਗੇ, ਉਹਨਾਂ ਦੇ ਪਰਿਵਾਰ ਬੈਪਟਾਈਜ਼ ਹੈਗੇ ਆ, ਲੇਕਿਨ ਕਈ ਹੈਗੇ ਜਿਹੜੇ ਪ੍ਰੈਕਟਿਸ ਨਹੀਂ ਕਰਦੇ। ਬਾਣਾ ਉਹਨਾਂ ਨੇ ਪਾਇਆ ਹੋਇਆ ਲੇਕਿਨ ਪ੍ਰੈਕਟਿਸ ਨਹੀਂ ਕਰਦੇ, ਕੇਵਲ ਦਿਖਾਵੇ ਵਾਸਤੇ ਰੱਖੀ ਹੋਈ ਆ। ਦੇਖੋ ਮਿਸਯੂਜ਼ ਹੈ ਅੱਜ ਕੀ ਜਿਹੜਾ ਇਹ ਕਹਿੰਦੇ ਸੀ ਕਿ ਅਸੀਂ ਕਰਪਸ਼ਨ ਫਰੀ ਆ, ਅਸੀਂ ਆਮ ਲੋਕਾਂ ਦੇ ਨਾਲ ਬਹਿੰਦੇ ਆ, ਆਮ ਪਾਰਟੀ ਜਿਹੜੀ ਆ ਉਹ ਆਮ ਆਦਮੀ, ਆਮ ਲੋਕਾਂ ਦੀ ਪਾਰਟੀ ਜਿਹੜੀ ਕਹਿ ਰਹੇ ਸੀ। ਆਈ ਵਾਸ ਸਰਪ੍ਰਾਈਜ਼ਡ ਕਿ ਇੱਕ ਸਿਟਿੰਗ DIG ਦੇ ਘਰੋਂ 7.5 ਕਰੋੜ ਰੁਪਈਆ ਕੈਸ਼ ਮਿਲ ਰਿਹਾ। ਦੇਖੋ ਇਹਦੇ 'ਤੇ ਚੈੱਕ ਕੀ ਨਹੀਂ ਕਰਨਾ। ਇੱਕ ਕਹਾਵਤ ਹੈ, ਕੁੱਤੀ ਚੋਲਾ ਨਾਲ ਲੜੀ ਹੋਈ। ਕੁੱਤੀ ਕੌਣ ਹੈ? ਨਿਊਜ਼ ਡਰਬੀ ਦੇ ਇਨਸਾਈਟ ਵਿਦ ਸਮੀਰ ਕੌਸ਼ਲ ਪ੍ਰੋਗਰਾਮ 'ਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਜਿਸ ਵਿਸ਼ੇ 'ਤੇ ਅਸੀਂ ਗੱਲਬਾਤ ਕਰਨੀ ਹੈ ਬਹੁਤ ਗੰਭੀਰ ਹੈ, ਬਹੁਤ ਮਹੱਤਵਪੂਰਨ ਹੈ। ਦਰਅਸਲ ਇਹ ਪੰਜਾਬ ਦੀ ਸਿਆਸਤ ਦੇ ਨਾਲ ਨਾਲ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੁਝ ਸਿੱਖ ਬੈਠੇ ਹੈ, ਉਹਨਾਂ ਦੇ ਵਾਸਤੇ ਇਹ ਇਸ਼ੂ ਬਹੁਤ ਜ਼ਿਆਦਾ ਉਹਨਾਂ ਦੇ ਦਿਲ ਦੇ ਨਾਲ ਜੁੜਿਆ ਹੋਇਆ। ਖਾਸ ਤੌਰ 'ਤੇ ਪੰਥਕ ਸਿਆਸਤ, ਪੰਜਾਬ ਦੇ ਵਿੱਚ ਜਿਹੜੀ ਪੰਥਕ ਸਿਆਸਤ ਹੈ ਉਹ ਕਿਹੋ ਜਿਹੀ ਹੈ, ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜੀ ਸਿੱਖ ਕਮਿਊਨਿਟੀ ਰਹਿ ਰਹੀ ਹੈ ਉਹ ਪੰਜਾਬ ਦੀ ਇਸ ਸਿਆਸਤ ਨੂੰ ਕਿਸ ਤਰੀਕੇ ਨਾਲ ਦੇਖਦੀ ਹੈ। ਸਾਰੇ ਵਿਸ਼ਿਆਂ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵਕਤ ਸਾਡੇ ਕੈਨੇਡਾ ਦੇ ਸਟੂਡੀਓ ਦੇ ਵਿੱਚ ਸ਼ਾਮਿਲ ਨੇ ਜਿਹੜੀ ਸਹਿਜਧਾਰੀ ਸਿੱਖ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਭਾਰਤ ਤੋਂ ਆਏ ਹੋਏ ਡਾਕਟਰ ਪਰਮਜੀਤ ਸਿੰਘ ਰਾਣੂ ਸਾਹਿਬ। ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਰਾਣੂ, ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਰਾਣੂ, ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਹ ਜਿਹੜੀ ਪਾਰਟੀ ਤੁਸੀਂ ਬਣਾਈ ਹੈ ਨੈਸ਼ਨਲ, ਤੁਸੀਂ ਇਹਦੇ ਪ੍ਰੈਜ਼ੀਡੈਂਟ ਹੋ, ਸਹਿਜਧਾਰੀ ਸਿੱਖ ਪਾਰਟੀ, ਇਹ ਬਿਲਕੁਲ ਆਪਣੇ ਤਰ੍ਹਾਂ 'ਚ ਇੱਕ ਅਨੋਖਾ ਜਿਹਾ ਨਾਮ ਹੈ, ਕਿਉਂਕਿ ਅਕਸਰ ਜਿਹੜੀਆਂ ਸਿੱਖ ਧਰਮ ਦੇ ਨਾਲ ਜਾਂ ਸਿੱਖ ਸਿਆਸਤ ਦੇ ਨਾਲ ਜੁੜੀਆਂ ਪਾਰਟੀਆਂ ਉਹ ਅਕਾਲੀ, ਸ਼੍ਰੋਮਣੀ, ਇਹਨਾਂ ਨਾਵਾਂ ਦੇ ਨਾਲ ਚੱਲਦੀਆਂ। ਤੁਸੀਂ ਸਹਿਜਧਾਰੀ ਸਿੱਖ ਪਾਰਟੀ ਬਣਾਉਣ ਦੇ ਪਿੱਛੇ ਕੀ ਮਕਸਦ ਰਿਹਾ ਔਰ ਕਦੋਂ ਤੋਂ ਤੁਸੀਂ ਇਹ ਬਣਾਈ? ਇਹਦੇ ਹੋਣ ਚਾਹੁਣ ਦੇ ਕਾਰਨ ਕੀ ਸੀ? ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਸਮੀਰ ਸਾਹਿਬ ਕਿ ਤੁਸੀਂ ਅੱਜ ਮੈਨੂੰ ਇਸ ਮੰਚ 'ਤੇ ਮੌਕਾ ਦਿੱਤਾ। ਸਹਿਜਧਾਰੀ ਸਿੱਖ ਪਾਰਟੀ 2003 ਦੇ ਵਿੱਚ ਹੋਂਦ 'ਚ ਆਈ ਹੈ, ਜਦੋਂ ਸਹਿਜਧਾਰੀ ਸਿੱਖ ਜਿਹੜੇ SGPC ਗੁਰਦੁਆਰਾ ਇਲੈਕਸ਼ਨਸ ਦੇ ਵਿੱਚ ਆਪਣਾ ਵੋਟ ਦਾ ਅਧਿਕਾਰ ਵਰਤਦੇ ਸੀ। 1949 ਤੋਂ ਲੈ ਕੇ 2003 ਤੱਕ ਇਹਨਾਂ ਦੀਆਂ ਵੋਟਾਂ ਬਣਦੀਆਂ ਸੀ। ਇਹ ਇਲੈਕਸ਼ਨ ਲੜਦੇ ਨਹੀਂ ਸੀ, ਸਿਰਫ ਵੋਟਰ ਹੁੰਦੇ ਸੀਗੇ। ਔਰ 2003 ਦੇ ਵਿੱਚ ਜਦੋਂ ਟੌਹੜਾ ਸਾਹਿਬ ਪ੍ਰਧਾਨ ਸੀਗੇ, ਉਹਨਾਂ ਨੂੰ ਲਾਉਣਾ ਸੀਗਾ ਬਾਦਲ ਸਾਹਿਬ ਨੇ, ਇੱਕ ਪਰਿਵਾਰ ਦਾ ਕਬਜ਼ਾ ਕਰਾਉਣਾ ਸੀਗਾ SGPC 'ਤੇ, ਕਿਉਂਕਿ ਮੰਨਿਆ ਜਾਂਦਾ ਹੈ ਕਿ ਜਿਸ ਪਾਰਟੀ ਦਾ SGPC ਦੇ ਉੱਪਰ ਕਬਜ਼ਾ ਹੈ ਉਹੀ ਪਾਰਟੀ ਜਿਹੜੀ ਆ ਪੰਥਕ ਹੈ। ਅਤੇ ਉਸ ਟਾਈਮ 'ਤੇ ਟੌਹੜਾ ਸਾਹਿਬ ਜਿਹੜੇ ਸੀ ਉਹ ਪੰਥਕ ਲੀਡਰ ਸਨ, ਉਹ ਕਿਸੇ ਤੋਂ ਰਿਮੂਵ ਨਹੀਂ ਸੀ ਹੋ ਰਹੇ ਔਰ ਬੜਾ ਉਹਨਾਂ ਦੀ ਫੋਲੋਇੰਗ ਸੀਗੀ। ਅਤੇ ਉਹਨਾਂ ਨੂੰ ਰਿਮੂਵ ਕਰਨ ਲਈ ਫਿਰ ਇੱਕ ਸਾਜ਼ਿਸ਼ ਰਚੀ ਗਈ, ਜਿਹਦੇ ਵਿੱਚ ਸਾਜ਼ਿਸ਼ ਤਹਿਤ ਹੋਮ ਮਿਨਿਸਟਰੀ, ਅਡਵਾਨੀ ਸਾਹਿਬ ਉਦੋਂ ਗ੍ਰਹਿ ਮੰਤਰੀ ਸੀ, ਬਾਦਲ ਸਾਹਿਬ ਨਾਲ ਉਹਨਾਂ ਦਾ ਬਹੁਤ ਅੱਛਾ ਪਿਆਰ ਸੀ, ਅਤੇ ਉਸ ਟਾਈਮ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਸਾਨੂੰ ਗੁਰਦੁਆਰਾ ਐਕਟ ਦੇ ਵਿੱਚੋਂ ਖ਼ਤਮ ਕਰ ਦਿੱਤਾ ਵੋਟਿੰਗ ਰਾਈਟ ਜਿਹੜਾ ਸੀਗਾ। ਅਸੀਂ ਉਹ ਕੰਟੈਸਟ ਕੀਤਾ। ਹੁਣ ਇੱਥੇ ਗੱਲ ਇਹ ਆ ਗਈ ਕਿ ਸਹਿਜਧਾਰੀ ਕੌਣ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਵੀ ਉਦੋਂ ਪਾਰਟੀ ਰਜਿਸਟਰਡ ਕਰਾਉਣ ਵੇਲੇ ਨਾਮ ਰੱਖਿਆ ਸੀ ਸਹਿਜਧਾਰੀ ਸ਼੍ਰੋਮਣੀ ਅਕਾਲੀ ਦਲ, ਪਰ ਉਸ ਟਾਈਮ ਅਕਾਲੀ ਦਲ ਨੇ ਸਾਨੂੰ ਅਪੋਜ਼ ਕੀਤਾ ਇਲੈਕਸ਼ਨ ਕਮਿਸ਼ਨ ਕੋਲ ਕਿ ਜੀ ਸ਼੍ਰੋਮਣੀ ਵਰਡ ਸਾਡਾ ਹੈ ਔਰ ਅਕਾਲੀ ਵਰਡ ਸਾਡਾ ਹੈ। ਅਤੇ ਨੰਬਰ 2, ਜੇ ਅਸੀਂ ਡਿਕਸ਼ਨਰੀ ਮੀਨਿੰਗ ਦੇਖੀਏ ਤਾਂ ਅਕਾਲੀ ਦਾ ਮੀਨਿੰਗ ਹੁੰਦਾ ਖਾਲਸਾ, ਪੰਜ ਕਕਾਰੀ ਅੰਮ੍ਰਿਤਧਾਰੀ, ਉਹ ਖਾਲਸੇ ਨੂੰ ਅਕਾਲੀ ਕਿਹਾ ਜਾਂਦਾ ਸੀ। ਸਾਡੇ ਪਿੰਡਾਂ ਦੇ ਵਿੱਚ ਘਰ ਹੁੰਦੇ ਸੀ, ਅਕਾਲੀਆਂ ਦਾ ਫਲਾਨਾ ਘਰ ਹੈ ਜੀ, ਤਾਂ ਮਤਲਬ ਦੇਵਰ ਆਲ ਬੈਪਟਾਈਜ਼ਡ ਸਿੱਖਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਔਰ ਉਹ ਦੁਮਾਲਾ ਬੰਨ੍ਹਦੇ ਸੀ। ਅਕਾਲੀ ਉਹ ਹੁੰਦੇ ਸੀਗੇ। ਇਹ ਅਕਾਲੀ ਉਹ ਨਹੀਂ ਜਿਵੇਂ ਹੁਣ ਅੱਜ ਕੱਲ੍ਹ ਤੁਸੀਂ ਅਕਾਲੀ ਦਲ 'ਚ ਮੈਂਬਰ ਦੇਖ ਰਹੇ ਹੋ ਕਿ ਕਲੀਨ ਸ਼ੇਵਨ ਵੀ ਨੇ, ਅਤੇ ਦੇ ਆਰ ਨਾਟ ਅਕਾਲੀਜ਼ ਬੇਸਿਕਲੀ। ਸੋ ਸਾਨੂੰ ਇਹਨਾਂ ਨੇ ਅਪੋਜ਼ ਕੀਤਾ, ਤਾਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਤੁਸੀਂ ਆਪਣਾ ਨਾਮ ਚੇਂਜ ਕਰੋ। ਅਸੀਂ ਫਿਰ ਸਹਿਜਧਾਰੀ ਸਿੱਖ ਫੈਡਰੇਸ਼ਨ ਦੇ ਨਾਂ 'ਤੇ ਮਤਲਬ ਇਹਨੂੰ ਰਜਿਸਟਰਡ ਕਰਾਇਆ ਸੀ। ਬਾਅਦ ਵਿੱਚ ਅਸੀਂ ਇਹਨੂੰ ਪਾਰਟੀ ਦਾ ਨਾਮ ਲੈ ਕੇ ਉਹ ਕਰਾ ਦਿੱਤਾ। ਅੱਛਾ, ਕਰਾਉਣ ਦਾ ਮੰਤਵ ਵੀ ਤੁਸੀਂ ਮੈਨੂੰ ਦੱਸਿਓ ਕਿ ਇਹਦੇ ਪਿੱਛੇ ਦੇ ਰੀਜ਼ਨ ਕੀ ਸੀ, ਲੇਕਿਨ ਤੁਸੀਂ ਇਹ ਗੱਲ ਕਹੀ ਕਿ 2003 ਦੇ ਵਿੱਚ ਜਿਹੜਾ ਇਹ ਅਧਿਕਾਰ ਖੋਲ੍ਹਿਆ ਗਿਆ, ਔਰ ਕੀ ਇਹ ਅਧਿਕਾਰ ਇਕੱਲੇ ਉਹਨਾਂ ਕੋਲ ਖੋਇਆ ਗਿਆ ਜਿਹੜੇ ਅਕਾਲੀ ਦਲ ਦੇ ਨਾਲ ਅਲਾਈਨ ਨਹੀਂ ਸੀ, ਜਾਂ ਕਿ ਕੁਝ ਖਾਸ ਤਬਕਾ ਸੀ ਜਿਹਦੇ ਕੋਲ ਅਧਿਕਾਰ ਖੋਇਆ ਗਿਆ, ਔਰ ਇਹ ਅਧਿਕਾਰ ਕਦੋਂ ਤੋਂ ਮਿਲਿਆ ਹੋਇਆ ਸੀ?
ਇਹ ਅਧਿਕਾਰ 1949 ਤੋਂ ਮਿਲਿਆ ਸੀ। 70 ਕੁ ਸਾਲ ਵੋਟਾਂ ਪੈਂਦੀਆਂ ਰਹੀਆਂ ਨੇ। ਉਹ ਵੋਟਾਂ ਜਿਹੜੀਆਂ SGPC ਦੀਆਂ ਵੋਟਾਂ ਦੀ ਗੱਲ ਕਰ ਰਹੇ ਹੋ? ਜਾਂ SGPC। ਔਰ ਸਿੱਖ ਪਰਿਵਾਰ ਦੇ ਵਿੱਚ ਜੰਮਿਆ ਕੋਈ ਵੀ ਵਿਅਕਤੀ ਵੋਟ ਪਾ ਸਕਦਾ ਸੀ? ਬਿਲਕੁਲ, ਇਕੱਲਾ ਸਿੱਖ ਪਰਿਵਾਰ 'ਚ ਹੀ ਨਹੀਂ, ਜਿਹੜੇ ਕੋਈ ਹੋਰ ਧਰਮ ਦੇ ਵਿੱਚ ਵੀ ਲੋਕ ਸੀ ਜਿਨ੍ਹਾਂ ਨੇ ਉਹ ਧਰਮ ਛੱਡ ਕੇ ਸਿੱਖ ਧਰਮ ਅਡਾਪਟ ਕੀਤਾ ਸੀਗਾ। ਇੱਥੇ ਇੱਕ ਗੱਲ ਨਾ ਕਲੀਅਰ ਕਰਨੀ ਚਾਹੁੰਦਾ ਕਿ ਜਿਹੜੀ ਸਿੱਖ ਦੀ ਡੈਫੀਨੇਸ਼ਨ ਹੈ ਨਾ, ਸਾਡਾ ਗੁਰਦੁਆਰਾ ਐਕਟ ਹੈ 1925 'ਚ ਬਣਿਆ ਸੀ, ਜਿਹਦੇ ਨਾਲ SGPC ਚੱਲਦੀ ਹੈ। ਉਹਦੇ ਸੈਕਸ਼ਨ 29 ਹੈ। ਉਹਦੇ ਤਹਿਤ ਸਿੱਖ ਦੀ ਪਰਿਭਾਸ਼ਾ ਹੈ ਕਿ ਕੋਈ ਵੀ ਵਿਅਕਤੀ ਡੈਕਲੇਰੇਸ਼ਨ ਦਿੰਦਾ ਕਿ ਮੈਂ ਸਿੱਖ ਹਾਂ, ਮੈਂ 10 ਗੁਰੂਆਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਧਰਮ ਮੰਨਦਾ ਅਤੇ ਹੋਰ ਮੇਰਾ ਕੋਈ ਧਰਮ ਨਹੀਂ। ਇਹ ਵਰਡ ਨਾਲ ਹੈ, ਆਈ ਹੈਵ ਨੋ ਅਦਰ ਰਿਲੀਜਨ। ਇਟ ਮੀਨਸ ਉਹ ਸਿੱਖ ਹੋ ਗਿਆ। ਔਰ ਉਹ ਜਿਹੜਾ ਸਿੱਖ ਹੈਗਾ ਉਹਨੂੰ ਵੋਟਿੰਗ ਰਾਈਟ ਹੋਣਾ ਚਾਹੀਦਾ ਐਕਚੁਅਲੀ ਤਾਂ ਦੇਖਿਆ ਜਾਵੇ। ਅਤੇ ਅੱਗੋਂ ਉਹਦੇ 'ਚ ਪਰਿਭਾਸ਼ਾ ਹੈਗੀ ਅੰਮ੍ਰਿਤਧਾਰੀ ਦੀ, ਜਿਹਨੇ ਪੰਜ ਕਕਾਰੀ ਹੋ ਗਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਦਸਮ ਪਿਤਾ ਦਾ, ਉਹ ਅੰਮ੍ਰਿਤਧਾਰੀ ਸਿੰਘ ਜਾਂ ਖਾਲਸਾ ਕਹਿ ਦਿੰਦੇ ਆ ਉਹਨੂੰ। ਅਤੇ ਬਾਕੀ ਦੇ ਜਿਹੜੇ ਸਾਰੇ ਸਨ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਬੇਸ਼ੱਕ ਉਹਨਾਂ ਨੇ ਕੇਸ ਰੱਖੇ ਹੋਏ ਨੇ, ਕੇਸ ਨਹੀਂ ਵੀ ਰੱਖੇ ਹੋਏ, ਕਲੀਨ ਸ਼ੇਵਨ ਨੇ, ਦੇ ਵਰ ਆਲ ਸਹਿਜਧਾਰੀ। ਤੋ ਸਹਿਜਧਾਰੀਆਂ ਦੀ ਗਿਣਤੀ ਬਹੁਤ ਸੀ। SGPC ਦੇ ਉੱਪਰ ਕੀ ਹੁੰਦਾ ਸੀਗਾ, ਜਿਹਨੇ ਕਬਜ਼ਾ ਕਰਨਾ ਹੁੰਦਾ ਸੀ। ਅਤੇ ਪਹਿਲਾਂ ਕੀ ਸੀਗਾ ਕਿ ਪਿੱਛੇ ਜੇ ਜਾ ਕੇ ਜਦੋਂ ਬਾਦਲਾਂ ਦਾ ਵਿਰੋਧ ਹੋਣ ਲੱਗਿਆ ਤਾਂ ਉਸ ਟਾਈਮ 'ਤੇ ਇਹਨਾਂ ਨੇ ਦੇਖਿਆ ਕਿ ਸਾਨੂੰ ਔਖਾ ਬੜਾ ਹੋ ਰਿਹਾ SGPC ਵੋਟਰਸ ਨੂੰ ਮੇਨਟੇਨ ਕਰਨਾ, ਸੰਭਾਲਣਾ। ਬਹੁ ਗਿਣਤੀ ਸਹਿਜਧਾਰੀ ਦੀ ਹੋ ਜਾਂਦੀ ਸੀ। ਇਹਦੀ ਆੜ ਦੇ ਵਿੱਚ ਕੁਝ ਹੋਰ ਧਰਮਾਂ ਦੇ ਲੋਕ, ਜਿਵੇਂ ਜਿਹੜੇ ਪਿੰਡਾਂ 'ਚ ਭਈਏ ਵਗੈਰਾ ਹੁੰਦੇ ਸੀ, ਉਹ ਵੀ ਵੋਟਾਂ ਪਾ ਜਾਂਦੇ ਸੀ। ਉਹ ਕਤਾਹੀ ਤਾਂ ਹੁੰਦੀ ਸੀ ਉੱਥੇ ਪ੍ਰਸ਼ਾਸਨ ਦੀ ਜਾਂ ਜਿਹੜੇ ਵੋਟਾਂ ਬਣਾਉਂਦੇ ਸੀ, ਪਰ ਇਫੈਕਟ ਕੀ ਕੀਤਾ ਇਹਨਾਂ ਨੇ ਸਾਰੇ ਸਹਿਜਧਾਰੀਆਂ ਨੂੰ ਬਾਹਰ ਕੱਢ ਦਿੱਤਾ, ਜਿਹਦੇ 'ਚ ਜਿੰਨੇ ਵੀ ਮਤਲਬ ਸਿੱਖ ਫੈਮਿਲੀ 'ਚ ਬੋਰਨ ਸੀਗੇ ਉਹ ਵੀ ਉਹਦੇ 'ਚੋਂ ਬਾਹਰ ਨਿਕਲ ਗਏ। ਤੋ ਦੇ ਕ੍ਰੀਏਟਡ ਏ ਮਿਨੋਰਿਟੀ ਵਿਦਿਨ ਏ ਮਿਨੋਰਿਟੀ। ਸਿੱਖ ਰਿਲੀਜਨ ਇਜ਼ ਏ ਮਿਨੋਰਿਟੀ, ਇੱਕ ਘੱਟ ਗਿਣਤੀ ਹੈ, ਇਹਦੇ ਵਿੱਚੋਂ ਇੱਕ ਵੱਡੀ ਗਿਣਤੀ ਨੂੰ ਬਾਹਰ ਕੱਢ ਦਿੱਤਾ। ਅਤੇ ਹੁਣ ਤੁਸੀਂ ਆਪ ਸੋਚੋ ਵੀ ਜਿੱਥੇ ਅਸੀਂ ਕਹਿੰਦੇ ਹਾਂ ਕਿ SGPC ਸਾਡੀ ਸਿਰਮੌਰ ਸਿੱਖਾਂ ਦੀ ਸੰਸਥਾ ਹੈ, ਉਸ ਸੰਸਥਾ ਦੇ ਉੱਪਰ ਕਬਜ਼ਾ ਤਾਂ ਸਿਰਫ 15% ਲੋਕਾਂ ਦਾ, ਅਤੇ 85% ਜਿਹੜੇ ਆ ਉਹ 85% ਸਿੱਖ ਜਿਹੜੇ ਵੋਟ ਹੀ ਨਹੀਂ ਪਾਉਣਗੇ ਤਾਂ ਉਹ ਸਿੱਖਾਂ ਦੀ ਕਮਿਊਨਿਟੀ ਕਿਵੇਂ ਰਹਿ ਗਈ ਹੈ, ਸਿੱਖਾਂ ਦੀ ਉਹ ਸੰਸਥਾ ਹੀ ਕਿਵੇਂ ਰਹਿ ਜਾਂਦੀ ਹੈਗੀ। ਬੇਸਿਕਲੀ ਜਿਹੜਾ ਪ੍ਰੀਐਂਬਲ ਆਫ ਦੀ ਐਕਟ ਹੈ ਉਹ ਹੈਗਾ ਗੁਰਦੁਆਰਿਆਂ ਦੀ ਦੇਖ ਸੰਭਾਲ। SGPC ਦਾ ਹੋਰ ਕੋਈ ਕੰਮ ਨਹੀਂ, ਧਰਮ ਪ੍ਰਚਾਰ ਔਰ ਗੁਰਦੁਆਰਿਆਂ ਦੀ ਦੇਖ ਸੰਭਾਲ। ਅਨਫੋਰਚੂਨੇਟਲੀ ਇਹ ਪੋਲੀਟੀਕਲੀ ਇੰਨੀ ਕੁ ਮਤਲਬ ਕਿ ਇਹ ਗੁਲਤਾਨ ਹੋ ਗਈ ਹੈ ਰਾਜਨੀਤੀ ਦੇ ਵਿੱਚ, ਇਹਦੇ 'ਤੇ ਕਬਜ਼ਾ ਹੀ ਇੰਨਾ ਕੁ ਇੱਕ ਪਾਰਟੀ ਨੇ ਕਰ ਲਿਆ ਕਿ ਇਹ SGPC ਸਿੱਖਾਂ ਦੀ ਸਰਮੌਰ ਸੰਸਥਾ ਦੀ ਬਜਾਏ ਇੱਕ ਪਰਿਵਾਰ ਦੀ ਸੰਸਥਾ ਬਣ ਕੇ, ਕਾਰਪੋਰੇਟ ਬੋਡੀ ਬਣ ਕੇ ਕੰਮ ਕਰਨ ਲੱਗ ਗਈ। ਇਹਦੇ 'ਚ ਜਿੰਨਾ ਪੈਸਾ ਇਕੱਠਾ ਹੁੰਦਾ ਉਹ ਡਿਊਰਿੰਗ ਇਲੈਕਸ਼ਨ ਸਾਈਫਨ ਆਫ ਕਰ ਲੈਂਦੇ ਸੀ ਫॉर ਇਲੈਕਸ਼ਨ ਪਰਪਸ। ਲੰਗਰ ਲਾਣੇ ਅਤੇ ਗੱਡੀਆਂ ਅਤੇ ਲੋਕਾਂ ਦੇ ਠਹਿਰਨ ਦਾ ਪ੍ਰਬੰਧ, ਇਹ ਸਾਰਾ ਇਲੈਕਸ਼ਨਾਂ ਦੇ ਵਿੱਚ ਕੀ ਸੀ, ਇੱਕ ਪ੍ਰੋਪਰ ਫੋਰਸ ਮਿਲ ਜਾਂਦੀ ਸੀ ਇਹਨਾਂ ਨੂੰ, ਜਿਹਦੇ ਨਾਲ ਇਹ ਮਤਲਬ ਕਿ ਆਪਣੀਆਂ ਸਰਕਾਰਾਂ ਬਣਾਉਂਦੇ ਸੀ, ਆਪਣੀਆਂ ਮਨਮਰਜ਼ੀਆਂ ਕਰਦੇ ਸੀ। ਸੋ ਡਾਕਟਰ ਨੂੰ ਮੈਂ ਕਲੀਅਰ ਇਹ ਕਰਨਾ ਚਾਹੁੰਦਾ ਕਿ ਸਿੰਸ 1949 ਤੋਂ ਲੈ ਕੇ 2003 ਤੱਕ ਜਿੰਨੇ ਲੋਕ ਜਿਹੜੇ ਇਹ ਡਿਕਲੇਅਰ ਕਰਦੇ ਸੀ ਜਾਂ ਡੈਕਲੇਰੇਸ਼ਨ ਦਿੰਦੇ ਸੀ, ਚਾਹੇ ਉਹ ਸਿੱਖ ਪਰਿਵਾਰ 'ਚ ਨਹੀਂ ਪੈਦਾ ਹੋਏ, ਕਿ ਉਹ ਸਿੱਖ ਧਰਮ ਨੂੰ ਮੰਨਦੇ ਆ ਜਾਂ ਯਕੀਨ ਰੱਖਦੇ ਆ, ਔਰ ਸਿੱਖ ਧਰਮ ਨੂੰ ਇਕੱਲਾ ਮੰਨਦੇ ਨਹੀਂ, ਸਿੱਖ ਧਰਮ ਦੇ ਵਿੱਚ ਕਨਵਰਟ ਹੋ ਗਿਆ ਸ਼ੁਡ ਸੇ, ਜਾਂ ਉਹਨਾਂ ਨੇ ਸਿੱਖ ਧਰਮ ਅਪਣਾ ਲਿਆ। ਔਰ ਜਿਹੜੇ ਸਿੱਖ ਪਰਿਵਾਰਾਂ 'ਚ ਪੈਦਾ ਹੋਏ ਆ, ਜਿਹੜੇ ਜਿਨ੍ਹਾਂ ਦੀ ਏਜ ਹੈਗੀ ਆ ਵੋਟਿੰਗ ਵਾਸਤੇ, ਉਹ ਸਾਰੇ SGPC ਦੀਆਂ ਵੋਟਾਂ 'ਚ ਜਾ ਕੇ ਪਾਰਟੀਸਪੇਟ ਕਰਦੇ ਸੀ। ਬਿਲਕੁਲ। ਔਰ 2003 'ਚ ਇਹ ਜਿਹੜਾ ਤੁਸੀਂ ਦੱਸਿਆ ਕਿ ਮਿਸਟਰ ਅਡਵਾਨੀ ਦੇ ਥਰੂ ਇਹ ਰੋਕ ਜਿਹੜੀ ਉਹ ਲਾ ਦਿੱਤੀ ਗਈ ਕਿ ਜਿਹੜੇ ਬੈਪਟਾਈਜ਼ਡ ਸਿੱਖ ਨਹੀਂ ਹੈ ਉਹਨਾਂ ਨੂੰ ਇਸ ਵੋਟਿੰਗ ਰਾਈਟ ਤੋਂ ਪਰੇ ਕਰ ਦਿੱਤਾ ਗਿਆ। ਬਿਲਕੁਲ। ਉੱਥੇ ਇਹ ਸੀਗਾ ਕਿ ਜਿਹੜੇ ਕੇਸਾਧਾਰੀ ਨੇ ਸਿਰਫ ਉਹੀ ਵੋਟ ਪਾਉਣਗੇ। ਉਹਨਾਂ ਦੀ ਸੰਖਿਆ ਤਾਂ ਇਹਨਾਂ ਕੋਲ ਮਸਾਂ ਹੀ 50 ਲੱਖ ਹੁਣ ਮਸਾਂ ਪੂਰੀ ਹੋਈ ਐਤ ਕਿ ਜਿਹੜੀ ਵੋਟਾਂ ਬਣੀਆਂ ਨੇ ਨਾ, ਇਹਨਾਂ ਕੋਲੋਂ 25 ਲੱਖ ਤੋਂ ਵੱਧ ਵੋਟਰ ਨਹੀਂ ਸੀ ਬਣ ਰਹੇ। ਇਹ ਧੱਕਾ ਮੁੱਕੀ ਕਰਕੇ ਇਹਨਾਂ ਨੇ ਕੀ ਕੀਤਾ, ਲੇਡੀਜ਼ ਦੀਆਂ ਵੋਟਾਂ ਵੱਧ ਬਣਾਈਆਂ, ਕਿਉਂਕਿ ਲੇਡੀਜ਼ ਦੇ ਗੁੱਤ ਹੁੰਦੀ ਹੈ ਜੀ, ਵੋਟ ਬਣਾ ਦਿਓ ਜੀ। ਲਾਈਕਵਾਈਜ਼ ਦੇ ਹੈਵ ਮੇਡ ਦਿਸ ਵੋਟਸ। ਹੁਣ ਵੀ ਸਟੇ ਲੱਗਾ ਹੋਇਆ ਹਾਈ ਕੋਰਟ 'ਚੋਂ ਇਸ। ਮੈਂ ਐਕਚੁਅਲੀ ਮੇਰਾ ਨੈਕਸਟ ਸਵਾਲ ਇਹੀ ਸੀ ਕਿ 2003 ਤੋਂ ਲੈ ਕੇ ਹੁਣ ਤੱਕ ਕੀ ਉੱਥੇ ਕੋਈ ਐਸਾ ਪ੍ਰੋਵੀਜ਼ਨ ਨਹੀਂ ਹੈ ਇੰਡੀਆ ਦੇ ਵਿੱਚ ਕਿ ਇਹਨੂੰ ਕੋਰਟ 'ਚ ਚੈਲੰਜ ਕੀਤਾ ਜਾਏ ਇਸ ਫੈਸਲੇ ਨੂੰ, ਜਾਂ ਵਿਦਿਨ ਦਾ ਗਵਰਨਮੈਂਟ ਜੇ ਉਹਨਾਂ ਨੇ ਇਹ ਅਮੈਂਡ ਕਰ ਲਿਆ ਸਰਕਾਰ ਨੇ ਉਸ ਵੇਲੇ ਦੀ ਨੇ, ਉਸ ਤੋਂ ਬਾਅਦ ਦੀ ਕਿਸੇ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ? ਦੇਖੋ ਇਸ ਤਰ੍ਹਾਂ ਹੈ, ਸਰਕਾਰ ਤਾਂ ਇਹਦੇ 'ਚ ਆਪਣਾ ਕੰਮ ਕਰਕੇ ਸਾਈਡ 'ਤੇ ਹੋ ਗਈ ਐਜ਼ ਏ ਸਪੈਕਟੇਟਰ। ਅਸੀਂ ਇੱਕ ਆਰਗੇਨਾਈਜੇਸ਼ਨ ਬਣਾਈ ਸਹਿਜਧਾਰੀ ਸਿੱਖ ਫੈਡਰੇਸ਼ਨ, ਅਸੀਂ ਇਹਨੂੰ ਚੈਲੰਜ ਕੀਤਾ ਉਸ ਵੇਲੇ, ਕੋਰਟ 'ਚ ਗਏ ਹਾਂ, ਹਾਈ ਕੋਰਟ ਗਏ ਹਾਂ, ਸੁਪਰੀਮ ਕੋਰਟ ਤੱਕ ਗਏ, ਅਸੀਂ ਜਿੱਤੇ ਹਾਂ ਕੇਸ ਇਹ। 2011 ਦੇ ਵਿੱਚ ਅਸੀਂ ਇਹਨਾਂ ਦੀ ਸਾਰੀ ਜਿਹੜੀ ਇਲੈਕਸ਼ਨ ਹੋਈ ਸੀਗੀ ਉਹ ਡਿਫੰਕਟ ਕਰਾ ਦਿੱਤੀ ਸੀਗੀ, ਐਂਡ ਦੇ ਵਰ ਨਾਟ ਈਵਨ ਏਬਲ ਟੂ ਵਰਕ। ਅਤੇ ਅਸੀਂ 2011 ਦੇ ਵਿੱਚ ਅਸੀਂ ਜਿੱਤ ਗਏ ਸੀ ਕੇਸ ਇਹ, ਇਹਨਾਂ ਦੀ ਇਲੈਕਸ਼ਨ ਡਿਫੰਕਟ ਹੋ ਗਈ ਸੀ। ਪਰ ਕੀ ਕਿਹਾ ਸੀ ਉਸ ਵੇਲੇ ਕੋਰਟ ਨੇ? ਉਸ ਵੇਲੇ ਕੋਰਟ ਨੇ ਕਿਹਾ ਕਿ ਨੋਟੀਫਿਕੇਸ਼ਨ ਇਜ਼ ਨਾਟ ਗੁੱਡ ਇਨ ਦੀ ਆਈਜ਼ ਆਫ ਲਾਅ। ਇਹ ਪਾਰਲੀਮੈਂਟ ਇਹਨੂੰ ਅਮੈਂਡ ਕਰ ਸਕਦੀ ਹੈ, ਇੱਕ ਇੱਦਾਂ ਨੋਟੀਫਿਕੇਸ਼ਨ ਕਰਕੇ ਤੁਸੀਂ ਅਮੈਂਡਮੈਂਟ ਨਹੀਂ ਕਰ ਸਕਦੇ, ਹੋਮ ਮਿਨਿਸਟਰੀ ਨਹੀਂ ਕਰ ਸਕਦੀ। ਹੋਮ ਮਿਨਿਸਟਰੀ ਨਹੀਂ ਕਰਦੇ। ਫਿਰ ਅਸੀਂ ਉਹ ਜਿੱਤ ਗਏ ਕੇਸ ਜਦੋਂ, ਤਾਂ ਇਹਨਾਂ ਦੀ ਸਰਕਾਰ ਸੀ ਸੈਂਟਰ ਦੇ ਵਿੱਚ ਆਪਣੇ BJP ਦੀ,
ਤੇ ਮੀਨਵਾਈਲ ਇਹ ਸੁਪਰੀਮ ਕੋਰਟ ਚਲੀ ਗਈ SGPC, ਅਸੀਂ ਸੁਪਰੀਮ ਕੋਰਟ ਵੀ ਚਲੇ ਗਏ, ਸੁਪਰੀਮ ਕੋਰਟ ਨੇ ਇਹਨਾਂ ਨੂੰ ਸਟੇ ਨਹੀਂ ਦਿੱਤਾ। ਦੈਨ 2016 'ਚ ਜਦੋਂ ਸਰਕਾਰ ਸੀਗੀ BJP ਦੀ ਤੇ ਭਾਈਵਾਲ ਸੀ ਅਕਾਲੀ ਦਲ, ਤੇ ਇਹਨਾਂ ਨੇ ਇੱਕ ਬੈਕਡੋਰ ਐਂਟਰੀ ਕੀਤੀ, ਅਮੈਂਡਮੈਂਟ ਕਰਾਈ ਗੁਰਦੁਆਰਾ ਐਕਟ ਦੇ ਵਿੱਚ। ਉਸ ਅਮੈਂਡਮੈਂਟ ਨਾਲ ਸਾਨੂੰ ਫੇਰ ਕੱਢ ਦਿੱਤਾ ਬਾਹਰ, ਆਪਣੀ ਉਹੀ ਨੋਟੀਫਿਕੇਸ਼ਨ ਨੂੰ ਲਾਗੂ ਕਰਾ ਲਿਆ, ਬਿਕੋਜ਼ ਦੈਟ ਵਾਜ਼ ਦੀ ਰਾਈਟ ਪ੍ਰੋਸੈਸ। ਫਿਰ ਅਸੀਂ ਸੁਪਰੀਮ ਕੋਰਟ ਗਏ, ਅਸੀਂ ਸੁਪਰੀਮ ਕੋਰਟ ਨੂੰ ਕਿਹਾ ਵੀ ਸਾਡਾ ਕੇਸ ਤਾਂ ਪੈਂਡਿੰਗ ਹੈ, ਪੈਂਡਿੰਗ ਕੇਸ ਦੇ ਵਿੱਚ ਇਹਨਾਂ ਨੇ ਅਮੈਂਡਮੈਂਟ ਕਰਾਈ ਹੈ, ਗਲਤ ਹੈ। ਤੇ ਕੋਰਟ ਨੇ ਫਿਰ ਮੰਨਿਆ, ਕੋਰਟ ਨੇ ਫਿਰ ਸਾਨੂੰ ਲਿਬਰਟੀ ਦਿੱਤੀ ਕਿ ਯੂ ਚੈਲੰਜ ਦੀ ਕੰਸਟੀਟਿਊਸ਼ਨਲ ਵੈਲਿਡਿਟੀ ਆਫ ਦਿਸ ਅਮੈਂਡਮੈਂਟ, ਇਹਦੀ ਸੰਵਿਧਾਨਿਕ ਵੈਧਤਾ ਨੂੰ ਚੁਣੌਤੀ ਦਿਓ। ਅਸੀਂ ਉਹਨੂੰ ਚੁਣੌਤੀ ਦਿੱਤੀ ਹੋਈ ਹੈ। ਸਾਡਾ ਕੇਸ ਹੁਣ 4/11 ਨੂੰ ਲੱਗਾ ਹੋਇਆ ਹਾਈ ਕੋਰਟ ਦੇ ਵਿੱਚ, ਔਰ ਉਹ ਕੇਸ ਸਾਡਾ ਚੱਲ ਰਿਹਾ। ਅਨਫੋਰਚੂਨੇਟਲੀ ਥੋੜ੍ਹਾ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਸਾਡੇ ਇੰਡੀਆ ਦੇ ਵਿੱਚ ਜਿਹੜਾ ਕੋਰਟ ਦਾ ਪ੍ਰੋਸੀਜਰ ਹੈ ਉਹ ਬੜਾ ਲੰਬਾ ਹੈ। ਔਰ ਦੇਖੋ, ਤੁਸੀਂ ਆਪ ਦੇਖੋ ਕਿ ਮੈਂ 2003 ਤੋਂ ਇਹ ਮੁੱਦੇ 'ਤੇ ਫਾਈਟ ਕਰ ਰਿਹਾ। ਨਾਓ ਇਟ ਇਜ਼ ਮੋਰ ਦੈਨ 20 years, ਬਟ ਸਟਿਲ ਦ ਮੈਟਰ ਹੈਜ਼ ਨਾਟ ਬੀਨ ਡਿਸਾਈਡਡ। ਡਾਕਟਰ ਸਾਹਿਬ, ਜਿਵੇਂ ਤੁਸੀਂ ਸਹਿਜਧਾਰੀ ਦੀ ਪਰਿਭਾਸ਼ਾ ਦਿੱਤੀ ਹੈ ਕਿ ਹੋਰ ਵੀ ਸਹਿਜਧਾਰੀ ਜਿਹੜੇ ਸਿੱਖ ਹੈ ਇਹ ਤੁਹਾਡੇ ਨਾਲ ਜੁੜੇ ਹੋਏ ਆ ਇਸ ਮਾਮਲੇ ਦੇ ਵਿੱਚ, ਕਿੰਨੀ ਕੁ ਵੱਡੀ ਤੁਹਾਡੀ ਟੀਮ ਹੈ? ਕੀ ਤੁਹਾਨੂੰ ਕਿਸੇ ਪੋਲੀਟੀਕਲ ਪਾਰਟੀ ਵੱਲੋਂ ਸਪੋਰਟ ਮਿਲ ਰਹੀ ਹੈ? ਨਹੀਂ, ਇਸ ਵੇਲੇ ਸਾਨੂੰ ਵੈਸੇ ਪੋਲੀਟੀਕਲ ਪਾਰਟੀ ਦੀ ਕੋਈ ਸਪੋਰਟ ਨਹੀਂ ਹੈ, ਪਰ ਸਾਨੂੰ ਵੱਡੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਟੱਕਰ ਲੈਣ ਦੀ ਖਾਤਰ ਹੋਰ ਪਾਰਟੀਜ਼ ਦਾ ਸਮਰਥਨ ਦੇਣਾ ਜਾਂ ਲੈਣਾ ਪੈਂਦਾ ਹੈਗਾ ਜ਼ਰੂਰ, ਲੇਕਿਨ ਕਦੇ ਵੀ ਅਸੀਂ ਆਪਣੇ ਮੁੱਦੇ 'ਤੇ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਫੋਰ ਐਗਜ਼ਾਮਪਲ, ਜਿੱਦਾਂ ਹੁਣ 2022 ਦੀ ਇਲੈਕਸ਼ਨ ਹੋਈ ਸੀ, ਤਾਂ ਅਸੀਂ ਉਸ ਵੇਲੇ ਈਵਨ ਆਮ ਆਦਮੀ ਪਾਰਟੀ ਨੂੰ ਅਸੀਂ ਰਿਕੁਐਸਟ ਕੀਤੀ ਕਿ ਸਾਡੇ ਨਾਲ ਤੁਸੀਂ ਸਾਡੇ ਸਪੋਰਟ ਕਰੋਗੇ ਅੱਗੋਂ ਤਾਂ ਦੈਨ ਵੀ ਕੈਨ ਸਪੋਰਟ ਯੂ, ਪਰ ਇਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਸੀਗਾ। ਕਾਂਗਰਸ ਦੀ ਅਸੀਂ ਸਪੋਰਟ ਕਰਦੇ ਆਏ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵਾਸ ਸਪੋਰਟਿੰਗ ਅਸ, ਐਸੀ ਗੱਲ ਨਹੀਂ ਸੀ, ਪਰ ਲੇਕਿਨ ਅਨਫੋਰਚੂਨੇਟਲੀ ਜਦੋਂ ਉਹਨਾਂ ਦਾ ਬਾਦਲਾਂ ਨਾਲ ਹੀ ਸਮਝੌਤਾ ਹੋ ਗਿਆ ਪਿਛਲੀ ਸਰਕਾਰ ਵਿੱਚ, ਤਾਂ ਸਾਨੂੰ ਫਿਰ ਬੈਕਆਊਟ ਹੋਣਾ ਪਿਆ ਉਹਨਾਂ ਤੋਂ, ਬਿਕੋਜ਼ ਇਹ ਲੋਕ ਆਪਣੇ ਸਮਝੌਤੇ ਸਾਨੂੰ ਯੂਜ਼ ਕਰਕੇ ਆਪਣੇ ਆਪ ਨੂੰ ਪਾਵਰ 'ਚ ਲਿਆ ਕੇ ਫਿਰ ਇਹ ਸਾਡਾ ਸਾਥ ਛੱਡ ਜਾਂਦੇ ਸੀਗੇ। ਸੇਮ ਹੈਪਨਡ ਵਿਦ ਅਸ ਇਨ 2022। ਅਸੀਂ 30 ਕੈਂਡੀਡੇਟ ਫੈਸਲਾ ਕੀਤਾ ਵੀ ਅਸੀਂ ਖੁਦ ਲੜਾਂਗੇ ਚੋਣ। ਅਸੀਂ 30 ਕੈਂਡੀਡੇਟਾਂ ਦੀ ਲਿਸਟ ਜਿਹੜੀ ਹੈ ਮੀਡੀਆ 'ਚ ਵੀ ਦੇਤੀ, ਜਨਤਕ ਕਰਤੀ। ਕੈਂਡੀਡੇਟਸ ਨੂੰ ਅਸੀਂ ਮਤਲਬ ਉਹਨਾਂ ਨੂੰ ਲੈਟਰਸ ਵੀ ਦੇ ਦਿੱਤੇ। ਤੁਸੀਂ ਮੇਨ ਸਟ੍ਰੀਮ ਪੋਲਿਟਿਕਸ ਦੀ ਗੱਲ ਕਰ ਰਹੇ ਹੋ? ਜਾਂ ਮੇਨ ਸਟ੍ਰੀਮ ਪੋਲਿਟਿਕਸ ਦੀ ਗੱਲ ਕਰ ਰਹੇ ਹਾਂ। ਅਤੇ ਉਹਦੇ 'ਚ MLA ਇਲੈਕਸ਼ਨ ਵਾਸਤੇ ਅਸੀਂ 30 ਕੈਂਡੀਡੇਟ ਵੀ ਖੜ੍ਹੇ ਕੀਤੇ, ਬਿਕੋਜ਼ ਅਸੀਂ ਚਾਹੁੰਦੇ ਸੀ ਵੀ ਜੇ ਸਾਡੀ ਪਾਰਟੀ ਕੋਲ ਪਾਵਰ ਆਵੇ ਤਾਂ ਇਹਨਾਂ ਪਾਰਟੀਜ਼ ਤੋਂ ਅਸੀਂ ਅਮੈਂਡਮੈਂਟ ਕਰਾ ਸਕਦੇ ਹਾਂ, ਸਾਡਾ ਮੁੱਦਾ ਸੋਲਵ ਆਊਟ ਹੋ ਸਕਦਾ। ਕਿਉਂਕਿ ਅਦਾਲਤਾਂ 'ਚ ਮੁੱਦੇ ਦੇ ਉੱਤੇ ਕੋਈ ਵੀ ਅਦਾਲਤ ਜਿਹੜੀ ਹੈ ਉਹ ਧਰਮ ਦੇ ਵਿੱਚ ਇੰਟਰਵੀਨ ਨਹੀਂ ਕਰ ਰਹੀ ਹੈਗੀ। ਦੇ ਆਰ ਓਨਲੀ ਲਿੰਗਰਿੰਗ ਇਟ ਔਨ। ਨੋ ਜੱਜਿਸ ਹੈਵਿੰਗ ਦੈਟ ਗਟਸ ਨਹੀਂ ਹੈਗੇ ਕਿਸੇ 'ਚ ਕਿ ਅਸੀਂ ਇਹਨੂੰ, ਕੁਛ ਧਮਕੀਆਂ ਆ ਜਾਂਦੀਆਂ ਨੇ ਕੱਟੜਪੰਥੀਆਂ ਦੀਆਂ, ਸਾਨੂੰ ਵੀ ਆਉਂਦੀਆਂ ਰਹਿੰਦੀਆਂ ਨੇ, ਇਹਨਾਂ ਨੂੰ ਵੀ ਆ ਜਾਂਦੀਆਂ ਨੇ। ਉਹ ਇਹ ਮੈਟਰ ਜਿਹੜਾ ਸਾਡਾ ਡਿਲਿਊਟ ਹੋਇਆ ਪਿਆ। ਬਟ ਬੇਸਿਕਲੀ ਜਦੋਂ ਅਸੀਂ ਇਹਨਾਂ ਦੀ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਸਾਡੇ ਨਾਲ ਠੱਗੀਆਂ ਵੱਜਦੀਆਂ ਨੇ। ਠੱਗੀਆਂ ਕੀ ਵੱਜਦੀਆਂ ਨੇ? ਜਿਵੇਂ ਹੁਣ ਅਸੀਂ 22 ਦੇ ਵਿੱਚ ਕੈਂਡੀਡੇਟ ਲਾਏ, ਤਾਂ ਉਸ ਵੇਲੇ BJP ਅਤੇ ਢੀਂਡਸਾ ਸਾਹਿਬ NDA ਦੇ ਪਾਰਟ ਸਨ। ਢੀਂਡਸਾ ਸਾਹਿਬ ਨੇ ਕਿਹਾ ਕਿ ਕੋਈ ਨਾ, ਆਪਾਂ ਤੁਹਾਡਾ ਮਸਲਾ ਸੋਲਵ ਕਰਾਵਾਂਗੇ, ਤੁਸੀਂ ਇੱਦਾਂ ਕਰੋ, ਇਸ ਵਾਰੀ ਤੁਸੀਂ ਆਪਣੇ ਕੈਂਡੀਡੇਟ ਵਿਡਰਾਅ ਕਰੋ, ਵੀ ਹੁਣ ਸਾਡੇ ਨਾਲ ਅਕਾਲੀ ਦਲ ਬਾਦਲ ਨਹੀਂ ਹੈਗਾ, ਅਸੀਂ ਤੁਹਾਡਾ ਮਸਲਾ ਸੋਲਵ ਕਰਾਂਗੇ। ਵੀਵਰ ਸਾਡਾ ਤਾਂ ਮੇਨ ਇਸ਼ੂ ਸੀਗਾ ਕਿ ਸਾਡਾ SGPC ਦਾ ਮਾਮਲਾ ਸੋਲਵ ਆਊਟ ਹੋਣਾ ਚਾਹੀਦਾ। ਅਸੀਂ ਵਿਡਰਾਅ ਕਰ ਲਏ ਕੈਂਡੀਡੇਟ, ਪਰ ਲੇਕਿਨ ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਮਤਲਬ ਕਿ ਆਫਟਰ ਦੀ ਇਲੈਕਸ਼ਨਸ ਜਦ ਇਹ ਹਾਰ ਗਏ ਅਤੇ ਦੇ ਡਿਡਨਟ ਸਪੋਰਟ ਅਸ ਫॉर ਦੈਟ, ਅਤੇ ਅਸੀਂ ਫਿਰ ਆਪਣੀ ਲੜਾਈ ਕੋਰਟਾਂ 'ਚ ਹੀ ਲੜ ਰਹੇ ਹਾਂ। ਅਤੇ ਇਹ ਇਸ ਤਰ੍ਹਾਂ ਹੋ ਜਾਂਦਾ ਸਾਡਾ। ਤੁਹਾਡਾ ਕੋਰ ਇਸ਼ੂ ਕੀ ਹੈ ਕਿ SGPC ਦੀਆਂ ਇਲੈਕਸ਼ਨਸ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਵੇ? ਨਾਟ ਓਨਲੀ ਵੋਟ, ਹੁਣ ਤਾਂ ਮਾਮਲਾ ਆ ਗਿਆ ਹੂ ਇਜ਼ ਏ ਸਿੱਖ, ਆਪਣੀ ਆਇਡੈਂਟੀਟੀ ਦਾ ਮਸਲਾ ਆ ਗਿਆ ਜੀ। ਹੁਣ ਸਾਡੇ ਬੱਚਿਆਂ ਨੂੰ ਮੈਡੀਕਲ ਕਾਲਜ ਦੇ ਵਿੱਚ, ਜਿਸ ਤਰ੍ਹਾਂ ਇੱਕ ਗੁਰਲੀਨ ਕੌਰ ਬੱਚੀ ਨੇ ਆਈਬਰੋ ਬਣਾਏ ਹੋਏ ਸੀਗੇ, ਉਹ MBBS ਦੇ ਵਿੱਚ 3 ਨੰਬਰ 'ਤੇ ਸਿਲੈਕਟ ਹੋਈ ਬੱਚੀ, ਔਰ ਉਹਨੂੰ ਇਹ ਗੱਲ ਕਹਿ ਕੇ ਕੱਢ ਦਿੱਤਾ ਗਿਆ ਇੰਟਰਵਿਊ ਦੇ ਵਿੱਚ ਕਿ ਤੂੰ ਤਾਂ ਜਿਹੜੀ ਹੈ ਭਰਵੱਟੇ ਬਣਾਏ ਆ ਅਤੇ ਤੈਨੂੰ ਇਹ ਸੀਟ ਨਹੀਂ ਮਿਲ ਸਕਦੀ, ਇਹ ਮਿਨੋਰਟੀ ਇੰਸਟੀਟਿਊਟ ਹੈ। ਉੱਥੇ ਕਿਸੇ ਹੋਰ ਜਥੇਦਾਰ ਦਾ ਬੱਚਾ ਐਡਜਸਟ ਕਰਨਾ ਸੀ, ਇਹਨਾਂ ਨੇ ਉਹ ਕਰ ਦਿੱਤਾ। ਅਨਫੋਰਚੂਨੇਟਲੀ ਉਹ ਬੱਚਾ MBBS ਕਰਨ ਤੋਂ ਬਾਅਦ ਬਾਹਰ ਨਿਕਲ ਕੇ ਫਿਰ ਉਹ ਕਲੀਨ ਸ਼ੇਵਨ ਵੀ ਹੋ ਗਿਆ। ਹੁਣ ਦੱਸੋ ਉਹਦਾ ਕੀ ਮਤਲਬ ਤੁਸੀਂ ਕਰ ਸਕਦੇ ਹੋ? ਡਾਕਟਰਾਂ ਨੂੰ ਜਿਹੜੀ ਤੁਸੀਂ ਇਹ ਗੱਲ ਕਹੀ ਕਿ ਜਿਹੜੀਆਂ ਕੁਝ ਕੱਟੜ ਜਥੇਬੰਦੀਆਂ ਉਹਨਾਂ ਦੀ ਧਮਕੀਆਂ ਵੀ ਆਉਂਦੀਆਂ, ਕੱਟੜ ਜਥੇਬੰਦੀਆਂ ਤੋਂ ਕੀ ਭਾਵ ਹੈ? ਜੇ ਤੁਹਾਡਾ ਆਈਡੀਓਲੋਜੀਕਲੀ ਡਿਫਰੈਂਸ ਜਿਹੜਾ ਉਹ SGPC ਦੀ ਟੀਮ ਦੇ ਨਾਲ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਤਾਂ ਕੱਟੜ ਜਥੇਬੰਦੀਆਂ ਕਿਹੜੀਆਂ ਆ ਗਈਆਂ ਜਿਹੜੀਆਂ ਤੁਹਾਨੂੰ ਧਮਕੀਆਂ ਦੇ ਰਹੀਆਂ? ਕੱਟੜ ਜਥੇਬੰਦੀਆਂ ਇਸ ਤਰ੍ਹਾਂ ਹੈਗਾ ਕਿ ਉਹ ਇਹ ਫੀਲ ਕਰਦੇ ਆ, ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ। ਪਹਿਲੀ ਗੱਲ ਤਾਂ ਕੱਟੜ ਜਥੇਬੰਦੀਆਂ ਨੂੰ ਅਗਰ ਇਹ ਗੱਲ ਪਤਾ ਲੱਗ ਜੇ, ਸਮਝ ਆ ਜਾਵੇ, ਉਹ ਕੌਣ ਨੇ ਜਥੇਬੰਦੀਆਂ? ਕੱਟੜ ਮੈਂ ਨਾਮ ਵੀ ਲੈ ਦੂੰਗਾ, ਅਤੇ ਉਹ ਅਗਰ ਉਹਨਾਂ ਨੂੰ ਇਹ ਸਮਝ ਆ ਜਾਏ ਕਿ ਇਹ ਸਾਡਾ ਅੰਗ ਨੇ। ਦੇਖੋ, ਦੋ ਗੱਲਾਂ ਨੇ। ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਚਲਾਇਆ, ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਸਜਾਇਆ। ਡਿਫਰੈਂਸ ਆ। ਸਿੱਖ ਅਤੇ ਖਾਲਸੇ ਦੇ ਡਿਫਰੈਂਸ ਨੂੰ ਬੇਸਿਕਲੀ ਸਮਝਣ ਦੀ ਲੋੜ ਆ, ਜਿਹਦੇ ਬਾਰੇ ਜਿਹੜਾ ਸਾਡਾ ਇੰਡੀਅਨ ਮੀਡੀਆ ਉਹ ਬਹੁਤ ਵੱਡਾ ਭਰਮ ਪੈਦਾ ਕਰਦਾ। ਯੂ ਰਾਈਟ।
ਇਹ ਕੈਨੇਡਾ ਦੀ ਧਰਤੀ ਤੇ ਹੀ ਮੈਂ ਇਹ ਬੋਲ ਰਿਹਾ, ਇੰਡੀਆ ਦੀ ਧਰਤੀ 'ਤੇ ਅਗਰ ਮੈਂ ਬੋਲ ਵੀ ਦੇਵਾਂਗਾ ਤਾਂ ਟੈਲੀਕਾਸਟ ਨਹੀਂ ਹੋਏਗਾ। ਰੀਜ਼ਨ ਕੀ ਹੈ ਕਿ ਇੱਕ ਬਹੁਤ ਵੱਡਾ ਸਾਂਪਰਦਾਇਕ ਤਾਕਤਾਂ ਨੇ ਕੁਛ ਪਿੱਛੇ ਜਿਹੜੀਆਂ ਚਾਹੁੰਦੀਆਂ ਕਿ ਧਰਮ ਵੰਡਿਆ ਰਵੇ ਤਾਂ ਵਧੀਆ ਗੱਲ ਹੈ। ਇਹਨੂੰ ਕਿੰਨੇ ਵਰਗਾਂ 'ਚ ਵੰਡ ਦਿੱਤਾ ਗਿਆ ਹੈਗਾ, ਠੀਕ ਹੈ ਨਾ। ਔਰ ਅਗਰ ਅਸੀਂ ਸਮਝੀਏ ਬੇਸਿਕ ਫਿਲਾਸਫੀ ਨੂੰ ਤਾਂ ਬਾਬੇ ਨਾਨਕ ਨੇ ਸਿੱਖ ਧਰਮ ਚਲਾਇਆ, ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਧਰਮ ਦੇ ਵਿੱਚੋਂ ਕੱਢ ਕੇ ਖਾਲਸਾ ਪੰਥ ਸਜਾਇਆ। ਖਾਲਸੇ ਨੂੰ ਤਾਂ ਅਸੀਂ ਸਲੂਟ ਕਰਦੇ ਹਾਂ। ਅਸੀਂ ਸਹਿਜਧਾਰੀ ਜਿਹੜੇ ਆ, ਸਾਡੀ ਪਾਰਟੀ ਦੇ ਝੰਡੇ ਦੇ ਉੱਪਰ ਲਿਖਿਆ ਹੋਇਆ ਖਾਲਸਾ ਸਾਡੀ ਸ਼ਾਨ ਹੈ। ਉਹਦਾ ਰੀਜ਼ਨ ਕੀ ਹੈ ਕਿ ਖਾਲਸੇ ਕਰਕੇ ਅੱਜ ਸਾਡੇ ਜਿਹੜੇ ਸਿੱਖ ਧਰਮ ਹੈ ਇਹਦਾ ਨਾਮ ਹੈ, ਇਹਦਾ ਇੱਕ ਖੌਫ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਵਿਰਸੇ 'ਚ ਦਿੱਤਾ ਉਹ ਇਹ ਹੈਗਾ ਕਿ ਜ਼ੁਲਮ ਦਾ ਮੁਕਾਬਲਾ ਕਰਨਾ ਤੁਸੀਂ। ਔਰ ਸਹਿਜਧਾਰੀ ਸਿੱਖ ਤਾਂ ਤੁਹਾਡੀ ਸਪੋਰਟ ਨੇ, ਹਮੇਸ਼ਾ ਸਪੋਰਟ ਕਰਦੇ ਆਏ ਨੇ। ਪਰ ਜੇਕਰ ਖਾਲਸਾ ਇਹ ਸੋਚੇ ਕਿ ਜਿਹੜੇ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ ਉਹ ਸਿੱਖ ਨਹੀਂ ਹੈ, ਤੇ ਇਹ ਮੈਂ ਸਮਝਦਾ ਕਿ ਬਾਬੇ ਨਾਨਕ ਦੀ ਤੋਹੀਨ ਹੈ। ਅੱਜ ਇਹ ਹੋ ਰਿਹਾ। ਦੇਖੋ ਅਸੀਂ ਤਾਂ ਵੋਟਿੰਗ ਰਾਈਟ ਮੰਗਿਆ, ਅਸੀਂ ਤਾਂ ਇਲੈਕਸ਼ਨਾਂ ਲੜਨੀਆਂ ਨਹੀਂ ਹੈਗੀਆਂ। ਅਸੀਂ ਤਾਂ ਕਹਿੰਦੇ ਨੇ ਕਿ ਗੁਰਦੁਆਰਿਆਂ ਦੀ ਦੇਖ ਸੰਭਾਲ ਕੋਈ ਸਹਿਜਧਾਰੀ ਕਰੇ। ਮੈਂ ਇੱਕ ਹੋਰ ਵਿਸ਼ੇ 'ਤੇ ਤੁਹਾਡਾ ਜਿਹੜਾ ਧਿਆਨ ਲੈ ਕੇ ਜਾਣਾ ਚਾਹੂੰਗਾ, ਔਰ ਚਾਹੂੰਗਾ ਕਿ ਤੁਸੀਂ ਇਹ 'ਤੇ ਮੈਨੂੰ ਜਵਾਬ ਵੀ ਦਿਓ। SGPC ਜਦੋਂ ਡੋਨੇਸ਼ਨ ਲੈਂਦੇ ਆ, ਕੀ ਉਹ ਇਕੱਲੇ ਖਾਲਸਿਆਂ ਕੋਲੋਂ ਡੋਨੇਸ਼ਨ ਲੈਂਦੇ ਆ ਜਾਂ ਸਹਿਜਧਾਰੀਆਂ ਕੋਲੋਂ ਵੀ ਡੋਨੇਸ਼ਨ ਲੈਂਦੇ ਆ? ਕਿਉਂਕਿ ਜਿਹੜੀ ਡੋਨੇਸ਼ਨ ਸਭ ਤੋਂ ਵੱਧ ਆਉਂਦੀ ਹੈ ਇਹ NRI ਜਿਹੜਾ ਪਰਿਵਾਰ ਹੈ, NRI ਜਿਹੜੇ ਸਿੱਖ ਬੈਠੇ ਆ, ਇਹਨਾਂ ਦੇ ਕੋਲੋਂ ਆਉਂਦੀ ਹੈ। ਔਰ ਬਹੁਤ ਸਾਰਿਆਂ ਦੇ ਬੱਚੇ ਜਿਹੜੇ ਆ ਫॉर ਡਿਫਰੈਂਟ ਰੀਜ਼ਨਸ, ਉਹਨਾਂ ਦੀ ਆਪਣੀ ਚੋਇਸ ਵੀ ਹੋ ਸਕਦੀ ਆ, ਉਹ ਕਿਸੇ ਪਰੇਸ਼ਾਨੀ ਕਰਕੇ ਵੀ ਹੋ ਸਕਦੇ ਆ ਜਾਂ ਕਿਸੇ ਪ੍ਰੈਸ਼ਰ ਦੇ ਵਿੱਚ ਵੀ ਹੋ ਸਕਦੇ ਆ, ਉਹਨਾਂ ਦੀ ਆਪਣੀ ਚੋਇਸ ਹੈ। ਦਿਸ ਇਜ਼ ਦੇਅਰ ਓਨ ਚੋਇਸ ਕਿ ਉਹਨਾਂ ਨੇ ਕੇਸ ਰੱਖਿਆ ਨਹੀਂ ਰੱਖੇ, ਜਾਂ ਉਹਨਾਂ ਨੇ ਕੈਸਾ ਆਪਣਾ ਜਿਹੜਾ ਵੇਸ਼ ਭੂਸ਼ਾ ਉਹ ਬਣਾਈ ਹੋਈ ਹੈ। ਲੇਕਿਨ ਉਹਨਾਂ ਪਰਿਵਾਰਾਂ ਦੀ ਜਿਹੜੀ ਦਿਲੀ ਇੱਛਾ ਹੁੰਦੀ ਹੈ ਕਿ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਈਏ, ਅਸੀਂ ਗੁਰਧਾਮਾਂ ਦੇ ਜਾ ਕੇ ਦਰਸ਼ਨ ਕਰਕੇ ਆਈਏ। ਆਸਥਾ ਉਹਨਾਂ ਦੇ ਵਿੱਚ ਮੇਰੇ ਖਿਆਲ ਨਾਲ ਸ਼ਾਇਦ ਕਿਸੇ ਦੀ ਆਸਥਾ ਨੂੰ ਅਸੀਂ ਮਾਪ ਤਾਂ ਨਹੀਂ ਸਕਦੇ, ਲੇਕਿਨ ਦਿਲੋਂ ਜਿਹੜਾ ਇੱਕ ਰਿਸਪੈਕਟ ਹੈ ਉਹਨਾਂ ਦੇ ਮਨ 'ਚ ਹਮੇਸ਼ਾ ਹੁੰਦੀ ਹੈ ਕਿ ਅਸੀਂ ਚਾਹੇ ਆਪਣੇ ਘਰ 'ਚ ਵੀ ਪ੍ਰਕਾਸ਼ ਰੱਖਿਆ ਹੋਵੇ, ਲੇਕਿਨ ਦਰਬਾਰ ਸਾਹਿਬ ਜਿਹੜਾ ਜਾ ਕੇ ਮੱਥਾ ਟੇਕਣਾ ਨਾ, ਇੱਕ ਅਲੌਕਿਕ ਦਰਸ਼ਨ ਉਹ ਉੱਥੇ ਹੀ ਹੋ ਸਕਦਾ। ਇਹ ਉਹਨਾਂ ਦੇ ਮਨ ਦੀ ਇੱਛਾ ਹੁੰਦੀ ਹੈ, ਨਾ ਕੇਵਲ ਉੱਥੇ ਹੋਰ ਗੁਰਧਾਮਾਂ ਦੇ ਵੀ ਦਰਸ਼ਨ ਉਹਨਾਂ ਦੇ ਮਨ ਦੀ ਇੱਛਾ ਹੁੰਦੀ। ਔਰ ਜਿਹੜੀ ਵੱਡੀ ਡੋਨੇਸ਼ਨ ਹੈ ਉਹ NRI ਜਿਹੜੇ ਭੈਣ ਭਰਾ ਨੇ ਉਹਨਾਂ ਦੀ ਹੁੰਦੀ ਹੈ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਜੇ SGPC ਵੱਡੇ ਲੈਵਲ ਦੇ ਉੱਤੇ ਇਹ ਗੱਲ ਕਹਿੰਦੀ ਹੈ ਔਰ ਸ਼ਰੇਆਮ ਇਹ ਗੱਲ ਰੱਖਦੀ ਹੈ ਕਿ ਭਾਈ ਜਿਹੜਾ ਸਹਿਜਧਾਰੀ ਸਿੱਖ ਹੈ ਉਹਦੇ ਕੋਲ ਵੋਟ ਪਾਉਣ ਦਾ ਅਧਿਕਾਰ ਨਹੀਂ, ਪਰ ਕੀ ਉਹਦੇ ਕੋਲੋਂ ਜਿਹੜੀ ਮਾਇਆ ਮਿਲ ਰਹੀ ਹੈ, ਉਹਦੇ ਕੋਲ ਜਿਹੜੀ ਡੋਨੇਸ਼ਨ ਆ ਰਹੀ ਹੈ, ਉਹ ਲੈਣ ਦਾ ਅਧਿਕਾਰ ਹੈ? ਦੇਖੋ ਕੌਸ਼ਲ ਸਾਹਿਬ, ਤੁਸੀਂ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਹੈਗਾ। ਔਰ ਇਹ ਸਵਾਲ ਜਿਹੜਾ ਹੈ ਅਕਸਰ ਸੋਚਣ ਵਾਲੀ ਗੱਲ ਹੈ। ਪਹਿਲੀ ਗੱਲ ਤਾਂ ਮੈਂ ਕਹਾਂਗਾ ਕਿ ਜਿਹੜੀ ਡੋਨੇਸ਼ਨ ਹੈ ਇਹ ਸਾਡੇ ਗੁਰੂ ਨੇ ਸਾਨੂੰ ਕਿਹਾ ਹੈਗਾ ਕਿ ਕਿਰਤ ਕਰ ਅਤੇ ਵੰਡ ਛਕ ਅਤੇ ਦਸਵੰਧ ਕੱਢਣਾ ਜ਼ਰੂਰੀ ਹੈ। ਸੋ ਸਾਡੇ ਜਿਹੜੇ NRI ਵੀਰ ਬੈਠੇ ਨੇ, ਮੈਂ ਸਮਝਦਾ ਕਿ ਉਹਨਾਂ ਦੀ ਸ਼ਰਧਾ ਵਾਕਈ ਨਹੀਂ ਨਾਪੀ ਜਾ ਸਕਦੀ, ਔਰ ਉਹ ਸਾਡੇ ਨਾਲੋਂ ਵੀ ਕਿਤੇ ਜ਼ਿਆਦਾ ਹੈ। ਔਰ ਉਹ ਇੱਥੇ ਬੇਸ਼ੱਕ ਬੈਠੇ ਨੇ ਜਾਂ ਆਪਣੇ ਆਪ ਨੂੰ ਉਹਨਾਂ ਨੇ ਚੇਂਜ ਕੀਤਾ ਹੋਇਆ, ਉਹਨਾਂ ਦਾ ਪਹਿਨਾਵਾ ਚੇਂਜ ਹੈ, ਉਹ ਕਲੀਨ ਸ਼ੇਵਨ ਹੋ ਗਏ। ਕਈਆਂ ਦੇ ਕਿੱਤੇ ਇਹੋ ਜਿਹੇ ਨੇ, ਕੋਈ ਰੈਸਟੋਰੈਂਟ 'ਚ ਲੱਗਿਆ ਹੋਇਆ, ਉੱਥੇ ਉਹ ਡਿਊਟੀ 'ਤੇ ਕਹਿ ਦਿੰਦੇ ਆ। ਹੁਣ ਮੇਰਾ ਭਤੀਜਾ ਪੋਰਟ 'ਤੇ ਕੰਮ ਕਰਦਾ, ਉੱਥੇ ਉਹਨਾਂ ਨੇ ਇਹਨੇ ਦਾੜੀ ਰੱਖੀ ਸੀ, ਉਹ ਕਹਿੰਦੇ ਵੀ ਫॉर ਸੇਫਟੀ ਪਰਪਸ ਵੀ ਕੈਨੋਟ ਅਲਾਓ ਯੂ, ਤਾਂ ਉਹਨੂੰ ਆਪਣੀ ਉਹ ਸ਼ੇਵ ਕਰਨੀ ਪੈਗੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬਾਹਰੀ ਜਿਹੜੀਆਂ ਭੇਖਾਂ ਨੇ ਜਾਂ ਦਿੱਖ ਹੈ, ਇਹਦੇ 'ਤੇ ਅਸੀਂ ਸਿੱਖੀ ਨੂੰ ਨਹੀਂ ਨਾਪ ਸਕਦੇ। ਸਿੱਖੀ ਤਾਂ ਤੁਹਾਡੇ ਅੰਦਰ ਹੈ, ਔਰ ਸਿੱਖੀ ਤਾਂ ਪ੍ਰੇਮ ਹੈ। ਸਿੱਖੀ ਦਾ ਤਾਂ ਦਾਇਰਾ ਹੀ ਬਹੁਤ ਵੱਡਾ ਕੌਸ਼ਲ ਸਾਹਿਬ। ਔਰ ਇਹਨੂੰ ਸੁੰਗੇੜਨ ਦੇ ਖਾਤਰ ਸਿਰਫ ਗੁਰਦੁਆਰਿਆਂ 'ਤੇ ਕਬਜ਼ੇ ਕਰਨ ਲਈ, ਗੋਲਕ 'ਤੇ ਕਬਜ਼ਾ ਕਰਨ ਲਈ ਰੌਲਾ ਕੀ ਹੈ SGPC 'ਚ? ਲੜਾਈਆਂ SGPC ਦੀਆਂ ਜਾਂ ਗੁਰਦੁਆਰਿਆਂ 'ਚ ਕਿਉਂ ਹੁੰਦੇ ਨੇ? ਓਨਲੀ ਫॉर ਗੋਲਕ ਨਹੀਂ। ਪਰ ਜਿਹੜਾ ਮੈਂ ਸ਼ਬਦ ਬੋਲਿਆ, ਮੈਂ ਸ਼ਬਦ ਡੋਨੇਸ਼ਨ ਬੋਲਿਆ, ਤੁਸੀਂ ਚੰਗੀ ਗੱਲ ਹੈ, ਦਸਵੰਧ ਦੀ ਗੱਲ ਕੀਤੀ। ਮੈਂ ਤੁਹਾਡੇ ਸਵਾਲ 'ਤੇ ਹੀ ਆ ਜਾਂਦਾ। ਤੁਹਾਡੇ ਸਵਾਲ 'ਤੇ ਹੋਣਾ ਡੋਨੇਸ਼ਨ ਦੀ ਗੱਲ ਉਹੀ ਹੈ ਕਿ ਦਾਨ, ਜਿਹਨੂੰ ਡੋਨੇਸ਼ਨ ਮੀਨਸ ਦਾਨ। ਅਤੇ ਦਾਨ ਕੀ ਹੈਗਾ? ਉਹ ਅਸੀਂ ਦਸਵੰਧ ਜਿਹੜਾ ਕੱਢਦੇ ਹਾਂ, ਇਹ ਵੀ ਸਾਡੀ ਡੋਨੇਸ਼ਨ ਹੈ। ਔਰ ਇਹ ਹਰ ਸਿੱਖ ਸਮਝਦਾ ਕਿ ਮੈਂ ਆਪਣਾ ਦਸਵੰਧ ਕੱਢਾਂ। ਸੋ NRI ਜਿਹੜੇ ਇੱਥੋਂ ਮਤਲਬ ਕਿ ਗੁਰਦੁਆਰਿਆਂ 'ਚ ਜਾਂਦੇ ਨੇ, ਦਰਬਾਰ ਸਾਹਿਬ ਜਾਂਦੇ ਨੇ, ਇੱਕ ਸ਼ਰਧਾ ਹੈ, ਇੱਕ ਉਹਨਾਂ ਦਾ ਫੇਥ ਹੈ। ਔਰ ਉਹ ਫੇਥ SGPC ਤੋੜ ਨਹੀਂ ਸਕੇਗੀ ਕਦੇ ਵੀ। ਗੱਲ ਬੜੀ ਵਾਜਬ ਹੈ ਕਿ ਜੇ ਤੁਸੀਂ ਸਾਨੂੰ ਮੱਥਾ ਟੇਕਣ ਵੇਲੇ ਤਾਂ ਤੁਸੀਂ ਕਹਿ ਦਿੰਦੇ ਹੋ ਜੀ ਤੁਸੀਂ ਜੋ ਮਰਜ਼ੀ ਲਿਆਓ, ਵੈਲਕਮ ਹੈ, ਪਰ ਵੋਟ ਪਾਉਣ ਵੇਲੇ ਤੁਸੀਂ ਕਹਿ ਦਿੰਦੇ ਹੋ ਜੀ ਤੁਸੀਂ ਤਾਂ ਸਿੱਖ ਹੀ ਨਹੀਂ। ਹੁਣ ਇੱਥੇ ਇੱਕ ਪੁਆਇੰਟ ਇੱਦੋਂ ਅੱਗੇ ਚੱਲਦਾ ਮੈਂ। ਜਦੋਂ ਵੀ ਕੋਈ ਸਾਡੀ ਸਿੱਖ ਕੌਮ ਦਾ ਸਾਡਾ ਬੱਚਾ ਜਾਂ ਲੜਕਾ ਜਾਂ ਕੋਈ ਪਲੇਅਰ ਕੋਈ ਵੱਡਾ ਕੰਮ ਕਰਦਾ, ਸਿੱਧੂ ਮੂਸੇਵਾਲਾ ਹੋਵੇ, ਦੀਪ ਸਿੱਧੂ ਹੋਵੇ, ਅੰਬੀ ਲੰਗੜਾ ਹੋਵੇ, ਅਰਸ਼ਦੀਪ ਹੋਵੇ ਹਾਕੀ ਖਿਡਾਰੀ, ਤਾਂ ਜਦੋਂ ਕੋਈ ਉਹ ਵੱਡਾ ਜਾਂ ਦਿਲਜੀਤ ਹੋਇਆ ਦੋਸਾਂਝ, ਅਤੇ ਉਹ ਕੋਈ ਵੱਡਾ ਕੰਮ ਕਰਕੇ ਸਿੱਖ ਕੌਮ ਦਾ ਨਾਮ ਉੱਚਾ ਕਰਦੇ ਆ, ਤਾਂ ਇਹੀ SGPC ਜਾਂ ਅਕਾਲੀ ਦਲ ਵਾਲੇ ਕਹਿਣਗੇ ਇਹ ਜੀ ਸਾਡੇ ਕੌਮ ਦੇ ਹੀਰੇ ਨੇ ਜੀ।
ਪਰ ਜੇ ਕਹਿ ਦਈਏ ਵੀ ਇਹਨਾਂ ਦੀ ਵੋਟ ਪਵਾ ਲਓ, ਨਾ ਜੀ ਨਾ, ਇਹ ਤਾਂ ਸਿੱਖ ਹੀ ਨਹੀਂ ਹੈਗੇ। ਇਲੈਕਸ਼ਨਾਂ ਵੇਲੇ, ਜਨਰਲ ਇਲੈਕਸ਼ਨਾਂ ਵੇਲੇ ਇਹਨਾਂ ਦੀਆਂ ਫੋਟੋਆਂ ਲਾਉਂਦੇ ਆ ਜੀ ਇਹ ਪੋਸਟਰਾਂ 'ਤੇ, ਔਰ ਕਹਿਣਗੇ ਜੀ ਅਸੀਂ ਇਹਨਾਂ ਦੇ ਸਪੋਰਟ ਕਰ ਰਹੇ ਹਾਂ, ਇਹ ਸਾਡੇ ਨਾਲ ਖੜ੍ਹੇ ਨੇ ਜੀ, ਆ ਸਾਡੇ ਸਿੰਗਰ ਵੀਰ। ਮੈਂ ਇਹਨਾਂ ਨੂੰ ਹੈਰਾਨ ਹੁੰਦਾ ਉਹਨਾਂ ਨੂੰ ਦੇਖ ਕੇ ਕਿ ਜਦੋਂ ਅਕਾਲੀ ਦਲ ਦੀਆਂ ਰੈਲੀਆਂ ਹੁੰਦੀਆਂ ਨੇ, ਕੋਈ ਇਹਨਾਂ ਦੇ ਪ੍ਰੋਗਰਾਮਸ ਹੁੰਦੇ ਆ, ਇਹ ਹੰਭਾ ਕੇ ਉੱਥੇ ਜਾਂਦੇ ਆ, ਉਹਨਾਂ ਦਾ ਪ੍ਰਚਾਰ ਵੀ ਕਰਦੇ ਨੇ। ਪਰ ਜੇ ਉਹਨਾਂ ਨੂੰ ਕਹੀ ਵੀ ਤੁਹਾਨੂੰ ਤਾਂ ਸਿੱਖ ਹੀ ਨਹੀਂ ਮੰਨਦੇ, ਚਲੋ ਮੈਂ ਕੱਟੜਪੰਥੀਆਂ 'ਤੇ ਆ ਜਾਂਦਾ। ਪੰਨੂ ਸਾਹਿਬ ਜਿਹੜੇ ਅਮਰੀਕਾ 'ਚ ਬੈਠ ਕੇ ਖਾਲਿਸਤਾਨੀਆਂ ਦੀ ਗੱਲ ਕਰਦੇ ਨੇ, ਅਤੇ ਮੈਂ ਅੱਜ ਦਾਅਵੇ ਨਾਲ ਕਹਿੰਦਾ ਕਿ ਜੇ ਇਹਦੀ SGPC 'ਚ ਵੋਟ ਪਵਾ ਕੇ ਦਿਖਾਓ ਤੁਸੀਂ, ਨਾ ਉਹਨੇ ਅੰਮ੍ਰਿਤ ਛਕਿਆ, ਨਾ ਉਹਦੇ ਸਿਰ 'ਤੇ ਵਾਲ ਨੇ, ਠੀਕ ਹੈ ਨਹੀਂ, ਅਤੇ ਉਹ ਖਾਲਿਸਤਾਨੀਆਂ ਦਾ ਮੋਢੀ ਹੈ ਇਸ ਵੇਲੇ। ਅਤੇ ਇਸ ਤਰ੍ਹਾਂ ਦੀ ਗੱਲ ਹੈ। ਚਲੋ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਮੈਂ ਇਹ ਗੱਲ ਕਹਿਣਾ ਕਿ ਸਾਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਖਾਲਸਾ ਅਤੇ ਸਿੱਖ ਜਿਹੜਾ ਹੈ 9 ਮਾਸ ਦਾ ਰਿਸ਼ਤਾ ਹੈ। ਦੇਰ ਇਜ਼ ਨੋ ਅਦਰ ਕੈਟਾਗਰੀ। ਸਹਿਜਧਾਰੀ ਦੀ ਕੈਟਾਗਰੀ ਦੀ ਲੋੜ ਹੀ ਨਹੀਂ ਹੈਗੀ। ਜੇ ਤੁਸੀਂ 2 ਕੈਟਾਗਰੀਜ਼ ਨੂੰ ਮੰਨ ਕੇ ਚੱਲੋ ਨਾ, ਤਾਂ ਤੁਹਾਡੇ ਆ ਵਿਵਾਦ ਮੁੱਕ ਜਾਂਦੇ ਆ। ਮੈਂ ਤਾਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਚਿੱਠੀਆਂ ਲਿਖ ਹੰਭ ਗਿਆ ਜੀ। 3 ਚਿੱਠੀਆਂ ਮੇਰੀਆਂ ਕੋਲ ਇਸ ਵੇਲੇ ਪਈਆਂ ਨੇ, ਜਥੇਦਾਰ ਹਰਪ੍ਰੀਤ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਗੜਗੱਜ ਜੀ ਤੱਕ ਸਾਰਿਆਂ ਨੂੰ ਚਿੱਠੀਆਂ ਪਾਈਆਂ ਨੇ ਮੈਂ। ਅਤੇ ਮੈਂ ਉਹਦੇ 'ਚ ਇੱਕ ਗੱਲ ਕਹੀ ਹੈ ਕਿ ਤੁਹਾਡੇ ਮਾਧਿਅਮ ਤੋਂ ਮੈਂ ਡਿਸਕਲੋਜ਼ ਕਰ ਰਿਹਾ। ਮੈਂ ਉਹਨਾਂ ਨੂੰ ਕਹੀ ਕਿ ਅਸੀਂ ਆਪਣੀ ਪਾਰਟੀ ਨੂੰ ਭੰਗ ਕਰਾਂਗੇ ਅਤੇ ਅਸੀਂ ਅਕਾਲ ਤਖਤ ਸਾਹਿਬ 'ਤੇ ਜਾ ਕੇ ਇਹਨੂੰ ਡਿਜ਼ੋਲਵ ਆਊਟ ਕਰ ਦਾਂਗੇ ਜੇ ਤੁਸੀਂ ਸਿਰਫ ਖਾਲਸਾ ਅਤੇ ਸਿੱਖ ਦਾ ਡਿਫਰੈਂਸ ਕਲੀਅਰ ਕਰ ਦਿਓ। ਦੇਖੋ, ਅਕਾਲ ਤਖਤ ਦੀ ਸੁਪਰੀਮ ਬੋਡੀ, ਅਸੀਂ ਕੋਰਟਾਂ 'ਚ ਕਿਉਂ ਧੱਕੇ ਖਾਈਏ? ਕਿਸੇ ਕੋਰਟ ਨੇ ਸਿੱਖ ਦੀ ਪਰਿਭਾਸ਼ਾ ਨਹੀਂ ਡਿਸਾਈਡ ਕਰਨੀ, ਨਾ ਕਿਸੇ ਖਾਲਸੇ ਦੀ ਕਰਨੀ ਹੈ, ਨਾ ਕਿਸੇ ਉਹਨਾਂ ਨੇ ਸਹਿਜਧਾਰੀ ਦੀ ਕਰਨੀ ਹੈ। ਸਾਨੂੰ ਕੀ ਲੋੜ ਆ ਅਦਾਲਤਾਂ 'ਚ ਜਾਣ ਦੀ? ਦੁਨਿਆਵੀ ਅਦਾਲਤਾਂ ਨੇ ਜੀ। ਸਾਡੀ ਅਦਾਲਤ ਕਿਹੜੀ ਆ? ਸ਼੍ਰੀ ਅਕਾਲ ਤਖਤ ਸਾਹਿਬ। ਔਰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਗਰ ਸਾਡੇ ਜਥੇਦਾਰ ਸਾਹਿਬ ਸਾਨੂੰ ਬਿਠਾ ਲੈਣ, ਸਾਤੋਂ ਪੁੱਛ ਲੈਣ ਵੀ ਅਸੀਂ ਕੀ ਮੰਗ ਰਹੇ ਹਾਂ, ਅਸੀਂ ਤਾਂ ਲਿਖਿਆ ਹੋਇਆ ਕਲੀਅਰ ਵਿੱਚ ਕਿ ਅਸੀਂ ਸਿੱਖ ਹਾਂ ਜੀ, ਅਸੀਂ ਸਿੱਖ ਪਰਿਵਾਰ 'ਚ ਪੈਦਾ ਹੋਏ ਹਾਂ। ਹਿੰਦੂ ਘਰ ਪੈਦਾ ਹਿੰਦੂ ਹੈ, ਮੁਸਲਿਮ ਘਰ ਪੈਦਾ ਮੁਸਲਿਮ ਹੈ, ਈਸਾਈ ਘਰ ਪੈਦਾ ਈਸਾਈ ਹੈ, ਬੋਧੀ ਘਰ ਪੈਦਾ ਬੋਧੀ ਹੈ। ਸਿੱਖ ਦੇ ਘਰੇ ਪੈਦਾ ਹੋਇਆ ਸਿੱਖ ਕਿਉਂ ਨਹੀਂ ਹੈ? ਇਹ ਕਹਿੰਦੇ ਜੀ ਸਿੱਖ ਜੰਮਦਾ ਨਹੀਂ, ਸਿੱਖ ਬਣਨਾ ਪੈਂਦਾ। ਸਿੱਖ ਤਾਂ ਜੰਮਦਾ, ਖਾਲਸਾ ਉਹਨੂੰ ਬਣਨਾ ਪੈਂਦਾ। ਡਿਫਰੈਂਸ ਇੱਥੇ ਲਾਈ ਕਰਦਾ। ਸਾਡੇ ਜਿਹੜੇ ਚੈਨਲਸ ਨੇ ਜਾਂ ਸਾਡਾ ਮੀਡੀਆ ਹੈ ਉਹ ਇਸ ਗੱਲ ਨੂੰ ਕਲੀਅਰ ਨਹੀਂ ਕਰਦਾ। ਸਾਡੇ ਜਿਹੜੇ ਜਥੇਦਾਰ ਨੇ ਉਹ ਇਸ ਗੱਲ 'ਤੇ ਸੀਰੀਅਸ ਨਹੀਂ ਹੈ। ਸਾਡੀਆਂ ਚਿੱਠੀਆਂ ਦਾ ਕੌਸ਼ਲ ਸਾਹਿਬ ਅੱਜ ਤੱਕ ਸਾਨੂੰ ਐਕਨੋਲੇਜਮੈਂਟ ਵੀ ਨਹੀਂ ਆਈ। ਡਾਕਟਰਾਂ ਨੂੰ ਫਿਰ ਰੀਜ਼ਨਿੰਗ ਕੀ ਦਿੱਤੀ ਜਾਂਦੀ ਹੈ ਕਿਉਂ? ਕਿਉਂਕਿ ਦੇਖੋ, ਜੇ ਮੈਂ ਡੈਵਲਸ ਐਡਵੋਕੇਟ ਬਣ ਕੇ ਦੇਖਾਂ ਤਾਂ ਉਹਦਾ ਰੀਜ਼ਨ ਇਹ ਵੀ ਹੋ ਸਕਦਾ ਕਿ ਭਾਈ ਜੇ ਤੁਸੀਂ ਵਾਕਈ ਸਿੱਖ ਪੰਥਕ ਉਹਦੇ 'ਚ ਜਾਣਾ ਹੈ, ਤੁਸੀਂ ਚਾਹੁੰਦੇ ਹੋ ਕਿ SGPC ਨੂੰ ਤੁਸੀਂ ਚਲਾਓ, ਤਾਂ ਉਹਦੀ ਪਹਿਲੀ ਸ਼ਰਤ ਸ਼ਾਇਦ ਇਹੀ ਹੋਏਗੀ ਕਿ ਭਾਈ ਤੁਹਾਨੂੰ ਬੈਪਟਾਈਜ਼ ਸਿੱਖ ਜਿਹੜਾ ਉਹ ਬਣਨਾ ਪਏਗਾ। ਲੇਕਿਨ 2003 ਤੋਂ ਪਹਿਲਾਂ ਐਸਾ ਕੀ ਸੀ ਕਿ ਜਿਹੜਾ ਅਧਿਕਾਰ ਦਿੱਤਾ ਗਿਆ ਸੀ, ਔਰ 2003 'ਚ ਐਸੀ ਕਿਹੜੀ ਚੀਜ਼ ਹੋਈ ਕਿ ਇੱਕਦਮ ਇਹ ਚੇਂਜ ਜਿਹੜਾ ਸਾਰਾ ਕੁਝ ਹੋ ਗਿਆ? ਕਿ ਜਿਹੜੇ ਸਿੱਖ ਸਕਾਲਰ ਸੀ ਉਸ ਵੇਲੇ, ਜੇ ਤੁਹਾਡੀ ਕਦੀ ਕਿਸੇ ਨਾਲ ਗੱਲਬਾਤ ਹੋਈ ਹੈ ਜਾਂ ਮੀਟਿੰਗ ਹੋਈ ਹੈ, ਉਹਨਾਂ ਦਾ 2003 ਤੋਂ ਪਹਿਲਾਂ ਜਿਹੜਾ ਇੱਕ ਸੋਚ ਸੀ ਕਿ ਭਾਈ ਸਾਰੇ ਵੋਟ ਪਾਉਣ ਦਾ ਅਧਿਕਾਰ ਸੀ, ਔਰ 2003 ਤੋਂ ਬਾਅਦ ਵਾਲਾ ਜਿਹੜੀ ਸੋਚ ਆਈ ਹੈ, ਜਿਹੜਾ ਬਦਲਾਅ ਆਇਆ, ਇਹਦੇ 'ਤੇ ਉਹਨਾਂ ਦੀ ਇੰਟੈਲੈਕਚੁਅਲ ਸੋਚ ਕੀ ਕਹਿੰਦੀ ਹੈ? ਦੇਖੋ, ਇੱਥੇ ਇੰਟੈਲੈਕਚੁਅਲ ਸੋਚ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਸਾਡੇ ਇੰਡੀਆ ਦੇ ਵਿੱਚ ਹੈ ਨਾ ਜੀ, ਜਿਹਨੇ ਇੰਟੈਲੈਕਚੁਅਲਸ ਨੂੰ TV 'ਤੇ ਬਿਠਾ ਕੇ ਡਿਬੇਟ ਕਰਾਉਂਦੇ ਨੇ, ਮੈਂ ਉਹਨਾਂ ਇੰਟੈਲੈਕਚੁਅਲਸ ਨੂੰ ਇੱਕੋ ਹੀ ਸਵਾਲ ਕਰਦਾ ਹੁੰਦਾ ਕਿ ਤੁਸੀਂ ਸਾਨੂੰ ਇਹ ਦੱਸ ਦਿਓ ਵੀ ਖਾਲਸੇ ਅਤੇ ਸਿੱਖ ਦੀ ਡੈਫੀਨੇਸ਼ਨਸ ਨੂੰ ਹੀ ਕਲੀਅਰ ਕਰ ਦਿਓ। ਤੁਸੀਂ ਇੰਟੈਲੈਕਚੁਅਲ ਹੋ, ਤੁਸੀਂ ਬੋਲੋ TV 'ਤੇ, ਤੁਹਾਡੇ ਕੋਲ ਕੈਮਰਾ ਹੈ, ਤੁਹਾਡੇ ਉੱਤੇ ਲੱਗਿਆ ਹੋਇਆ ਕੈਮਰਾ, ਤੁਸੀਂ ਦੱਸੋ ਵੀ ਸਿੱਖ ਕੌਣ ਹੈ ਅਤੇ ਖਾਲਸਾ ਕੌਣ ਹੈ। ਇਹਦੇ ਨਾਲ ਹੀ ਗੱਲ ਕਲੀਅਰ ਹੋ ਜਾਏਗੀ। ਬਟ ਨੋ, ਦੇ ਆਰ ਆਲਸੋ ਮੈਨੂਪੂਲੇਟਡ। ਔਰ ਇੱਥੇ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ, ਜਿਹੜੀ ਤੁਸੀਂ ਗੱਲ ਕਹੀ ਆ ਕਿ ਗੁਰਦੁਆਰਾ ਐਕਟ ਦੇ ਵਿੱਚ ਇੱਕ ਪ੍ਰਤੀਬੰਧ ਹੈਗਾ ਕਿ ਸਹਿਜਧਾਰੀ ਦੇ ਉਹ ਵੋਟਰ, ਉਹ ਇਲੈਕਸ਼ਨ ਲੜ ਨਹੀਂ ਸਕਦਾ। ਜਿਹਨੇ ਇਲੈਕਸ਼ਨ ਲੜਨੀ ਉਹ ਅੰਮ੍ਰਿਤਧਾਰੀ ਸਿੰਘ ਖਾਲਸਾ ਚਾਹੀਦਾ ਹੈ। ਅਤੇ ਫਿਰ ਖਤਰਾ ਵੀ ਕਾਹਦਾ ਜੀ? ਇਹਨਾਂ ਨੇ ਬੜਾ ਰੌਲਾ ਪਾਇਆ ਜੀ, ਕਹਿੰਦੇ ਜੀ ਬਾਦਲਾਂ ਨੇ ਉਦੋਂ ਰੌਲਾ ਪਾਇਆ, ਕਹਿੰਦੇ ਜੀ ਗੈਰ ਧਰਮਾਂ ਦੇ ਲੋਕ ਸਾਡੇ ਜਥੇਦਾਰ ਬਣ ਜਾਣਗੇ, ਗੁਰਦੁਆਰਿਆਂ ਦੇ ਆ ਕੇ ਕਬਜ਼ੇ ਕਰ ਲੈਣਗੇ ਜੀ, ਸਹਿਜਧਾਰੀ ਕਬਜ਼ਾ ਕਰ ਜਾਣਗੇ, ਸਾਡੇ ਜਥੇਦਾਰ ਅਕਾਲ ਤਖਤ ਘੋਣ ਮੋਨ ਹੋਣਗੇ ਜੀ, ਅਤੇ SGPC ਦਾ ਪ੍ਰਧਾਨ ਘੋਨਾ ਮੋਨਾ ਹੋ ਹੀ ਨਹੀਂ ਸਕਦਾ ਜੀ। ਕਲੀਅਰ ਹੈ, ਗੁਰਦੁਆਰਾ ਐਕਟ ਦੇ ਵਿੱਚ ਇੱਕ ਸੇਫ ਗਾਰਡ ਹੈ ਕਿ ਉਹਦੇ ਸੈਕਸ਼ਨ ਜਿਹੜੇ ਬਣਾਏ ਹੋਏ ਨੇ ਉਹਦੇ 'ਚ ਲਿਖਿਆ ਹੋਇਆ ਕਲੀਅਰ ਕਿ ਅੰਮ੍ਰਿਤਧਾਰੀ ਸਿੰਘ ਜਿਹੜਾ ਬੈਪਟਾਈਜ਼ਡ ਸਿੱਖ ਆ ਉਹੀ ਇਲੈਕਸ਼ਨ ਲੜ ਸਕਦਾ, ਬਾਕੀ ਤਾਂ ਸਿਰਫ ਵੋਟਰ ਹੋਣਗੇ। ਸੋ ਜਦੋਂ ਮੈਂਬਰ ਅੰਮ੍ਰਿਤਧਾਰੀ ਨੇ ਬਣਨਾ ਤਾਂ ਕਬਜ਼ਾ ਕਿਵੇਂ ਹੋ ਜਾਊਗਾ? ਹੁਣ ਬੜਾ ਵੱਡਾ ਸਵਾਲ ਤੁਸੀਂ ਸਟੈਟਿਸਟਿਕਸ ਦੇ ਨਾਲ ਜਿਹੜੀ ਗੱਲ ਕਹਿ ਰਹੇ ਹੋ ਕਿ 85% ਜਿਹੜਾ ਇਸ ਵੇਲੇ, ਕਿਉਂਕਿ 2 ਕਰੋੜ ਦੀ ਆਬਾਦੀ ਆ ਜਿਹੜੀ ਹੁਣ 2 ਕਰੋੜ ਦੇ ਕਰੀਬ ਹੋ ਗਈ ਆ, ਉਹਦੇ ਵਿੱਚੋਂ ਜੇ 85% ਜਿਨ੍ਹਾਂ ਨੂੰ ਸਹਿਜਧਾਰੀ ਕਿਹਾ ਜਾ ਰਿਹਾ, ਔਰ 15% ਕੇਵਲ ਆ ਜਿਹੜੇ ਕਿ ਅਕੋਰਡਿੰਗ ਟੂ ਯੂ ਜਿਹੜੇ ਬੈਪਟਾਈਜ਼ਡ ਹੈ, ਤਾਂ ਉਹ 85% ਕੀ ਸੋਚਦਾ ਇਹਦੇ ਬਾਰੇ? ਕੀ ਉਹਨਾਂ ਨੂੰ ਡੂ ਦੇ
ਕੇਅਰ ਕਿ ਭਾਈ ਸਾਨੂੰ ਵੋਟ ਪਾਉਣ ਦੇ ਅਧਿਕਾਰ ਦੀ ਜ਼ਰੂਰਤ ਹੈ, ਜਾਂ ਉਹ ਸੋਚਦੇ ਕਿ ਨਹੀਂ ਅਸੀਂ ਤਾਂ ਦਿਲੋਂ ਬਸ ਮੱਥਾ ਟੇਕਣਾ, ਦੈਟਸ ਆਲ, ਸਾਨੂੰ ਇਸ ਸਿਆਸਤ ਜਾਣ ਦੀ ਲੋੜ ਹੀ ਨਹੀਂ, ਜੋ ਕਰ ਰਹੀ ਹੈ SGPC ਠੀਕ ਹੈ, ਜਾਂ ਜੋ ਜਥੇਦਾਰ ਸਾਹਿਬ ਉੱਥੋਂ ਬਿਆਨ ਦਿੰਦੇ ਆ ਉਹ ਠੀਕ ਹੈ? ਮੈਂ ਤੁਹਾਨੂੰ ਦੱਸਦਾ, ਮੈਂ ਬੜੇ ਸੂਝਵਾਨ ਪੜ੍ਹੇ ਲਿਖੇ ਵਾਈਸ ਚਾਂਸਲਰ ਦੇ ਅਹੁਦਿਆਂ 'ਤੇ ਰਹੇ ਵਿਅਕਤੀਆਂ ਨਾਲ ਵੀ ਇਹ ਗੱਲਾਂ ਕੀਤੀਆਂ ਨੇ। ਮੈਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਕਿ ਤੁਸੀਂ ਆਓ, ਸਾਡੀ ਇਸ ਸੋਚ ਦੇ ਨਾਲ ਇਸ ਮੁੱਦੇ ਨੂੰ ਲੈ ਕੇ ਅੱਗੇ ਚੱਲੀਏ ਅਤੇ ਆਪਾਂ ਇਸ ਲੜਾਈ ਨੂੰ ਲੜੀਏ। ਬਟ ਨੋਬਡੀ ਇਜ਼ ਰੈਡੀ। ਰੀਜ਼ਨ ਕੀ ਹੈ? ਹਰ ਬੰਦਾ ਇਹ ਸੋਚਦਾ ਵੀ ਸਾਡੇ ਗਲ ਪੈਂਦੇ ਆ ਇਹ ਕੌਣ? ਜਿਹੜੇ ਕੱਟੜਪੰਥੀ ਜਿਹਨਾਂ ਨੂੰ ਕਹਿੰਦੇ, ਜਿਹੜੇ SGPC 'ਤੇ ਕਬਜ਼ਾ ਕਰੀ ਬੈਠੇ ਨੇ ਇਹ ਲੋਕ। ਕਿਉਂਕਿ ਨੈਚੁਰਲ ਆ, ਜਦੋਂ ਟੌੜਾ ਸਾਹਿਬ ਜਿਹੜੇ ਸੀਗੇ SGPC ਦਾ ਕਬਜ਼ਾ ਜਾਂ ਟੌੜਾ ਪਰਿਵਾਰ ਜਾਂ ਬਾਦਲ ਪਰਿਵਾਰ, ਹਾਂ, ਜਾਂ ਟੌੜਾ ਜਾਂ ਬਾਦਲ ਪਰਿਵਾਰ ਕਹਿ ਸਕਦੇ। ਜਦੋਂ ਟੌੜਾ ਸਾਹਿਬ ਹਾਵੀ ਸੀਗੇ ਇਹਨਾਂ 'ਤੇ, ਉਹਨਾਂ ਨੂੰ ਲਾਉਣਾ ਸੀ ਤੇ ਬਾਦਲ ਸਾਹਿਬ ਨੇ ਕਾਬਜ਼ ਹੋਣਾ ਸੀਗਾ। ਉਸ ਤੋਂ ਬਾਅਦ ਜੋ ਇਹਨਾਂ ਦਾ ਪਰਿਵਾਰ ਜਾਂ ਜੋ ਇਹਨਾਂ ਦਾ ਗਲਬਾ ਬਣ ਗਿਆ ਸੀ ਉੱਥੇ, ਉਹ ਜਦੋਂ ਵੀ ਕੋਈ ਬੰਦਾ ਅਪੋਜ਼ ਕਰਦਾ ਸੀ ਤਾਂ ਉਹਦੇ ਗਲ ਪੈਂਦੇ ਸੀਗੇ। ਇਹ ਤਾਂ ਪ੍ਰਮਾਤਮਾ ਨੇ ਹੁਣ ਥੱਲੇ ਡਾਊਨ ਕੀਤੇ ਨੇ ਅਤੇ ਹੁਣ ਤੱਕ ਤਾਂ ਇਹਨਾਂ ਦਾ ਇਹੀ ਸਿਸਟਮ ਚੱਲਦਾ। ਜੇ ਜਿਹੜਾ ਪੜ੍ਹਿਆ ਲਿਖਿਆ ਵਿਅਕਤੀ ਹੈ ਨਾ, ਜਾਂ ਜਿਹੜਾ ਸੂਝਵਾਨ ਆ ਜਾਂ ਕੰਮ ਕਰਨ ਵਾਲਾ ਵਿਅਕਤੀ ਆ, ਉਹ ਕਹਿੰਦਾ ਯਾਰ ਇਹਨਾਂ ਨਾਲ ਕਿੱਥੇ ਮੱਥਾ ਮਾਰਾਂਗੇ, ਸਾਡੇ ਗਲ ਪੈਣਗੇ, ਅਤੇ ਉਹਦੇ ਨਾਲ ਚੰਗਾ ਸੀ ਆਪਣਾ ਕੰਮ ਕਰਦੇ ਹਾਂ, ਮੱਥਾ ਟੇਕਣਾ ਸੀ ਘਰੇ ਟੇਕ ਲਾਂਗੇ। ਪਰ ਸੁਖਬੀਰ ਸਿੰਘ ਬਾਦਲ ਤਾਂ ਪੜ੍ਹੇ ਲਿਖੇ ਆ, ਉਹਨਾਂ ਦੀ ਧਰਮ ਪਤਨੀ ਪੜ੍ਹੀ ਲਿਖੀ ਹੈ, ਉਹਨਾਂ ਦਾ ਬ੍ਰਦਰ ਇਨ ਲਾਅ ਪੜ੍ਹਿਆ ਲਿਖਿਆ। ਆਈ ਟੈਲ ਯੂ, ਸੁਖਬੀਰ ਬਾਦਲ ਖੁਦ ਇੰਟਰਸਟਿਡ ਸੀ ਕਿ ਇਹ ਗਲਤ ਹੋਇਆ ਜੋ ਕੁਛ ਹੋਇਆ। ਮੇਰੇ ਨਾਲ ਉਹਨਾਂ ਦੀ ਮੀਟਿੰਗਸ ਵੀ ਹੋਈਆਂ ਇਸ ਮੁੱਦੇ 'ਤੇ। ਆਈ ਕਨਵਿੰਸਡ ਹਿਮ ਪ੍ਰੋਪਰਲੀ ਕਿ ਇਹ ਗਲਤ ਹੈ, ਤੁਸੀਂ ਇਸ ਚੀਜ਼ ਨੂੰ ਸੈਟਲ ਕਰੋ, ਇਹਦੇ ਨਾਲ ਬਹੁਤ ਵੱਡਾ ਸਿੱਖ ਕਮਿਊਨਿਟੀ ਜਿਹੜੀ ਹੈ ਉਹ ਜੁੜ ਜਾਏਗੀ, ਇਕੱਠੀ ਹੋ ਜਾਏਗੀ। ਆਈ ਡੋਂਟ ਨੋ ਵਾਟ ਆਰ ਦੀ ਪੋਲੀਟੀਕਲ ਇਸ਼ੂਜ਼ ਜਾਂ ਉਹਨਾਂ ਦੀ ਕੀ ਟਾਈਜ਼ ਨੇ ਜਿਹਦੇ ਕਰਕੇ ਉਹ ਨਹੀਂ ਇਸ ਗੱਲ 'ਤੇ ਆ ਪਾ ਰਹੇ। ਕਿਹਦੇ ਨਾਲ ਟਾਈਜ਼ ਨੇ? ਮੈਂ ਦੈਟਸ ਵਾਟ ਆਈ ਵਾਂਟ ਟੂ ਲਰਨ, ਕਿਉਂਕਿ ਇੱਕ ਟਾਈਮ ਸੀ ਜਦੋਂ ਸੁਖਬੀਰ ਸਿੰਘ ਬਾਦਲ ਨੇ ਇੱਕ ਬੜਾ ਰੈਵੋਲੂਸ਼ਨਰੀ ਜਿਹਾ ਸਟੈਪ ਚੁੱਕਿਆ ਕਿ ਆਪਣੀ ਪਾਰਟੀ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਹਿੰਦੂ ਚਿਹਰੇ ਵੀ ਲਿਆਂਦੇ। ਦੈਟ ਵਾਸ ਦ ਫਸਟ ਟਾਈਮ। ਦਿਸ ਇਜ਼ ਵਾਟ ਆਈ ਟੋਲਡ ਹਿਮ। ਜੇ ਤੁਸੀਂ NK ਸ਼ਰਮਾ ਨੂੰ MLA ਬਣਾ ਸਕਦੇ ਹੋ ਜਾਂ ਮੁਸਲਿਮਸ ਨੂੰ ਲੀਡਰ ਮਲੇਰਕੋਟਲੇ ਤੋਂ ਟਿਕਟਾਂ ਦੇ ਸਕਦੇ ਹੋ, ਵੇਰੇਜ਼ ਅਕਾਲੀ ਦਲ ਦੇ ਮੁਤਾਬਕ ਤਾਂ ਉਹ ਉਲਟ ਸੀ ਗੱਲ, ਪਰ ਫਿਰ ਤੁਸੀਂ ਸਹਿਜਧਾਰੀ ਸੀ ਜਿਹੜੇ ਤੁਹਾਡੇ ਆਪਣੇ ਆ। ਤੁਹਾਡਾ ਯੂਥ ਆ ਜਿਹੜਾ ਅਕਾਲੀ ਦਲ ਦਾ, ਉਹ ਸਾਰਾ ਹੀ ਸਹਿਜਧਾਰੀ ਹੈ। ਅਤੇ ਵਾਈ ਯੂ ਹੈਵ ਹੇਟ ਵਿਦ ਦੀ ਸਹਿਜਧਾਰੀ? ਨਾਟ ਜਸਟ ਓਨਲੀ ਹੈ, ਜਿਹੜੀ ਸ਼ੁਰੂਆਤੀ ਜਿੱਥੋਂ ਪਨੀਰੀ ਪੈਦਾ ਹੁੰਦੀ ਹੈ, ਤੁਹਾਡੀ ਯੂਨੀਵਰਸਿਟੀਜ਼ ਦਾ ਸਾਰਾ ਗਰੁੱਪ ਤੁਹਾਡੇ, ਉਹ 'ਚ ਬੜੀ ਵੱਡੀ ਗਿਣਤੀ ਦੇ ਵਿੱਚ ਲੜਕੇ ਉਹ ਆ ਜਿਨ੍ਹਾਂ ਨੇ ਸ਼ਾਇਦ ਕੇਸ ਨਹੀਂ ਰੱਖੇ ਹੋਏ। ਬਿਲਕੁਲ ਤੁਹਾਡਾ ਇਹ ਬਿਲਕੁਲ ਸਹੀ ਵਾਜਿਬ ਸਵਾਲ ਹੈ, ਪਰ ਲੇਕਿਨ ਦੇ ਹੈਵ ਟੂ ਥਿੰਕ ਔਨ ਇਟ। ਅੱਜ ਵੀ ਸਮਾਂ ਹੈ, ਅੱਜ ਵੀ ਅਗਰ ਸਾਡੀ ਕਮਿਊਨਿਟੀ ਨੂੰ, ਪੰਜਾਬ ਨੂੰ ਅਸੀਂ ਅਗਰ ਸਟਰੋਂਗ ਕਰਨਾ, ਦੇਖੋ ਇੱਕ ਗੱਲ ਕਲੀਅਰ ਹੈ ਕਿ ਪੰਜਾਬ ਨੂੰ ਸਟਰੋਂਗ ਕਰਨ ਲਈ ਕੋਈ ਨਾ ਕੋਈ ਖੇਤਰੀ ਪਾਰਟੀ ਮਜ਼ਬੂਤ ਕਰਨੀ ਪੜੇਗੀ, ਕਿ ਜਿਹੜੇ ਹਾਲਾਤ ਹੁਣ ਚੱਲ ਰਹੇ ਨੇ। ਔਰ ਪੰਜਾਬ ਦੀ ਖੇਤਰੀ ਪਾਰਟੀ ਕਿਹੜੀ ਚਾਹੀਦੀ ਹੈ? ਜਿਹੜੀ ਸੈਂਟਰ ਨਾਲ ਮਿਲ ਕੇ ਚੱਲ ਸਕੇ, ਕਿਉਂਕਿ ਤਾਂ ਹੀ ਤੁਸੀਂ ਸੈਂਟਰ ਤੋਂ ਕੋਈ ਬੈਨੀਫਿਟਸ ਲੈ ਪਾਓਗੇ। ਸਾਡੇ ਵਾਲੇ ਤਾਂ ਸਿੰਘ ਫਸਾ ਲੈਂਦੇ ਆ ਸੈਂਟਰ ਦੇ ਨਾਲ ਜਾ ਕੇ। ਮੈਂ ਸਰਪ੍ਰਾਈਜ਼ ਕਈ ਵਾਰੀ ਬੜਾ ਹੁੰਦਾ। ਆਪਾਂ 84 ਦੀ ਜਦੋਂ ਗੱਲ ਕਰਦੇ ਹਾਂ ਜਾਂ ਪੰਜਾਬ ਦੇ ਵਿੱਚ ਹੋਏ ਤਸ਼ੱਦਦ ਦੀ ਗੱਲ ਕਰਦੇ ਹਾਂ, ਕਾਂਗਰਸ ਦੇ ਸਮਿਆਂ ਦੀ ਗੱਲ ਕਰਦੇ ਹਾਂ, ਲੇਕਿਨ 1984 ਤੋਂ ਬਾਅਦ ਕਿੰਨੀ ਵਾਰ ਕਾਂਗਰਸ ਦੀ ਸਰਕਾਰ ਬਣੀ? ਅੰਮ੍ਰਿਤਸਰ ਸਾਹਿਬ ਦੇ ਵਿੱਚ MP ਜਿਹੜੇ ਆ ਉਹ ਕਿੰਨੀ ਵਾਰ ਕਾਂਗਰਸ ਦੇ ਬਣੇ। ਮਤਲਬ ਮੈਜੋਰਟੀ ਜੇ ਆਪਾਂ ਲੈਵਲ 'ਤੇ ਦੇਖੀਏ, ਕਾਂਗਰਸ ਦੇ MP ਜਿਹੜੇ ਆ ਉਹ ਬਣਦੇ ਨੇ। ਇਨਫੈਕਟ ਅਜੇ ਵੀ ਉਹੀ ਨੇ। ਬਿਲਕੁਲ। ਅੱਛਾ, ਮੈਨੂੰ ਹੁਣ ਹੈਰਾਨਗੀ ਇਸ ਚੀਜ਼ ਦੀ ਹੁੰਦੀ ਹੈ ਕਿ ਕੀ ਇਹ ਹੈਪੋਕ੍ਰੇਸੀ ਨਹੀਂ ਹੈ? ਬਿਲਕੁਲ। ਇਹ ਡਿਊਰਿੰਗ ਇਲੈਕਸ਼ਨ ਟਾਈਮ 'ਤੇ ਇਹ ਮੁੱਦਾ ਚੁੱਕਿਆ ਜਾਂਦਾ, ਔਰ ਉਸ ਤੋਂ ਪਹਿਲਾਂ ਕਦੇ ਕਿਸੇ ਨੂੰ ਕੋਈ ਯਾਦ ਨਹੀਂ ਆਇਆ। ਉਦੋਂ ਇਹ ਬੰਦੀ ਸਿੰਘਾਂ ਦੀ ਗੱਲ ਕਰ ਲੈਣਗੇ। ਜਾਂ ਡਾਕਟਰਾਂ ਨੂੰ ਕਿਤੇ ਇਹ ਤਾਂ ਨਹੀਂ ਕਿ ਜਿਹੜਾ ਸਹਿਜਧਾਰੀ ਸਿੱਖ ਦੇ ਗਰੁੱਪ ਐਡੇ ਵੱਡੇ ਦੀ ਗੱਲ ਤੁਸੀਂ ਕਰ ਰਹੇ ਹੋ, ਉਹਨਾਂ ਦਾ ਝੁਕਾਅ ਅਕਾਲੀ ਦਲ ਵਾਲੇ ਪਾਸੇ ਨਹੀਂ ਹੈ, ਜਾਂ ਸਿੱਖ ਪੰਥਕ ਸਿਆਸਤ ਵਾਲੇ ਪਾਸੇ ਨਹੀਂ ਹੈ। ਉਹ ਅਕਾਲੀ ਦਲ ਦੇ ਵਿੱਚ ਵੀ ਹੈ, ਉਹ ਮਾਫ ਕਰਨਾ, ਉਹ ਅਕਾਲੀ ਦਲ ਦੇ ਵਿੱਚ ਵੀ, ਉਹ ਕਾਂਗਰਸ ਦੇ ਵਿੱਚ ਵੀ ਹੈ, ਉਹ ਸ਼ਾਇਦ BJP ਦੇ ਵਿੱਚ ਵੀ ਹੈ, ਉਹ ਸ਼ਾਇਦ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈ। ਬਿਲਕੁਲ ਸਕੈਟਰਡ ਹੈ। ਉਹ ਜਿਹੜਾ ਡਾਇਸਪੋਰਾ ਹੈਗਾ, ਇਟ ਇਜ਼ ਅ ਸਕੈਟਰਡ ਡਾਇਸਪੋਰਾ। ਅਸੀਂ ਉਹੀ ਚੀਜ਼ 'ਤੇ ਵਰਕਆਊਟ ਕਰ ਰਹੇ। ਅਸੀਂ ਉਹਨਾਂ ਨੂੰ ਸਮਝਾ ਰਹੇ ਕਿ ਜੇ ਤੁਸੀਂ ਇਕੱਠੇ ਹੋ ਜਾਓ ਤਾਂ ਜਿਵੇਂ ਲੰਗਾਇਤਾਂ ਨੇ ਕਰਨਾਟਕਾ ਦੇ ਵਿੱਚ ਆਪਣੀ ਸਰਕਾਰ ਬਣਾ ਲਈ, ਅਤੇ ਇਸ ਤਰ੍ਹਾਂ ਅਗਰ ਸਹਿਜਧਾਰੀ ਇਕੱਠੇ ਹੋ ਜਾਣ ਤਾਂ ਕੋਈ ਔਖਾ ਨਹੀਂ ਹੈਗਾ। 85% ਪਾਪੂਲੇਸ਼ਨ ਆ ਤੁਹਾਡੀ, ਤੁਸੀਂ 50% ਵੀ ਇਕੱਠੇ ਹੋ ਗਏ ਤਾਂ ਵੀ ਤੁਸੀਂ ਤਾਂ ਸਰਕਾਰ ਬਣਾ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ। ਸੋ ਦਿਸ ਇਜ਼ ਵਾਟ ਇਜ਼ ਗੋਇੰਗ ਔਨ। ਅੱਛਾ, ਹੁਣ SGPC ਦੇ ਤੁਸੀਂ ਕੰਮ ਦੀ ਗੱਲ ਕੀਤੀ, ਧਰਮ ਦੇ ਪ੍ਰਚਾਰ ਦੀ ਔਰ ਬਾਕੀ ਚੀਜ਼ਾਂ ਦੀ। ਪੰਜਾਬ ਦੇ ਵਿੱਚ ਤਾਂ ਕਨਵਰਜਨ ਜਿਹੜੀ ਉਹ ਬੜੀ ਜ਼ਬਰਦਸਤ ਤਰੀਕੇ ਨਾਲ ਚੱਲ ਰਹੀ ਹੈ। ਆਈ ਐਮ ਨਾਟ ਅਗੇਂਸਟ ਐਨੀ ਰਿਲੀਜਨ, ਹਰੇਕ ਨੂੰ ਆਪਣਾ ਅਧਿਕਾਰ ਹੈ ਔਰ ਉਹਦੀ ਮਰਜ਼ੀ ਹੈ ਉਹ ਕਿਹੜੇ ਧਰਮ 'ਚ ਜਾਣਾ ਚਾਹੁੰਦਾ। ਬਟ ਜਿਸ ਤਰੀਕੇ ਨਾਲ ਪ੍ਰਚਾਰ ਹੋ ਰਹੇ ਹੈ, ਦੁਨੀਆ ਏਸ਼ੀਆ ਦੀ ਸਭ ਤੋਂ ਵੱਡੀ ਚਰਚ ਸੁਣਨ 'ਚ ਆ ਰਿਹਾ ਕਿ ਪੰਜਾਬ ਦੇ ਵਿੱਚ ਬਣ ਰਹੀ ਹੈ। 85,000 ਦੇ ਕਰੀਬ ਪਾਸਟਰ ਹੈ ਜਿਹੜੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਜਾਂ ਇੱਕ ਮਿਸ਼ਨਰੀ ਬਣ ਕੇ ਕੰਮ ਜਿਹੜਾ ਉਹ ਕਰ ਰਹੇ ਹੈ। ਇਸੇ ਤਰੀਕੇ ਨਾਲ ਇੱਕ ਬੜਾ ਵੱਡਾ ਜਿਹੜਾ ਇਨਫਲਕਸ ਹੈ ਉਹ ਹੋਰ ਰਾਜਾਂ ਤੋਂ ਵੀ ਜਿਹੜੇ ਲੋਕਾਂ ਦਾ ਉਹ ਆ ਰਿਹਾ। ਫਿਰ ਜਿਹੜਾ ਪੰਜਾਬ ਨੂੰ, ਪੰਜਾਬੀਅਤ ਨੂੰ ਜ਼ਿੰਦਾ ਰੱਖਣ ਵਾਲੀਆਂ ਗੱਲਾਂ ਔਰ ਇਹ ਸਾਰੀਆਂ ਗੱਲਾਂ, ਕੀ ਇਹ ਕੇਵਲ ਸਿਆਸਤ ਦਾ ਹਿੱਸਾ ਬਣ ਕੇ ਰਹਿ ਗਈਆਂ? ਇਹ ਸਿਆਸਤ ਦਾ ਹਿੱਸਾ ਵੀ ਨੇ ਔਰ ਇਹ ਨਲਾਇਕੀਆਂ ਵੀ ਨੇ।
ਸਾਡੇ ਆਪਣੇ ਧਰਮ ਦੀਆਂ ਨਲਾਇਕੀਆਂ ਨੇ, ਸਾਡੇ ਆਪਣੇ ਧਰਮ ਦੇ ਜਿਹੜੇ ਆਗੂ ਨੇ, ਜਾਂ ਸਾਡੀ ਜਿਹੜੀ SGPC ਹੈ ਜਿਹਦਾ ਮਕਸਦ ਧਰਮ ਪ੍ਰਚਾਰ ਸੀ, ਉਹ ਧਰਮ ਪ੍ਰਚਾਰ ਤੋਂ ਹਟ ਕੇ ਪੋਲੀਟਿਕਸ ਦੇ ਵਿੱਚ ਆ ਗਈ। ਇਹੀ ਇੱਕ ਰੀਜ਼ਨ ਹੈ। ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਹੜੇ ਜਦੋਂ ਅਕਾਲ ਤਖਤ ਸਾਹਿਬ ਤੋਂ ਹਟ ਜਾਂਦੇ ਨੇ, ਐਡੇ ਵੱਡੇ ਅਹੁਦੇ ਤੋਂ ਹਟ ਕੇ ਉਹ ਅਕਾਲੀ ਦਲ ਦੇ ਪ੍ਰਧਾਨ ਬਣ ਕੇ ਨਵਾਂ ਅਕਾਲੀ ਦਲ ਬਣਾਈ ਫਿਰਦੇ ਨੇ। ਸੋ ਇਟ ਇਜ਼ ਆਲ ਪੋਲੀਟੀਕਲ। ਦੇਖੋ, ਜਿਹੜਾ ਕ੍ਰਿਸਚਨਿਜ਼ਮ ਹੈ ਉੱਥੇ ਤਾਂ ਉਹ ਗੁਟਕੇ ਅਤੇ ਲਿਟਰੇਚਰ ਫ੍ਰੀ ਵੰਡਦੇ ਆ, ਅਤੇ ਸਾਡੇ ਤਾਂ ਇੱਥੇ ਗੁਟਕਾ ਸਾਹਿਬ ਵੀ ਮੁੱਲ ਵਿਕਦਾ, ਜਦ ਕਿ ਸਾਡਾ ਇੰਨਾ ਬਜਟ ਹੈ, ਸਾਡੇ ਕੋਲ ਇੰਨੀਆਂ ਡੋਨੇਸ਼ਨਸ ਨੇ। ਕ੍ਰਿਸਚੀਅਨਸ ਕੋਲ ਤਾਂ ਇੰਨੇ ਡੋਨੇਸ਼ਨ ਵੀ ਹੈ ਨਹੀਂ, ਇੰਨਾ ਬਜਟ ਵੀ ਹੈ ਨਹੀਂ ਉਹਨਾਂ ਦਾ। ਸਾਡੀ SGPC ਦਾ ਬਜਟ ਤਾਂ ਸਰਕਾਰ ਦੇ ਬਰਾਬਰ ਦਾ ਬਜਟ ਹੁੰਦਾ ਇਹਨਾਂ ਦਾ ਆਲਮੋਸਟ, ਐਂਡ ਦੇ ਕੈਨ ਡੂ ਐਨੀਥਿੰਗ। ਦੇ ਕੈਨ ਓਪਨ ਹੋਸਪਿਟਲਸ, ਦੇ ਕੈਨ ਓਪਨ ਸਕੂਲਸ, ਦੇ ਕੈਨ ਓਪਨ ਕਾਲਜਸ, ਮਿਨੋਰਟੀ ਇੰਸਟੀਟਿਊਟਸ ਬਣਾ ਸਕਦੇ ਨੇ। ਉਹਦੇ 'ਚ ਕਿੰਨੇ ਲੋਕਾਂ ਨੂੰ ਇਹ ਜੋਬਸ ਦੇ ਸਕਦੇ ਨੇ, ਕਿੰਨੇ ਲੋਕਾਂ ਨੂੰ ਹੈਲਥ ਸਿਕਿਉਰਿਟੀ ਮਿਲ ਸਕਦੀ ਹੈਗੀ। ਬਟ ਦੇ ਆਰ ਓਨਲੀ ਸਾਈਫਰਿੰਗ ਦੀ ਮਨੀ ਫॉर देयर ਪੋਲੀਟੀਕਲ ਗੇਨਸ। ਜਿੱਥੇ ਰੈਲੀ ਹੁੰਦੀ ਹੈ ਉੱਥੇ ਗੁਰਦੁਆਰਿਆਂ ਤੋਂ ਲੰਗਰ ਆਉਂਦੇ ਆ, ਉੱਥੇ ਗੁਰਦੁਆਰਿਆਂ ਦੇ ਵਿੱਚੋਂ ਗੱਡੀਆਂ ਆਉਂਦੀਆਂ ਨੇ, ਉੱਥੋਂ ਗੱਡੀਆਂ ਭਰ ਕੇ ਲੋਕਾਂ ਨੂੰ ਢੋਣ ਢਵਈਏ ਵਾਸਤੇ ਉੱਥੇ ਗੱਡੀਆਂ ਆਉਂਦੀਆਂ। ਈਵਨ ਸ਼ਰਾਬਾਂ ਤੱਕ ਦੇ ਜਿਹੜੇ ਹੈਗੇ ਆ ਉਹ ਇਹ ਯੂਜ਼ ਕਰਦੇ ਨੇ ਬਾਹਰ ਰੈਲੀਆਂ ਦੇ ਵਿੱਚ ਲੋਕਾਂ ਨੂੰ ਅਲਿਓਰ ਕਰਨ ਦੇ ਵਾਸਤੇ। ਸੋ ਵਾਟ ਇਜ਼ ਦਿਸ ਇਜ਼ ਆਲ ਵੇਸਟੇਜ ਆਫ ਪਬਲਿਕ ਮਨੀ, ਡੋਨੇਸ਼ਨਸ। ਜਿਹੜੀ ਗੁਰੂ ਦੀ ਗੋਲਕ ਆ ਉਹਨੂੰ ਸਾਰੀ ਨੂੰ ਇਹ ਪੋਲੀਟੀਕਲੀ ਯੂਜ਼ ਕਰਦੇ ਨੇ, ਔਰ ਉਹਦਾ ਨਤੀਜਾ ਇਹ ਹੈ ਕਿ ਸਾਡੇ ਧਰਮ ਵੱਲ ਤਾਂ ਧਿਆਨ ਹੀ ਨਹੀਂ ਹੈਗਾ ਬਿਲਕੁਲ। ਧਰਮ ਤਾਂ ਇਹਨਾਂ ਨੂੰ ਇੱਕ ਬਿਜ਼ਨਸ ਬਣ ਗਿਆ ਹੈਗਾ। ਦੇ ਡੋਂਟ ਵਾਂਟ ਟੂ ਫਲੋਰਿਸ਼ ਦੇਅਰ ਰਿਲੀਜਨ। ਪਰ ਜੇ ਵਨਸ ਅਗੇਨ ਡੈਵਲਸ ਐਡਵੋਕੇਟ ਵਾਲੀ ਗੱਲ ਕਿ ਧਰਮ ਦੀ ਜਿੱਥੇ ਫਿਰ ਪਰਿਭਾਸ਼ਾ ਆਉਂਦੀ ਹੈ, ਤਾਂ ਜੇ ਤੁਸੀਂ ਜਿਸ ਤਰੀਕੇ ਨਾਲ ਕਿਹਾ ਕਿ ਸਿੱਖ ਔਰ ਖਾਲਸਾ ਦੀ ਪਰਿਭਾਸ਼ਾ ਉਹ ਦੱਸਣ, ਔਰ ਉਹਦੇ ਵਿੱਚ ਜੇਕਰ ਇਹ ਦੋਨੇ ਵੱਖੋ ਵੱਖਰੀਆਂ ਪਰਿਭਾਸ਼ਾਵਾਂ, ਜੇ ਅਸੀਂ ਇਹਨੂੰ ਇੱਦਾਂ ਮੰਨ ਕੇ ਚੱਲਦੇ ਹਾਂ, ਤਾਂ ਫਿਰ ਉਹ ਤਾਂ ਕਹਿਣਗੇ ਕਿ ਅਸੀਂ ਤਾਂ ਖਾਲਸੇ ਦੀ ਪਰਿਭਾਸ਼ਾ ਦੇ ਨਾਲ ਖੜ੍ਹੇ ਹਾਂ। ਨੋ ਡਾਊਟ ਸਿੱਖ ਧਰਮ 'ਚ ਬਿਲੀਵ ਕਰਦੇ ਆ, ਲੇਕਿਨ ਉਹਦਾ ਜਿਹੜਾ ਨੈਕਸਟ ਸਟੈਪ ਹੈ ਕਿ ਖਾਲਸਾ ਸਜਣਾ ਜਾਂ ਅੰਮ੍ਰਿਤ ਛਕਣਾ, ਉਹ ਤਾਂ ਇੱਕ ਨੈਕਸਟ ਸਟੈਪ ਹੈ ਸ਼ਾਇਦ ਜਿਹਦੇ 'ਚ ਉਹ ਬਿਲੀਵ ਕਰ ਰਹੇ ਹੈ। ਦੇਖੋ, ਇਸ ਤਰ੍ਹਾਂ ਖੜ੍ਹਨਾ ਵੀ ਚਾਹੀਦਾ ਖਾਲਸੇ ਦੇ ਨਾਲ, ਔਰ ਖਾਲਸੇ ਨੂੰ ਹੀ ਅਡੋਪਟ ਕਰਨਾ ਚਾਹੀਦਾ। ਮੈਂ ਉਹਦੇ ਐਂਟੀ ਨਹੀਂ ਹੈਗਾ ਇਸ ਗੱਲ ਦੇ। ਬਟ ਅਗਰ ਤੁਸੀਂ ਸਿੱਖ ਨੂੰ ਹੀ ਖ਼ਤਮ ਕਰ ਦੋਗੇ ਤਾਂ ਖਾਲਸਾ ਤੁਹਾਡਾ ਬਾਹਰਲੇ ਧਰਮਾਂ 'ਚੋਂ ਆ ਕੇ ਉਹ ਕੀ ਜਿਹੜਾ ਉਹ ਬਣਿਆ ਹੋਇਆ ਸੀਗਾ, ਕੀ ਉਹਦਾ ਨਾਂ ਸੀ, ਮੈਂ ਨਾਂ ਭੁੱਲ ਗਿਆ, ਉਹ ਜੌਨ ਕੀ ਸੀਗਾ, ਉਹ ਬੰਬੇ ਤੋਂ ਆਇਆ ਸੀ ਜਿਹੜਾ, ਠੀਕ ਹੈ ਨਾ, ਉਹੇ ਜਿਹੇ ਬਣਨਗੇ ਖਾਲਸੇ। ਹੋਰ ਧਰਮਾਂ 'ਚੋਂ ਆ ਕੇ ਜਿਹੜੇ ਖਾਲਸੇ ਬਣਨਗੇ ਉਹ ਮਜ਼ਾਕ ਹੀ ਉਡਾਉਣਗੇ ਪੰਜਾਬ ਦਾ, ਆਪਣੇ ਸਿੱਖੀ ਦਾ। ਖਾਲਸਾ ਸਿੱਖੀ 'ਚੋਂ ਅਗਰ ਬਣਦਾ ਹੈਗਾ ਤਾਂ ਉਹਨੂੰ ਰੂਲਸ ਵੀ ਪਤਾ ਹੁੰਦੇ ਨੇ, ਉਹਨੂੰ ਪਤਾ ਹੁੰਦਾ ਕਿ ਮੇਰਾ ਧਰਮ ਹੈ। ਜਦੋਂ ਕਿਤੇ ਖਾਲਸੇ ਦੀ ਲੋੜ ਪਏਗੀ ਨਾ, ਜਾਂ ਭੀੜ ਪਏਗੀ ਸਾਡੀ ਕੌਮ 'ਤੇ, ਤਾਂ ਇਹ ਜਿਹੜੇ ਸਿੱਖ ਨੇ, ਸਹਿਜਧਾਰੀ ਸਿੱਖ ਕਹਿ ਲਓ ਚਾਹੇ ਸਿੱਖ ਕਹਿ ਲਓ, ਇਹੀ ਕਨਵਰਟ ਹੋਣਗੇ ਖਾਲਸੇ ਦੇ ਰੂਪ ਦੇ ਵਿੱਚ, ਔਰ ਹੁੰਦੇ ਵੀ ਆ। ਤੁਸੀਂ ਮੋਸਟਲੀ ਦੇਖ ਲਓ ਜਿਹੜੇ ਆਫਟਰ 50 ਮੋਸਟਲੀ ਲੋਕੀ ਬੈਪਟਿਜ਼ਮ ਅਡੋਪਟ ਵੀ ਕਰਦੇ ਆ, ਠੀਕ ਹੈ ਨਾ। ਤਾਂ ਇੱਕ ਅਵਸਥਾ ਹੈ। ਬਟ ਇਫ ਯੂ ਸੇ ਕਿ ਜਿਹੜੇ ਸਿੱਖ ਨੇ ਇਹ ਤਾਂ ਬਾਬੇ ਨਾਨਕ ਦੇ ਸਿੱਖ ਨੇ, ਤਾਂ ਸਾਡੇ ਸਿੱਖ ਹੀ ਨਹੀਂ, ਇਕੱਲਾ ਖਾਲਸਾ ਹੀ ਸਿੱਖ ਹੈ। ਡੈਫੀਨੇਸ਼ਨਾਂ ਤਾਂ ਤੁਸੀਂ ਬਦਲੀ ਜਾਂਦੇ ਹੋ ਸਿੱਖ ਦੀਆਂ। ਤੁਸੀਂ ਕਹਿੰਦੇ ਹੋ ਬੈਪਟਿਜ਼ਮ ਤੋਂ ਬਿਨਾਂ ਜਿਹੜੇ ਬਾਕੀ ਦੇ ਨੇ ਸਾਰੇ ਜਿਹੜੇ ਨੇ ਦੇ ਆਰ ਨੋਨ ਸਿੱਖ। ਦਿਸ ਇਜ਼ ਰੋਂਗ। ਤੁਸੀਂ ਪਤਿਤ ਕਹਿ ਕੇ ਨਕਾਰਦੇ ਹੋ, ਜਦ ਕਿ ਉਹ ਡੈਰੋਗੇਟਰੀ ਵਰਡ ਹੈ, ਠੀਕ ਹੈ ਨਾ। ਜਦ ਕਿ ਅੰਮ੍ਰਿਤ ਛਕ ਕੇ ਭੰਗ ਕਰਨ ਵਾਲਾ ਪਤਿਤ ਹੈ। ਜਿਹਨੇ ਅੰਮ੍ਰਿਤ ਛਕਿਆ ਹੋਇਆ, 5 ਕਕਾਰੀ ਹੋਇਆ, ਅਤੇ ਉਹ ਬਾਅਦ 'ਚ ਭਰਵੱਟੇ ਬਣਾਉਂਦਾ ਜਾਂ ਉਹ ਕੋਈ ਮਤਲਬ ਕੋਤਾਹੀ ਕਰਦਾ ਹੈਗਾ, ਬੱਜਰ ਕੁਰੈਤ ਕਰਦਾ, ਤਾਂ ਉਹ ਪਤਿਤ ਹੁੰਦਾ। ਸਹਿਜਧਾਰੀ ਜਾਂ ਕੋਈ ਸਿੱਖ ਜਿਹੜਾ ਉਹ ਪਤਿਤ ਨਹੀਂ ਹੁੰਦਾ ਹੈਗਾ। ਪਰ ਅਸੀਂ ਤਾਂ ਦੇਖਿਆ ਕਿ ਬਹੁਤ ਸਾਰੇ ਲੀਡਰ ਜਿਹੜੇ ਆ ਉਹ ਇਸ ਤਰੀਕੇ ਦੀਆਂ ਉਹਨਾਂ ਦੀਆਂ ਵੀਡੀਓਜ਼ ਵੀ ਨਿਕਲਦੀਆਂ ਰਹੀਆਂ, ਬਹੁਤ ਸਾਰੀਆਂ ਜਿਹੜੀਆਂ ਤੁਸੀਂ ਜਿਸ ਤਰੀਕੇ ਨਾਲ ਕਹੀਆਂ ਕਿ ਬੱਜਰ ਗਲਤੀਆਂ ਉਹਨਾਂ ਵੱਲੋਂ ਕੀਤੀਆਂ ਵੀ ਜਾਂਦੀਆਂ, ਬਟ ਐਟ ਦਾ ਐਂਡ ਮਾਫੀ ਵੀ ਦੇ ਦਿੱਤੀ ਜਾਂਦੀ ਹੈ। ਉਹਨਾਂ ਨੂੰ ਤਾਂ ਮਾਫੀ ਦੇ ਕੇ ਰੀਬੈਪਟਾਈਜ਼ ਕਰਨ ਲਈ ਰਸਤੇ ਖੁੱਲ੍ਹੇ ਹੋਏ ਆ, ਅਤੇ ਜਿਹੜੇ ਸਹਿਜਧਾਰੀ ਨੇ ਉਹਨਾਂ ਨੂੰ ਪਰਮਾਨੈਂਟਲੀ ਬਾਹਰ ਕੱਢਤਾ। ਉਹਨਾਂ ਦਾ ਰਸਤਾ ਵੀ ਕੋਈ ਨਹੀਂ ਕਿ ਮਾਫੀ ਮੰਗ ਲਓ ਤੁਸੀਂ। ਬਟ ਡੂ ਯੂ ਥਿੰਕ ਕਿ ਜਿਹੜਾ ਤੁਸੀਂ ਐਡੇ ਵੱਡੇ ਨੰਬਰ ਦੀ ਗੱਲ ਕਰ ਰਹੇ ਹੋ 85%, ਇਹ ਇਕੱਠੇ ਹੋਣਗੇ? ਬਿਲਕੁਲ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਸਮਝਾਉਣ ਦੀ। ਅਸੀਂ ਸਮਝਾ ਰਹੇ ਹਾਂ ਉਹਨਾਂ ਨੂੰ ਕਿ ਤੁਸੀਂ ਤਾਂ ਡੈਫੀਨੇਸ਼ਨ 'ਚ ਹੀ ਨਹੀਂ ਹੈਗੇ। ਕੱਲ੍ਹ ਨੂੰ ਹੌਲੀ ਹੌਲੀ ਦੇਖ ਲਓ, ਤੁਹਾਨੂੰ ਇਮੀਗ੍ਰੇਸ਼ਨ ਦੇ ਵਿੱਚ ਵੀ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਣੀ ਹੈ। ਸਮਵਨ ਇਨ UK ਹੀ ਗੇਵ ਐਨ ਇੰਟਰਵਿਊ, ਉਹਨੇ ਆਪਣੀ ਇਸ ਮੁੱਦੇ 'ਤੇ ਦੱਸਿਆ ਕਿ ਕੋਈ ਇਮੀਗ੍ਰੇਸ਼ਨ ਆਫਿਸਰ ਨੇ ਕਿਹਾ ਕਿ ਵੈਨ ਯੂ ਆਰ ਨੋਟ ਬੈਪਟਾਈਜ਼, ਤੁਹਾਡੇ ਦਮਾਲਾ ਨਹੀਂ ਬੰਨਿਆ, ਤੁਹਾਡੇ ਉਹ 5 ਕਕਾਰ ਨਹੀਂ ਪਈ, ਯੂ ਆਰ ਨੋਟ ਏ ਸਿੱਖ। ਅਤੇ ਅਸੀਂ ਆਪਣੇ ਆਪ ਨੂੰ ਸਿੰਘ ਲਿਖਦੇ ਹਾਂ। ਹੁਣ ਮੈਂ ਸਿੱਖ ਪਰਿਵਾਰ 'ਚ ਪੈਦਾ ਹੋਇਆ, ਮੇਰੇ ਦਾਦਾ ਦਾਦੀ ਨਾਨਾ ਨਾਨੀ ਸਾਰੇ ਅੰਮ੍ਰਿਤਧਾਰੀ ਸਿੰਘ ਸਨ। ਮੇਰੇ ਫਾਦਰ ਸਾਹਿਬ ਏਅਰਫੋਰਸ ਸੀਗੇ, ਉਹ ਨਹੀਂ ਰੱਖ ਸਕੇ ਰਹਿਤ, ਉਹਨਾਂ ਨੂੰ ਵਾਲ ਵੀ ਕਟਾਉਣੇ ਪਏ। ਅਤੇ ਉਹ ਕਿਉਂਕਿ ਕੋਈ ਲਾਈਫ ਇੱਦਾਂ ਦੀ ਸੀਗੀ, ਉਹਨਾਂ ਦੀ ਲਾਈਫ ਸਟਾਈਲ ਇੱਦਾਂ ਦਾ ਸੀ ਉੱਥੇ। ਅਤੇ ਆਫਟਰ ਦੈਟ ਅਸੀਂ ਨਹੀਂ ਅਡੋਪਟ ਕਰ ਸਕੇ ਬੈਪਟਿਜ਼ਮ। ਬਟ ਸਾਡੇ ਅੰਦਰੋਂ ਸਿੱਖੀ ਤਾਂ ਨਹੀਂ ਕੋਈ ਮਾਰ ਸਕਿਆ। ਅਸੀਂ ਅੱਜ ਕੌਮ ਨੂੰ ਇਕੱਠਿਆਂ ਕਰਨ ਦੀ ਗੱਲ ਕਰ ਰਹੇ ਹਾਂ, ਅਸੀਂ ਕੋਈ ਵੰਡ ਪਾਉਣ ਦੀ ਗੱਲ ਤਾਂ ਨਹੀਂ ਕਰ ਰਹੇ। ਵੰਡ ਤਾਂ ਇਹਨਾਂ ਦੀ ਪਾਈ ਹੋਈ ਆ। ਅਸੀਂ ਉਹ ਵੰਡ ਨੂੰ ਖ਼ਤਮ ਕਰਨ ਲਈ ਕਹਿੰਦੇ ਹਾਂ ਕਿ ਅਸੀਂ ਸਿੱਖ ਹੈ, ਸਾਨੂੰ ਬਾਹਰ ਨਾ ਕੱਢੋ। ਸਾਨੂੰ ਤਾਂ ਦੂਜੇ ਧਰਮ ਵਾਲੇ ਆਵਾਜ਼ਾਂ ਮਾਰਦੇ ਆ, ਪਰ ਅਸੀਂ ਕਹਿੰਦੇ ਨੋ, ਅਸੀਂ ਆਪਣਾ ਧਰਮ ਨਹੀਂ ਛੱਡਣਾ, ਇਹਨਾਂ ਤੋਂ ਸਰਟੀਫਿਕੇਟ ਨਹੀਂ ਲੈਣਾ। ਸਾਡੇ ਮਨ 'ਚ ਸਿੱਖੀ, ਅਸੀਂ ਪੈਦਾ ਸਿੱਖ ਧਰਮ 'ਚ ਹੋਏ ਹਾਂ। ਹੂ ਆਰ ਦੇ ਟੂ ਰਿਮੂਵ ਅਸ, ਬਟ ਦੇ ਆਰ ਖਾਲਸਾ, ਵੀ ਸੈਲਿਊਟ ਦੈਮ।
ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਪਰ ਹੁਣ ਇੱਕ ਲੈਵਲ ਤੇ ਜਾ ਕੇ ਜੇ ਅਦਾਲਤ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਤੁਸੀਂ ਕਿਹਾ ਕਿ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਕੋਈ ਨਾ ਕੋਈ ਜਿਹੜੀ ਗੱਲਬਾਤ ਹੈ ਸਾਹਮਣੇ ਆਏਗੀ, ਡੂ ਯੂ ਥਿੰਕ ਕਿ ਇਹੀ ਆਖਰੀ ਆਪਸ਼ਨ ਹੈ? ਕਿਤੇ ਵੀ ਕਮਿਊਨਿਟੀ ਬਹਿ ਕੇ ਨਹੀਂ ਗੱਲ ਕਰ ਸਕਦੀ, ਜਾਂ ਜਿਹੜੇ ਹੋਰ ਲੀਡਰ ਸਿੱਖ ਲੀਡਰ ਹੈ ਪੰਜਾਬ ਦੇ ਵਿੱਚ ਇਸ ਵੇਲੇ, ਕਿਉਂਕਿ ਅੱਜ ਮੈਂ ਸਿਰਫ ਪੰਥਕ ਸਿਆਸਤ ਦੀ ਗੱਲ ਕਰ ਰਿਹਾ, ਅੱਜ ਮੈਂ ਬਾਕੀ ਦੀ ਓਵਰਆਲ ਸਿਆਸਤ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਬਾਕੀ ਦੇ ਕੁਝ ਸੀਨੀਅਰ ਲੀਡਰਸ ਹੈਗੇ ਆ ਜਾਂ ਬਜ਼ੁਰਗ ਲੀਡਰ ਹੈਗੇ ਆ, ਕਿ ਉਹ ਕਿਤੇ ਬਿਠਾ ਕੇ ਕਿਸੇ ਚਿੰਤਨ ਦੇ ਵਿੱਚ ਇਹ ਗੱਲਬਾਤ ਨਹੀਂ ਕਰੀ ਜਾਣੀ ਚਾਹੀਦੀ ਹੈ। ਮੈਂ ਇਸੇ ਕਰਕੇ ਇਹਨਾਂ ਨੂੰ 3 ਚਿੱਠੀਆਂ ਲਿਖ ਚੁੱਕਿਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਿ ਦੇਖੋ ਸਾਡੀ ਸੁਪਰੀਮ ਕੋਰਟ ਸ਼੍ਰੀ ਅਕਾਲ ਤਖਤ ਸਾਹਿਬ ਹੈ। ਜੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਗੱਲ ਨੂੰ ਸੀਰੀਅਸਲੀ ਲਵੇ ਤਾਂ ਮੈਂ ਸਮਝਦਾ ਇੱਕ ਹੁਕਮਨਾਮਾ ਜਾਰੀ ਹੋਏ ਕਿ ਸਿੱਖ ਤੇ ਖਾਲਸਾ ਇਹਨਾਂ ਦਾ ਡਿਫਰੈਂਸ ਹੈ, ਔਰ ਸਾਰੇ ਸਿੱਖ ਹੈ। ਹੁਣ ਇੱਕ ਮੈਂ ਤੁਹਾਨੂੰ ਕੌਸ਼ਲ ਸਾਹਿਬ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਮਰਦਮਸ਼ੁਮਾਰੀ ਸੈਂਸਸ ਕਹਿੰਦੇ ਆ ਜਿਹਨੂੰ, ਉਹਦੇ 'ਚ ਇੱਕ ਕਾਲਮ ਹੁੰਦਾ ਕਿ ਤੁਸੀਂ ਕਿਸ ਧਰਮ ਨੂੰ ਬਿਲੋਂਗ ਕਰਦੇ ਹੋ, ਐਂਡ ਦੈਟਸ ਏ ਡੈਕਲੇਰੇਸ਼ਨ। ਮੇਰੇ ਕੋਲ ਆਏ ਫਰਜ਼ ਕਰੋ ਤਾਂ ਮੈਂ ਕਹਾਂਗਾ ਜੀ ਮੈਂ ਸਿੱਖ ਹਾਂ, ਤੁਹਾਡੇ ਕੋਲ ਆਉਂਦੇ ਤੁਸੀਂ ਕਹੋਗੇ ਮੈਂ ਹਿੰਦੂ ਹਾਂ। ਹੁਣ ਸੈਂਸਸ ਦੇ ਟਾਈਮ 'ਤੇ ਸਾਡੀ ਆਬਾਦੀ 2.25 ਕਰੋੜ ਦੇ ਕਰੀਬ ਚਲੀ ਜਾਂਦੀ ਹੈ ਕਿ ਜੀ ਪੰਜਾਬ ਦੇ ਵਿੱਚ ਇੰਡੀਆ 'ਚ 2.25 ਕਰੋੜ ਸਿੱਖ ਹੈ। ਪਰ ਜਦੋਂ ਆਈ ਗੱਲ ਵੋਟਿੰਗ ਰਾਈਟ ਫॉर SGPC, ਉੱਥੇ ਅਸੀਂ ਰਹਿ ਜਾਂਦੇ ਹਾਂ 25 ਤੋਂ 30 ਲੱਖ 50 ਲੱਖ। ਕਿੱਥੇ ਗਏ ਬਾਕੀ ਦੇ? ਨਹੀਂ, ਪਰ ਜਿਹੜੇ ਬੈਪਟਾਈਜ਼ ਸਿੱਖ ਹੈ ਜਾਂ ਜਿਹੜੇ ਉੱਥੇ ਵੋਟਾਂ ਪਾਉਣ ਜਾਂਦੇ, ਸਾਰਿਆਂ ਦੀ ਸੋਚ ਇੱਕੋ ਜਿਹੀ ਤਾਂ ਨਹੀਂ ਹੋ ਸਕਦੀ। ਬਹੁਤ ਸਾਰੇ ਇਹ ਵੀ ਸੋਚਦੇ ਹੋਣੇ ਕਿ ਭਾਈ ਸਹਿਜਧਾਰੀਆਂ ਨੂੰ ਵੀ ਨਾਲ ਲੈ ਕੇ ਚੱਲੋ। ਪਹਿਲਾਂ ਅਸੀਂ ਦੇਖ ਰਹੇ ਹਾਂ ਕਿ ਕਿੰਨੀਆਂ ਫ੍ਰਿਕਸ਼ਨਸ ਪੈ ਗਈਆਂ ਵਿਦਿਨ ਦ ਕਮਿਊਨਿਟੀ, ਕਿੰਨੇ ਲੋਕ ਜਿਹੜੇ ਉਹ ਹੌਲੀ, ਇਨਫੈਕਟ ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ ਦੇ ਵਿੱਚ ਵੀ ਲਿਖਿਆ ਸੀ ਕਿ ਇਕੱਲਾ ਜਿਹੜਾ ਪੰਥ ਹੈ ਇਕੱਲੇ ਤੁਹਾਡਾ ਥੋੜ੍ਹੀ ਹੈ। ਬਿਲਕੁਲ ਬਿਲਕੁਲ, ਉਹਨੇ ਬਹੁਤ ਕਲੀਅਰ ਕੀਤੀ ਉਸ ਗੱਲ ਦੇ ਵਿੱਚ। ਅਤੇ ਲੇਕਿਨ ਹੁਣ ਗੱਲ ਇੱਥੇ ਹੈ ਜੀ, ਜਿਹੜੇ ਕਸਟੋਡੀਅਨਸ ਆਫ ਦੀ ਰਿਲੀਜਨ ਨੇ ਇਸ ਵੇਲੇ, ਗੱਲ ਤਾਂ ਉਹਨਾਂ ਦੇ ਹੱਥ 'ਚ ਹੈ। SGPC ਹੈ, ਜਿਵੇਂ SGPC ਦੇ ਸਾਰੇ ਮੈਂਬਰਸ ਨੇ ਜਿਹੜੇ ਉਹ ਆਪਣੇ ਘਰਾਂ ਵੱਲ ਝਾਤ ਮਾਰ ਲੈਣ ਕਿ ਸਾਡੀ ਫੈਮਿਲੀਜ਼ ਦੇ ਵਿੱਚ ਕਿੰਨੇ ਕੁ ਮੈਂਬਰ ਨੇ ਜਿਹੜੇ ਬੈਪਟਾਈਜ਼ ਨੇ, ਜਾਂ ਸਾਡੇ ਰਿਸ਼ਤੇਦਾਰੀਆਂ 'ਚ ਕਿੰਨੇ ਕੁ ਮੈਂਬਰਸ ਨੇ ਜਿਹੜੇ ਬੈਪਟਾਈਜ਼ ਨੇ। ਜੇ ਉਹ ਇਹ ਗੱਲ ਨੂੰ ਸਮਝ ਜਾਣ ਕਿ ਇਹ ਸਾਡੇ ਹੀ ਨੇ ਨਾ। ਪਰ ਬੈਪਟਾਈਜ਼ ਹੋਣਾ ਠੀਕ ਹੈ, ਬੈਪਟਾਈਜ਼ ਹੋਣਾ ਜ਼ਰੂਰੀ ਹੈ, ਪਰ ਡੋਂਟ ਯੂ ਥਿੰਕ ਕਿ ਬੈਪਟਾਈਜ਼ ਹੋਣ ਦੇ ਨਾਲ ਪ੍ਰੈਕਟਿਸ ਕਰਨੀ ਵੀ ਜ਼ਰੂਰੀ ਹੈ? ਕਿਉਂਕਿ ਦੇਰ ਆਰ ਸੋ ਮੈਨੀ ਪੀਪਲ, ਜਿਹੜੇ ਮੈਂ ਵੀ ਕੁਝ ਲੋਕਾਂ ਨੂੰ ਜਾਣਦਾ ਜਿਹੜੇ ਬੈਪਟਾਈਜ਼ ਹੈਗੇ, ਉਹਨਾਂ ਦੇ ਪਰਿਵਾਰ ਬੈਪਟਾਈਜ਼ ਹੈਗੇ ਆ, ਲੇਕਿਨ ਕਈ ਹੈਗੇ ਜਿਹੜੇ ਪ੍ਰੈਕਟਿਸ ਨਹੀਂ ਕਰਦੇ। ਬਾਣਾ ਉਹਨਾਂ ਨੇ ਪਾਇਆ ਹੋਇਆ ਲੇਕਿਨ ਪ੍ਰੈਕਟਿਸ ਨਹੀਂ ਕਰਦੇ, ਕੇਵਲ ਦਿਖਾਵੇ ਵਾਸਤੇ ਰੱਖੀ ਹੋਈ ਆ। ਇਨਫੈਕਟ ਇੱਕ ਬਹੁਤ ਵੱਡੇ ਲੀਡਰ ਜਿਹੜੇ ਸ਼ਹਿਰ ਤੋਂ ਮੈਂ ਆਉਂਦਾ, ਉਹਨਾਂ ਦੇ ਬੇਟੇ ਬਾਰੇ ਅਕਸਰ ਗੱਲ ਕਹੀ ਜਾਂਦੀ ਸੀ ਕਿ ਹੈ ਤਾਂ ਇਹ ਬੈਪਟਾਈਜ਼ਡ ਲੇਕਿਨ ਗਲਤ ਰਾਹ 'ਤੇ ਤੁਰਿਆ ਹੋਇਆ, ਲੇਕਿਨ ਇਹਨੂੰ ਬਚਾਉਂਦਾ ਵੀ ਉਹੀ ਬਾਣਾ ਪਿਆ ਕਿ ਆਮ ਲੋਕ ਛੇਤੀ ਕਿਤੇ ਸਵਾਲ ਨਹੀਂ ਕਰਦੇ। ਦੇਖੋ ਮਿਸਯੂਜ਼ ਹੈ ਇਹ ਮਿਸਯੂਜ਼ ਤਾਂ ਕਿਤੇ ਨਹੀਂ ਰੋਕਿਆ ਜਾ ਸਕਦਾ। ਇਹਨੂੰ ਤੁਸੀਂ ਬਾਉਂਡ ਨਹੀਂ ਹੈਗੇ ਤੁਸੀਂ ਉਹਨੂੰ ਰੋਕਣ ਵਾਸਤੇ। ਇਟਸ देयर ਪਰਸਨਲ ਲਾਈਫ, ਯੂ ਕੈਨੋਟ ਪੁੱਟ ਐਨੀ ਪ੍ਰੈਸ਼ਰ ਲਾਈਕ ਦੈਟ ਔਨ ਦੈਮ। ਇਹ ਤਾਂ ਕਿਸੇ ਵੀ ਕਿਸੇ ਵੀ ਵਿਅਕਤੀ 'ਤੇ ਹੋ ਸਕਦਾ ਹੈ। ਹਰ ਧਰਮ 'ਚ ਇਹੋ ਜਿਹਾ ਕੁਛ ਚੱਲਦਾ ਹੈ। ਇਹ ਕੋਈ ਸਾਡੇ ਧਰਮ ਦੇ ਵਿੱਚ ਇਕੱਲੀ ਗੱਲ ਨਹੀਂ ਹੈ, ਪਰ ਐਟ ਲਾਰਜ ਅਸੀਂ ਅਗਰ ਗੱਲ ਕਰੀਏ ਤਾਂ ਬਹੁ ਗਿਣਤੀ ਜਿਹੜੇ ਸਾਡੇ ਖਾਲਸਾ ਨੇ, ਸਿੱਖ ਨੇ, ਜਿਹੜੇ ਬੈਪਟਾਈਜ਼ਡ ਵੀ ਨੇ ਨਾ, ਉਹ ਵੀ ਇਹ ਗੱਲ ਨੂੰ ਮਹਿਸੂਸ ਕਰਦੇ ਆ। ਕਿਉਂਕਿ ਜਦੋਂ ਮੈਂ ਉਹਨਾਂ ਨਾਲ ਡਿਸਕਸ ਕਰਦਾ ਇਸ ਮੁੱਦੇ 'ਤੇ ਕਿ ਅਸੀਂ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤ ਨੂੰ ਅਸੀਂ ਜੇ ਕਹਿੰਦੇ ਹਾਂ ਕਿ ਇਹ ਸਿੱਖ ਨਹੀਂ ਹਨ ਅਤੇ ਇਕੱਲੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਨੂੰ ਸਿੱਖ ਮੰਨਦੇ ਹਾਂ, ਤਾਂ ਸਾਡੀ ਆਬਾਦੀ ਕਿੰਨੀ ਕੁ ਰਹਿ ਜਾਏਗੀ ਅਤੇ ਕੀ ਇਹ ਗਲਤ ਹੈ ਜਾਂ ਸਹੀ ਹੈ? ਤਾਂ ਉੱਥੇ ਉਹ ਮਹਿਸੂਸ ਕਰਦੇ ਆ ਕਿ SGPC ਨੇ ਜੋ ਕੀਤਾ ਹੈ ਗਲਤ ਕੀਤਾ ਹੈਗਾ। ਦਿਸ ਵਾਜ਼ ਓਨਲੀ ਅ ਪੋਲੀਟੀਕਲ ਮੂਵ, ਓਨਲੀ ਇੱਕ ਪਰਿਵਾਰ ਨੂੰ ਕਾਬਜ਼ ਕਰਾਉਣਾ ਸੀ। ਟੌੜਾ ਸਾਹਿਬ ਇਹਨਾਂ ਤੋਂ ਲੈਂਦੇ ਹੀ ਨਹੀਂ ਸੀਗੇ ਅਤੇ ਟੌੜਾ ਸਾਹਿਬ ਨੂੰ ਰਿਮੂਵ ਕਰਨ ਦੀ ਖਾਤਰ ਇਹਨਾਂ ਨੇ ਇਹ ਸਾਰਾ ਕੁਛ ਕੀਤਾ ਅਤੇ 300 ਸਾਲਾ ਮਨਾਇਆ ਸੀ ਉਸ ਟਾਈਮ 'ਤੇ। ਉਦੋਂ ਵੀ ਇਹਨਾਂ ਨੇ ਮਤਲਬ ਸਾਰੀ ਇਹ ਡਰਾਮੇਬਾਜ਼ੀ ਕੀਤੀ ਸੀ। ਬਟ ਫॉर ए ਪਰਸਨਲ ਗੇਨ ਆਫ ਵਨ ਫੈਮਿਲੀ ਦੀ ਕਮਿਊਨਿਟੀ ਸ਼ੁੱਡ ਨਾਟ ਸਫਰ। ਮੈਂ ਅਜੇ ਪੰਜਾਬ ਦੀ ਸਿਆਸਤ ਦੇ ਆਲੇ ਦੁਆਲੇ ਰਹਿਣਾ। ਤੁਸੀਂ ਐਜ਼ ਅ ਪ੍ਰੈਜ਼ੀਡੈਂਟ ਆਫ ਜਿਹੜੀ ਸਹਿਜਧਾਰੀ ਸਿੱਖ ਪਾਰਟੀ ਹੈ, ਤੁਹਾਡਾ ਬੰਦੀ ਸਿੰਘਾਂ ਦਾ ਕੀ ਸਟੈਂਡ ਹੈ? ਕਿਉਂਕਿ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਉਹ ਪੰਜਾਬ ਦੀ ਪੰਥਕ ਸਿਆਸਤ ਦਾ ਇੱਕ, ਜਿਹਨੂੰ ਕਿਹਾ ਜਾਂਦਾ ਕਿ ਵਨ ਆਫ ਦਾ ਕੀ ਇਸ਼ੂ ਹੈ। ਦੇਖੋ ਸਮੀਰ ਜੀ, ਐਜ਼ ਪਰ ਲਾਅ ਜਦੋਂ ਕੋਈ ਬੰਦਾ ਆਪਣੀ ਲਾਈਫ ਟਾਈਮ ਜਿਹੜੀ ਉਹਦੀ ਇੰਪ੍ਰਿਜ਼ਨਮੈਂਟ ਦਾ ਟਾਈਮ ਪੀਰੀਅਡ ਹੈਗਾ ਲੀਗਲੀ ਉਹ ਭੁਗਤ ਲੈਂਦਾ ਹੈ। ਔਰ ਅੱਜ ਬੰਦੀ ਸਿੰਘ ਸਾਡੇ ਉਸ ਤੋਂ 3-3, 4-4 ਗੁਣਾ ਜ਼ਿਆਦਾ ਸਜ਼ਾ ਭੁਗਤ ਚੁੱਕੇ ਨੇ। ਉਹ ਇੱਕ ਟਾਈਮ ਸੀਗਾ ਜਦੋਂ ਬਹਾ 'ਚ ਬਹਿ ਗਏ ਔਰ ਉਸ ਟਾਈਮ ਉਹਨਾਂ ਤੋਂ ਗਲਤੀਆਂ ਹੋ ਗਈਆਂ। ਦੇ ਹੈਵ ਟੇਕਨ ਦੀ ਪਨਿਸ਼ਮੈਂਟ। ਅੱਜ ਉਹ ਵਿਚਾਰੇ ਬਜ਼ੁਰਗ ਹੋ ਗਏ ਨੇ ਜੇਲ੍ਹਾਂ ਦੇ ਵਿੱਚ। ਕਿੰਨੀ ਕੁ ਲਾਈਫ ਉਹਨਾਂ ਦੀ? ਕਿਸੇ ਦੀ 10 ਸਾਲ ਹੋਊ, ਕਿਸੇ ਦੀ 5 ਸਾਲ ਹੋਊਗੀ, ਇਸ ਤੋਂ ਜ਼ਿਆਦਾ ਨਹੀਂ ਹੋਊ। ਗੌਰਮੈਂਟ ਕੋਲ ਏਜੰਸੀਜ਼ ਨੇ, ਜਦੋਂ ਕਿਸੇ ਨੂੰ ਛੱਡਦੇ ਨੇ, ਪੈਰੋਲ 'ਤੇ ਛੱਡਦੇ ਨੇ, ਅਤੇ ਉਸ ਟਾਈਮ ਉਹ ਪਿੱਛੇ ਏਜੰਸੀਜ਼ ਲਾ ਕੇ ਚੈੱਕ ਕਰ ਸਕਦੇ ਨੇ ਕਿ ਬੰਦਾ ਦੁਬਾਰਾ ਤਾਂ ਨਹੀਂ ਉਸ ਲਾਈਨ 'ਤੇ ਜਾ ਰਿਹਾ। ਅਗਰ ਜਾ ਰਿਹਾ ਤਾਂ ਉਹਨੂੰ ਦੁਬਾਰਾ ਫਿਰ ਅੰਦਰ ਕਰ ਦਿਓ। ਅਤੇ ਦੇਰ ਇਜ਼ ਅ ਪ੍ਰੋਵੀਜ਼ਨ ਆਫ ਲਾਅ। ਔਰ ਇਸੇ ਤਰ੍ਹਾਂ ਤੁਸੀਂ ਦੇਖ ਲਓ ਜਿਵੇਂ ਇਹਨਾਂ ਨੇ ਸਰਸੇ ਵਾਲੇ
ਉਹਨੂੰ ਸੱਚੇ ਸੌਦੇ ਵਾਲੇ ਬਾਬੇ ਨੂੰ, ਉਹਨੂੰ ਇਹਨਾਂ ਨੇ ਪੇਰੋਲ ਦੇ ਦਿੰਦੇ ਨੇ, ਅਤੇ ਹੋਰ ਵੀ ਕਈ ਨੇ ਜਿਹੜੇ ਪੇਰੋਲ 'ਤੇ ਬਾਹਰ ਆਉਂਦੇ ਨੇ। ਅਤੇ ਅਗਰ ਸਾਡੇ ਬੰਦੀ ਸਿੰਘਾਂ ਨੂੰ ਪੇਰੋਲ ਮਿਲਦੀ ਹੈ ਤਾਂ ਇਹਦੇ 'ਚ ਕੋਈ ਨੁਕਸਾਨ ਨਹੀਂ ਹੈਗਾ, ਔਰ ਇਹ ਇੱਕ ਕਮਿਊਨਿਟੀ ਜਿਹੜੀ ਹੈ ਇਹਨਾਂ ਦਾ ਥੈਂਕਫੁਲ ਹੋਏਗੀ। ਬਟ ਅਨਫੋਰਚੂਨੇਟਲੀ ਇੱਥੇ ਗੱਲ ਕੀ ਹੈ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਸੂਬੇ ਦੀਆਂ ਸਰਕਾਰਾਂ, ਓਨਸ ਲਾਈਜ਼ ਔਨ ਦੈਮ। ਇੱਕ ਸਟੇਟ ਜਿਹੜੀ ਫੈਡਰਲ ਗਵਰਨਮੈਂਟ ਤੇ ਨਹੀਂ ਜਾਂਦਾ, ਸੈਂਟਰਲ ਗਵਰਨਮੈਂਟ ਤੇ ਨਹੀਂ, ਦੋਨਾਂ ਤੇ ਹੀ ਹੈ, ਬਟ ਲੇਕਿਨ ਮੇਨ ਓਨਸ ਲਾਈਜ਼ ਔਨ ਦੀ ਸਟੇਟ ਗਵਰਨਮੈਂਟ। ਸਟੇਟ ਗਵਰਨਮੈਂਟ ਨੇ ਸ਼ਿਓਰਿਟੀ ਦੇਣੀ ਹੁੰਦੀ ਹੈ ਸੈਂਟਰਲ ਗਵਰਨਮੈਂਟ ਨੂੰ। ਓਕੇ, ਸ਼ਿਓਰਿਟੀ ਦੇਣੀ ਥੋੜਾ ਹੁੰਦੀ ਹੈ। ਸਾਨੂੰ ਸਮਝਾਓ ਕਿ ਕੀ ਵਾਟ ਇਜ਼ ਦਾ ਪ੍ਰੋਸੈਸ। ਜਿਹੜੀ ਸੈਂਟਰਲ ਗਵਰਨਮੈਂਟ ਹੈ ਉਹਨਾਂ ਨੇ ਇਹਨਾਂ ਨੂੰ ਦੇਣਾ ਹੁੰਦਾ, ਮੇਨ ਫੈਸਲਾ ਉਹਨਾਂ ਨੇ ਲੈਣਾ ਛੱਡਣ ਦਾ, ਹੋਮ ਮਿਨਿਸਟਰੀ ਨੇ, ਠੀਕ ਹੈ ਨਾ। ਅਤੇ ਜਿਹੜੀ ਸਟੇਟ ਗਵਰਨਮੈਂਟ ਹੈ ਇਹਨੇ ਇੱਥੋਂ ਰੈਕਮੈਂਡ ਕਰਨਾ ਹੁੰਦਾ, ਔਰ ਇਹਨੇ ਇਹ ਸ਼ਿਓਰਿਟੀ ਵੀ ਦੇਣੀ ਹੁੰਦੀ ਆ ਕਿ ਅਗਰ ਇਹ ਅਸੀਂ ਜ਼ਿੰਮੇਵਾਰ ਹਾਂ ਇਹਦੇ, ਯਾਨੀ ਕਹਿਣ ਤੋਂ ਪੰਜਾਬੀ 'ਚ ਆਪਾਂ ਗੱਲ ਕਰਦੇ ਹਾਂ ਦੇਸੀ ਲਫ਼ਜ਼ਾਂ 'ਚ, ਜਿਹੜੀ ਸਭ ਦੇ ਸਮਝ ਪੈ ਜੇ, ਵੀ ਸਾਡੀ ਸੂਬਾ ਸਰਕਾਰ ਨੇ ਜ਼ਿੰਮੇਵਾਰੀ ਲੈਣੀ ਹੁੰਦੀ ਆ ਕਿ ਜੀ ਇਹ ਬੰਦੇ ਜਿਹੜੇ ਨੇ ਨਿਰਦੋਸ਼ ਨੇ ਜਾਂ ਇਹਨਾਂ ਨੇ ਆਪਦੀਆਂ ਸਜ਼ਾਵਾਂ ਭੁਗਤ ਲੀਆਂ, ਤੁਸੀਂ ਹੁਣ ਇਹਨਾਂ ਨੂੰ ਛੱਡ ਦਿਓ, ਅਸੀਂ ਜ਼ਿੰਮੇਵਾਰ ਹਾਂ, ਇਹ ਕੁਛ ਨਹੀਂ ਕਰਨਗੇ। ਉਹ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੀਆਂ ਸਰਕਾਰਾਂ? ਰਾਜਨੀਤੀ ਕਰਦੀਆਂ ਨੇ। ਜਦੋਂ ਤਾਂ ਹੁੰਦੀ ਆ ਇਲੈਕਸ਼ਨ, ਬੰਦੀ ਸਿੰਘਾਂ ਦਾ ਮੁੱਦਾ ਚੱਕ ਲੈਂਦੀਆਂ ਨੇ, ਲੇਕਿਨ ਜਦੋਂ ਸੈਂਟਰ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਸਾਨੂੰ ਜ਼ਿੰਮੇਵਾਰੀ ਲਓ, ਤਾਂ ਕਹਿਣਗੇ ਅਸੀਂ ਜ਼ਿੰਮੇਵਾਰ ਨਹੀਂ ਜੀ, ਇਹ ਹੱਥ ਖੜੇ ਕਰ ਜਾਂਦੇ ਨੇ। ਅਗਰ ਇਹ ਜ਼ਿੰਮੇਵਾਰੀ ਲੈਣ, 10 ਦਿਨ ਦਾ ਕੰਮ ਹੈ, 10 ਦਿਨ ਦੇ ਵਿੱਚ ਸਾਰੇ ਬੰਦੀ ਸਿੰਘ ਬਾਹਰ ਹੋਣਗੇ, ਨੋਟ ਮੋਰ ਦੈਨ 10 ਡੇਜ਼। ਸਮੀਰ ਸਾਹਿਬ, ਇਹਦਾ ਰੀਜ਼ਨ ਕੀ ਹੈ? ਸਾਡੀਆਂ ਗੌਰਮੈਂਟ ਸੁਹਿਰਦ ਨਹੀਂ ਹਨ, ਸਿਰਫ ਪੋਲੀਟਿਕਸ ਕਰਦੀਆਂ ਨੇ। ਜਦੋਂ ਪਾਵਰ 'ਚ ਹੁਣ ਬਾਦਲ ਨੇ, ਅਕਾਲੀ ਦਲ ਹੈ, 25 ਸਾਲ ਤਾਂ ਤੁਸੀਂ ਰਾਜ ਕੀਤਾ ਵਾ, ਉਦੋਂ ਤਾਂ ਤੁਸੀਂ ਬੰਦੀ ਸਿੰਘਾਂ ਨੂੰ ਛਡਾਇਆ ਨਹੀਂ। ਹੁਣ ਫਿਰ ਬੰਦੀ ਸਿੰਘਾਂ ਦਾ ਮਸਲਾ ਆਊਗਾ, ਸਭ ਤੋਂ ਪਹਿਲਾਂ ਇਹ ਮੂਹਰੇ ਹੋ ਜਾਂਦਾ ਝੰਡੇ ਚੱਕ ਕੇ, ਦੇਸੇ ਬੰਦੀ ਸਿੰਘ ਛੱਡੋ। ਸਰਕਾਰਾਂ ਚਿੱਠੀਆਂ ਲਿਖ ਦੇਣਗੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਲੋਕਾਂ ਨੂੰ ਬੇਵਕੂਫ ਬਣਾਉਣ ਲਈ। ਅੱਛਾ, ਦੂਜੇ ਪਾਸੇ ਮੈਂ ਇੱਕ ਹੋਰ ਚੀਜ਼ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇ ਮੈਂ ਬੈਪਟਾਈਜ਼ਡ ਸਿੱਖਸ ਵਾਲੇ ਪਾਸੇ ਜਾਣਾ ਜਾਂ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਜਾਣਾ, ਕਿ ਜਿਹੜਾ ਉਹ 15% ਜਿਹੜਾ ਤੁਸੀਂ ਦੱਸਿਆ ਕਿ ਉਹ ਸਿੱਖ ਹੈਗੇ ਆ ਜਿਹੜੇ ਬੈਪਟਾਈਜ਼ਡ ਹੈਗੇ ਆ, ਉਹਨਾਂ 'ਚ ਖਾਸ ਤੌਰ ਦੇ ਉੱਤੇ ਜਿਹੜੀ ਅਲਾਈਨਮੈਂਟ ਬੇਸ਼ੱਕ ਅਕਾਲੀ ਦਲ ਦੇ ਨਾਲ ਵੀ ਹੋਏਗੀ, ਲੇਕਿਨ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਵੀ ਹੈ, ਢੀਂਡਸਾ ਸਾਹਿਬ ਵਾਲੀ ਪਾਰਟੀ ਦੇ ਨਾਲ ਵੀ ਹੈ, ਜਿਹੜੀ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਹੋਣਾ ਨੇ ਬਣਾਈ ਹੈ ਉਸ ਪਾਰਟੀ ਦੇ ਨਾਲ ਵੀ ਹੈ। ਸੋ ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਦੇਖਦੇ ਹਾਂ ਤਾਂ ਫਿਰ ਤਾਂ ਵਿਦਨ ਜਿਹੜੀ ਉਹ ਇੱਕ ਗਰੁੱਪ ਹੈ ਉਹ ਵੀ ਤਾਂ ਵੰਡਿਆ ਹੀ ਹੋਇਆ ਕਿਤੇ ਨਾ ਕਿਤੇ। ਉਹਨਾਂ 'ਚ ਆਪਸੀ ਫਿਰ ਏਕਤਾ ਕਿਉਂ ਨਹੀਂ? ਔਰ ਉਹਨਾਂ 'ਚ ਵੀ ਕੀ ਗਰਮ ਦਲੀ ਅਤੇ ਨਰਮ ਦਲੀ ਹੈਗੇ ਆ? ਬਿਲਕੁਲ ਤੁਹਾਡੀ ਗੱਲ ਸਹੀ ਹੈ। ਉਹਨਾਂ ਦਾ ਵੀ ਰੌਲਾ ਜਿਹੜਾ ਨਾ ਗੋਲਕ ਤੇ ਕਬਜ਼ੇ ਦਾ ਹੀ ਚੱਲਦਾ ਪਿਆ। ਸੋ ਇਹਦਾ ਧਰਮ ਨਾਲ ਕੋਈ ਲੈਣਾ ਨਾ, ਇਹਨਾਂ ਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਵੀ ਜਿਵੇਂ ਹੁਣ ਅੰਮ੍ਰਿਤਪਾਲ ਆਇਆ ਸੀਗਾ, ਅੰਮ੍ਰਿਤਪਾਲ ਨੇ ਸਟਾਰਟ ਬਹੁਤ ਸੋਹਣਾ ਕੀਤਾ ਸੀਗਾ, ਔਰ ਅਸੀਂ ਖੁਸ਼ ਸੀਗੇ ਇਸ ਗੱਲ 'ਤੇ ਵੀ ਯਾਰ ਇੱਕ ਚਲੋ ਮੁੰਡਾ ਉੱਠਿਆ ਔਰ ਇਹ ਨਸ਼ੇ ਛਡਾਉਣ ਵਾਸਤੇ ਸਟੈਪ ਚੁੱਕ ਰਿਹਾ, ਅਤੇ ਸ਼ਾਇਦ ਸਾਡੀ ਯੂਥ ਡਰ ਦੇ ਮਾਰੇ ਨਸ਼ਾ ਛੱਡ ਜੇ ਐਂਡ ਆਲ। ਅਲਟੀਮੇਟਲੀ ਉਹਨੂੰ ਵੀ ਮਿਸਗਾਈਡ ਕਰਨ ਵਾਲੇ ਆ ਗਏ, ਉਹਦੇ ਨਾਲ ਬੰਦੂਕਾਂ ਵਾਲੇ ਇਹੋ ਜਿਹੇ ਲਾਤੇ, ਹੋਰ ਐਡਵਾਈਜ਼ਰ ਇਹੋ ਜਿਹੇ ਲੱਗ ਗਏ ਜਿਹੜੇ ਉਹਨੂੰ ਖਾਲਿਸਤਾਨ ਵਾਲੇ ਪਾਸੇ ਨੂੰ ਤੋਰ ਕੇ ਬੈਠ ਗਏ, ਔਰ ਉਹਨੂੰ ਗੁਰੂ ਸਾਹਿਬ ਨੂੰ ਲੈ ਕੇ ਹੀ ਉਹ ਕਹਿ ਲਓ ਥਾਣਿਆਂ 'ਤੇ ਕਬਜ਼ੇ ਕਰਨ ਤੁਰ ਪਿਆ। ਅਤੇ ਉਹ ਚੀਜ਼ਾਂ ਜਿਹੜੀਆਂ ਸੀ ਉਹਨਾਂ ਨੂੰ ਜਿਹੜੀਆਂ ਮਾਰ ਗਈਆਂ, ਔਰ ਅੱਜ ਉਹਦਾ ਸੰਤਾਪ ਹੰਢਾ ਰਹੇ ਨੇ, ਅਤੇ ਅਨਫੋਰਚੂਨੇਟ ਗੱਲ ਹੈ। ਬਟ ਸਹੀ ਗੱਲ ਤਾਂ ਇਹ ਹੈ ਕਿ ਸਾਰਿਆਂ ਦਾ ਫੋਕਸ SGPC 'ਤੇ ਹੁੰਦਾ ਕਿ ਜੀ ਜਿਹੜਾ SGPC 'ਤੇ ਕਬਜ਼ਾ ਹੈ ਉਹ ਪੰਥਕ 'ਤੇ ਰਹਿ, ਬਾਕੀ ਕੋਈ ਪੰਥਕ ਨਹੀਂ। ਹੁਣ ਜਿਵੇਂ ਅਕਾਲੀ ਦਲ ਹੈ, ਤੁਸੀਂ ਕਦੇ ਸੁਣਿਆ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ ਜਿਹੜੀ ਕਿ ਇਲੈਕਸ਼ਨ ਕਮਿਸ਼ਨ ਤੋਂ ਰਜਿਸਟਰਡ ਹੋਵੇ, ਜਿਹਨੂੰ ਚੋਣ ਕਮਿਸ਼ਨ ਕਹਿੰਦਾ ਕਿ ਧਰਮ ਦੇ ਨਾਂ 'ਤੇ ਤਾਂ ਮੈਂ ਕੋਈ ਪਾਰਟੀ ਵੀ ਨਹੀਂ ਰਜਿਸਟਰਡ ਕਰਨੀ ਹੁਣ ਅੱਗੋਂ ਤੋਂ, ਅਤੇ ਨਾਲ ਉਹ ਕਹਿੰਦਾ ਹੈ ਕਿ ਜਦੋਂ ਇਲੈਕਸ਼ਨ ਆਉਂਦਾ ਕਿ ਤੁਸੀਂ ਧਾਰਮਿਕ ਜਗ੍ਹਾ ਨੂੰ ਵਰਤ ਨਹੀਂ ਸਕਦੇ ਇਲੈਕਸ਼ਨਾਂ ਦੇ ਟਾਈਮ 'ਤੇ, ਇਟਸ ਵਾਇਲੇਸ਼ਨ ਆਫ ਦ ਕੋਡ ਆਫ ਕੰਡਕਟ ਆਫ ਦ ਇਲੈਕਸ਼ਨਸ। ਅਤੇ ਉਹ ਅੱਜ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਟਿੱਪਣੀਆਂ ਕਰ ਰਹੇ ਨੇ ਅਤੇ ਕਿ ਜੀ ਭਰਤੀ ਉੱਥੋਂ ਸਟਾਰਟ ਕਰਾਈ। ਵਾਟ ਏ ਮਤਲਬ ਮੌਕਰੀ। ਤੁਸੀਂ ਇਲੈਕਸ਼ਨ ਕਮਿਸ਼ਨ ਵੀ ਮੈਂ ਹੈਰਾਨ ਹਾਂ ਕਿ ਉਹ ਉਸ ਪਾਰਟੀ ਨੂੰ ਸ਼ਾਇਦ ਕਹਿ ਰਹੇ ਨੇ ਕਿ ਉਹਨੂੰ ਸਿੰਬਲ ਦੇਣ ਨੂੰ ਤਿਆਰ ਬੈਠਾ ਕਿ ਜੀ ਇਹ ਅਸਲੀ ਪੰਥਕ ਇਹ ਹੈ, ਠੀਕ ਹੈ ਨਾ। ਦੇ ਆਰ ਹਾਰਪਿੰਗ ਔਨ ਇਟ। ਉਹ ਰੌਲਾ ਪਾ ਰਹੇ ਨੇ ਕਿ ਜੀ ਸਿੰਬਲ ਅਸੀਂ ਲਵਾਂਗੇ। ਮਤਲਬ ਮੇਰਾ ਕਹਿਣ ਤੋਂ ਭਾਵ ਇਹ ਹੈ ਸਮੀਰ ਸਾਹਿਬ, ਰਿਲੀਜਨ ਜਿਹੜਾ ਹੈਗਾ ਉਹਨੂੰ ਵੱਖਰਾ ਰਹਿਣਾ ਚਾਹੀਦਾ। ਰਿਲੀਜਨ ਨੂੰ ਜੋ ਤੁਸੀਂ ਪੋਲੀਟਿਕਸ ਦੇ ਵਿੱਚ ਵਾੜਦੇ ਹੋ, ਤੁਸੀਂ ਰਿਲੀਜਨ ਨੂੰ ਬਦਨਾਮ ਕਰਦੇ ਹੋ। ਹਾਲਾਂਕਿ ਸਾਡੇ ਗੁਰੂਆਂ ਨੇ ਤਾਂ ਮੀਰੀ ਪੀਰੀ ਦੀ ਗੱਲ ਕੀਤੀ ਹੈ ਕਿ ਧਰਮ ਜਿਹੜਾ ਹੈਗਾ ਉਹ ਰਾਜਨੀਤੀ ਜਿਹੜੀ ਉਹਨੂੰ, ਜਿਵੇਂ ਅਕਾਲ ਤਖਤ ਸਾਹਿਬ ਸਾਡੀ ਰਾਜਨੀਤਿਕ ਇੱਕ ਤਰ੍ਹਾਂ ਦਾ ਮੰਨੀ ਗਈ ਹੈ, ਪ੍ਰਤੀਕ ਬਣ ਗਿਆ, ਫੋਰਸ ਬਿਹਾਈਂਡ ਦੀ ਪੋਲੀਟਿਕਸ ਮੰਨੀ ਗਈ ਹੈ। ਬਟ ਅਨਫੋਰਚੂਨੇਟਲੀ ਅੱਜ ਉਲਟ ਹੋ ਰਿਹਾ ਹੈਗਾ। ਨਹੀਂ, ਪਰ ਕੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਇਹ ਕਰ ਰਹੀ ਹੈ, ਜਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਕਰ ਰਹੀ ਹੈ ਔਰ ਬਾਕੀ ਦੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਵੱਖਰੇ ਵੱਖਰੇ ਵਿੰਗ ਉਹ ਵੀ ਇਹੀ ਕਰ ਰਹੇ ਹੈ? ਇਜ਼ ਦੈਟ ਓਨਲੀ ਬਾਦਲ ਪਰਿਵਾਰ ਹੂ ਇਜ਼ ਰਿਸਪੋਂਸੀਬਲ, ਜਾਂ ਕਿ ਬਾਕੀ ਵੀ ਇੱਦਾਂ ਹੀ
ਨਹੀਂ, ਇਹਦੇ 'ਚ ਮੈਂ ਇਕੱਲੇ ਬਾਦਲ ਪਰਿਵਾਰ ਨੂੰ ਦੋਸ਼ੀ ਨਹੀਂ ਠਹਿਰਾਉਂਦਾ ਹੈਗਾ। ਇਹ 'ਚ ਸਾਰੇ ਹੀ ਨੇ, ਸਾਰੇ ਇਸ ਤਰ੍ਹਾਂ ਨੇ ਕਿ ਹੁਣ ਜਿਵੇਂ ਸਾਡੇ ਸਹਿਜਧਾਰੀ ਸਿੱਖ ਪਾਰਟੀ ਦੇ ਨਾਲ ਕਿਸੇ ਦੀ ਸਮਝੌਤੇ ਦੀ ਗੱਲ ਕਰ ਲਓ ਵੀ ਚਲੋ ਜੀ ਆਓ ਆਪਾਂ ਇਕੱਠੇ ਹੋਈਏ, ਤਾਂ ਉੱਥੇ ਉਹਨਾਂ ਦੇ ਵਿੱਚ ਇੱਕੋ ਜਾਂਦੇ ਪੰਥਕ ਵੋਟ ਖਰਾਬ ਹੋ ਜੂਗੀ ਸਾਡੀ। ਢੀਂਡਸਾ ਸਾਹਿਬ ਨੇ ਵੀ ਕੀਤਾ ਸੀ ਕੁਛ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਸੀਗਾ, NDA ਦੇ ਪਾਰਟ ਬਣ ਗਏ ਇਹ 22 ਦੇ ਵਿੱਚ। ਅਸੀਂ ਵੀ ਖੜੇ ਕਰਤੇ ਕੈਂਡੀਡੇਟ, ਸਾਨੂੰ ਬਿਠਾਉਣ ਵਾਸਤੇ ਇਹਨਾਂ ਨੇ ਸਾਡੇ ਘਰੇ ਤਾਂ BJP ਦੀ ਮਿਨਿਸਟਰ ਭੇਜ ਦਿੱਤੀ ਕਿ ਜੀ ਨਹੀਂ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਹੁਣ ਸਾਡੇ ਨਾਲ ਬਾਦਲਾਂ ਦਾ ਤੋੜ ਵਿਛੋੜਾ ਹੋ ਗਿਆ, ਸਾਨੂੰ ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡਾ ਮਸਲਾ ਸੌਰਟ ਆਊਟ ਕਰਾਂਗੇ। ਅਤੇ ਉਸ ਤੋਂ ਬਾਅਦ ਜਦੋਂ ਇਲੈਕਸ਼ਨਾਂ ਦੇ ਵਿੱਚ ਅਸੀਂ ਕਿਹਾ ਵੀ ਸਾਡੀ ਪਾਰਟੀ ਨੂੰ NDA ਦਾ ਪਾਰਟ ਬਣਾਓ, ਤਾਂ ਉਹੀ ਢੀਂਡਸਾ ਸਾਹਿਬ ਨੇ ਡਿੱਕਾ ਪਾਤਾ, ਕਹਿੰਦੇ ਜੀ ਜੇ ਸਹਿਜਧਾਰੀ ਨਾਲ ਲੈ ਲੈ ਪੰਥਕ ਵੋਟ ਨਹੀਂ ਪੈਣੀ, ਜਦ ਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਨਹੀਂ, ਪਰ ਮੈਂ ਐਮ ਸਰਪ੍ਰਾਈਜ਼ ਵਿਦ ਵਨ ਫੈਕਟ ਕਿ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਪਾਰਟੀ ਦੀ ਸਰਕਾਰ ਸੀ, BJP ਭਾਈਵਾਲ ਸੀ। BJP ਹਾਲਾਂਕਿ ਆਪਣੇ ਆਪ ਨੂੰ ਕਹਿੰਦੇ ਤਾਂ ਨਹੀਂ, ਲੇਕਿਨ ਮੂਲ ਰੂਪ ਸਿੰਧੂ ਪਾਰਟੀ ਹੈ, ਜਿਹੜਾ ਪੰਜਾਬ ਦੇ ਵਿੱਚ ਮੋਸਟਲੀ ਜਿਹੜਾ ਇੱਕ ਤਬਕਾ ਵਪਾਰੀ ਤਬਕਾ ਹੈ, ਨਾਟ ਆਲ ਹਿੰਦੂਜ਼, ਉਹ BJP ਨੂੰ ਕਈ ਐਸੀਆਂ ਰਾਈਡਿੰਗਸ ਹੈ, ਕਈ ਐਸੀਆਂ ਕੌਂਸਟੀਚੁਐਂਸੀਆਂ ਜਿੱਥੇ ਡਟ ਕੇ ਵੋਟ ਪਾਉਂਦੇ ਆ। ਉਹ ਅੰਮ੍ਰਿਤਸਰ ਦੇ ਵਿੱਚ ਵੀ ਹੈਗੀਆਂ, ਉਹ ਲੁਧਿਆਣੇ 'ਚ ਵੀ ਹੈਗੀਆਂ, ਉਹ ਜਲੰਧਰ 'ਚ ਵੀ ਹੈਗੀਆਂ, ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਹੈਗੀਆਂ। ਲੇਕਿਨ ਜੇ ਉਹ BJP ਦੇ ਨਾਲ ਸਮਝੌਤਾ ਕਰ ਸਕਦੇ ਆ ਤਾਂ ਸਹਿਜਧਾਰੀ ਸਿੱਖ ਪਾਰਟੀ ਨਾਲ ਕਿਉਂ ਨਹੀਂ ਸਮਝੌਤਾ ਕਰ ਸਕਦੇ? ਬਿਲਕੁਲ, ਦੇਖੋ ਫॉर ਪੋਲੀਟੀਕਲ ਪਾਵਰ ਗੇਨ ਵਾਸਤੇ ਉਹ ਲੋਕ ਕਰਦੇ ਆ, ਔਰ ਇੱਕ ਬਹੁਤ ਵਧੀਆ ਸੈਕੂਲਰ ਬੌਂਡ ਸੀਗਾ BJP ਤੇ ਅਕਾਲੀ ਦਲ ਦਾ। ਅਤੇ ਅਸੀਂ ਹੁਣ ਇਹੀ ਕਰ ਰਹੇ ਹਾਂ ਕਿ ਅਸੀਂ ਜਿਹੜਾ ਸਿੱਖ ਵੈਕਿਊਮ ਪੰਜਾਬ ਦੇ ਵਿੱਚ ਕ੍ਰੀਏਟ ਹੋਇਆ, ਉਹਦੇ 'ਚ ਸਹਿਜਧਾਰੀ ਸਿੱਖ ਪਾਰਟੀ ਬਹੁਤ ਵੱਡਾ ਰੋਲ ਪਲੇ ਕਰ ਰਹੀ ਹੈ। ਤੁਹਾਨੂੰ ਅਪਰੋਚ ਕਰ ਰਹੀਆਂ ਪਾਰਟੀਜ਼? ਹੈ ਜੀ, ਤੁਹਾਨੂੰ ਅਪਰੋਚ ਕਰ ਰਹੀਆਂ ਪਾਰਟੀਜ਼ ਕਿ ਆਓ ਇਕੱਠੇ ਹੋ ਕੇ ਕਰੀਏ? ਅਸੀਂ ਇਹਨਾਂ ਨੂੰ ਕਹਿ ਰਹੇ ਕਿ ਇਕੱਠੇ ਹੋਵੋ। ਕਿਹੜੀਆਂ ਪਾਰਟੀਆਂ? ਮੈਂ ਤਾਂ ਸਾਰੀਆਂ ਪਾਰਟੀਜ਼ ਨੂੰ ਕਹਿੰਦਾ ਪੰਜਾਬ ਦੇ ਵਿੱਚ ਕਿ ਤੁਸੀਂ ਇਕੱਠੇ ਹੋਵੋ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ, ਜਿਹੜੀ ਸੈਂਟਰ ਦੀ ਪਾਰਟੀ ਆ ਉਹਦੇ ਨਾਲ ਰਲ ਕੇ ਸਰਕਾਰ ਬਣਾਓ। ਪਰ ਕਾਂਗਰਸ ਕਿਉਂ ਇਸ ਗੱਲ ਨੂੰ ਮੰਨੇਗੀ ਜਾਂ BJP? ਕਾਂਗਰਸ ਦੇਖੋ, ਕਾਂਗਰਸ ਇਜ਼ ਏ ਨੈਸ਼ਨਲ ਪਾਰਟੀ, ਉਹ ਨਹੀਂ ਇਹਦੇ 'ਚ ਇਨਵੋਲਵ ਹੁੰਦੀ, ਉਹ ਆਪਣਾ ਸੈਕੂਲਰ ਫਰੰਟ ਉਹਨਾਂ ਦਾ ਅਲੱਗ ਹੈ। ਬਟ ਜਿਹੜੀਆਂ ਸੇਮ ਇਜ਼ ਵਿਦ BJP, ਸੇਮ ਇਜ਼ ਵਿਦ ਆਮ ਆਦਮੀ ਪਾਰਟੀ। ਪਰ ਲੇਕਿਨ BJP ਫਿਰ ਵੀ ਇਸ ਗੱਲ 'ਤੇ ਆਉਂਦੀ ਹੈ ਕਿ ਉਹ ਪੰਜਾਬ ਦੇ ਵਿੱਚ ਕੋਈ ਨਾ ਕੋਈ ਖੇਤਰੀ ਪਾਰਟੀ ਜਾਂ ਖੇਤਰੀ ਚਿਹਰਾ ਭਾਲ ਰਹੇ ਆ, ਜਿਹਦੇ 'ਚ ਉਹ ਚਾਹੁੰਦੇ ਆ ਕਿ ਪੰਜਾਬ ਦਾ ਜਿਹੜਾ ਲੋਕਲ ਪੋਲੀਟੀਕਲ ਵੈਕਿਊਮ ਹੈਗਾ ਉਹ ਸਾਡੇ ਨਾਲ ਜੁੜ ਜਾਵੇ ਅਤੇ ਅਸੀਂ ਸਰਕਾਰ ਬਣਾ ਸਕੀਏ। ਉਹ ਤਾਂ ਬਹੁਤ ਹੱਥ ਪੱਲੇ ਮਾਰ ਰਹੀ ਹੈ BJP ਇਸ ਗੱਲ ਵਾਸਤੇ। ਤਾਂ ਪਰ ਕੀ ਇਹ ਜਿਹੜੇ ਤੁਸੀਂ ਵੈਕਿਊਮ ਦੀ ਗੱਲ ਕੀਤੀ ਹੈ ਕਿ ਵਿਦਿਨ ਦਾ ਸਹਿਜਧਾਰੀ ਜਿਹੜਾ ਗਰੁੱਪ ਹੈ ਜਾਂ ਜਿਹੜਾ ਤੁਸੀਂ 85% ਲੋਕੀ ਕਹਿ ਰਹੇ ਹੋ, ਕੀ ਉਹ ਕਿਸੇ ਮੌਕੇ ਦੀ ਉਡੀਕ 'ਚ? ਅਸੀਂ ਵਾਚ ਕਰ ਰਹੇ ਹਾਂ, ਵੀ ਆਰ ਵਾਚਿੰਗ ਦੇਅਰ ਪੋਲੀਟਿਕਸ। ਅੱਜ ਪੋਲੀਟਿਕਸ ਪੰਜਾਬ ਦੀ ਇੰਨੀ ਕੁ ਗੰਦਲੀ ਹੋ ਗਈ ਹੈ, ਇੱਕ ਦੂਸਰੇ ਦੇ ਉੱਤੇ ਦੂਸ਼ਣਬਾਜ਼ੀ, ਚਿੱਕੜਬਾਜ਼ੀ, ਕੋਈ ਡਿਵੈਲਪਮੈਂਟ ਦੀ ਗੱਲ ਹੀ ਨਹੀਂ ਕਰ ਰਿਹਾ ਹੈਗਾ। ਪਰਚੇਬਾਜ਼ੀਆਂ ਚੱਲ ਪਈਆਂ ਹੈਗੀਆਂ, FIR ਰਜਿਸਟਰ ਹੋ ਜਾਂਦੀਆਂ ਨੇ, ਕਤਲੇਆਮ ਹੋ ਰਹੇ ਨੇ, ਗੁੰਡਾਗਰਦੀਆਂ ਚੱਲ ਪਈਆਂ, ਜਿਹੜਾ ਬੰਦਾ ਜ਼ਿਆਦਾ ਬੋਲਦਾ ਉਹਨੂੰ ਮਰਡਰ ਕੀਤਾ ਜਾਂਦਾ ਉਹਦਾ, ਜਾਂ ਹੋਰ। ਇਹ ਇੱਕ ਬਹੁਤ ਵੱਡਾ ਦੁਖਾਂਤ ਹੈ। ਲਾਅ ਐਂਡ ਆਰਡਰ ਸਿਚੁਏਸ਼ਨ ਪੰਜਾਬ ਦੀ ਵਧੀਆ ਨਹੀਂ ਹੈਗੀ, ਔਰ ਈਵਨ ਜਿਹੜੀ ਇਕਨੋਮਿਕਲ ਫਾਈਨੈਂਸ਼ੀਅਲ ਪੋਜੀਸ਼ਨ ਹੈ ਪੰਜਾਬ ਦੀ, ਉਹ ਵੀ ਖਤਰੇ 'ਚ ਹੀ ਹੈਗੀ ਆ। ਅਤੇ ਬੇਸ਼ੱਕ ਭਗਵੰਤ ਮਾਨ ਜੀ ਨੇ ਬਹੁਤ ਵੱਡੀ ਇੱਕ ਸੋਚ ਦੇ ਨਾਲ ਇਹ ਪਾਰਟੀ ਖੜੀ ਕਰਕੇ ਕਹਿ ਲਓ ਆਪਣੀ ਪੰਜਾਬ 'ਚ ਸਰਕਾਰ ਬਣਾਈ ਸੀ, ਔਰ NRIs ਨੇ ਸਭ ਤੋਂ ਜ਼ਿਆਦਾ ਇਹਦੀ ਸਪੋਰਟ ਕੀਤੀ ਸੀ ਇੱਥੋਂ। ਪਰ ਉਹ ਜਿਹੜਾ ਬਦਲਾਅ ਦੀ ਗੱਲ ਕੀਤੀ ਗਈ ਸੀ, ਉਹ ਬਦਲਾਅ ਸਾਹਮਣੇ ਨਜ਼ਰ ਨਹੀਂ ਆਇਆ, ਬਿਕੋਜ਼ ਅਨਫੋਰਚੂਨੇਟਲੀ ਕੁਛ ਇਹਨਾਂ ਦਾ ਐਕਸਪੀਰੀਅੰਸ ਨਹੀਂ ਸੀਗਾ, ਕੁਛ ਇਹਨਾਂ ਦੇ ਉੱਪਰ ਜਿਹੜੀ ਬਾਹਰੀ ਦਿੱਲੀ ਵਾਲਿਆਂ ਦਾ ਦਬਦਬਾ ਬਣ ਗਿਆ। ਅੱਜ ਵੀ ਪੰਜਾਬ ਦੇ ਵਿੱਚ ਦਿੱਲੀ ਵਾਲੇ ਕੁਝ ਅਨਕਨਸਟੀਟਿਊਸ਼ਨਲ ਪੋਸਟਾਂ ਬਣਾ ਕੇ ਬੈਠੇ ਹੋਏ ਨੇ। ਪੰਜਾਬ ਦਾ ਜਿਹੜਾ ਫੰਡ ਹੈ ਉਹਨਾਂ ਨੂੰ ਐਜ਼ ਏ ਤਨਖਾਹ, ਐਜ਼ ਏ ਪਰਕਸ ਅਵੇਲ ਹੋ ਰਿਹਾ ਹੈਗਾ, ਮਿਲ ਰਿਹਾ ਹੈਗਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਸਾਡੇ ਪੰਜਾਬ ਦਾ ਦੁਖਾਂਤ ਹੈ। ਅਸੀਂ ਵੇਟ ਕਰ ਰਹੇ ਹਾਂ ਕਿ ਸਮਾਂ ਆਏਗਾ, ਲੋਕ ਇਸ ਗੱਲ ਤੋਂ ਜਾਣੂ ਨੇ, ਸਾਨੂੰ ਕਿਸੇ ਦੇ ਬਾਰੇ ਬੋਲਣ ਦੀ ਲੋੜ ਨਹੀਂ ਪੈਣੀ। ਅਸੀਂ ਸਿਰਫ ਆਪਣੀ ਗੱਲ ਕਰਾਂਗੇ ਕਿ ਅਸੀਂ ਕੀ ਕਰਾਂਗੇ, ਵਾਟ ਵੀ ਕੈਨ ਡੂ, ਸਾਨੂੰ ਉਹ ਕਹਿਣਾ ਚਾਹੀਦਾ। ਸਾਡੇ ਅੰਦਰ ਕੀ ਪੋਟੈਂਸ਼ੀਅਲ ਹੈ, ਬੜੀ ਸੁਹਿਰਦਤਾ ਦੇ ਨਾਲ ਅਸੀਂ ਸੀਰੀਅਸਨੈਸ ਭਾਲਦੇ ਹਾਂ ਪੰਜਾਬ ਦੀ ਰਾਜਨੀਤੀ 'ਚ। ਮਿਮਿਕਰੀ ਨਹੀਂ ਚਾਹੀਦੀ ਸਾਨੂੰ। ਪਰ ਡਾਕਟਰ ਰਾਣੂ, ਜਿਹੜੇ ਇਸ ਵੇਲੇ ਵੋਟਰ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਵੋਟਰ ਹੈ, ਜਿਹੜੇ ਕਾਂਗਰਸ ਦੇ ਵੋਟਰ ਹੈ, BJP ਦੇ ਵੋਟਰ ਹੈ, ਖਾਸ ਤੌਰ 'ਤੇ ਸਹਿਜਧਾਰੀ ਸਿੱਖ ਜਿਹੜੇ ਵੋਟਰ ਹੈ, ਉਹ ਕਿਉਂ ਜੁੜਨਗੇ ਤੁਹਾਡੀ ਪਾਰਟੀ ਨਾਲ, ਜਦ ਕਿ ਉੱਧਰ ਉਹਨਾਂ ਨੂੰ ਐਸਾ ਲੱਗਦਾ ਹੈ ਕਿ ਭਾਈ ਇਹ ਤਾਂ ਆਲਰੇਡੀ ਟਰਾਈਡ ਐਂਡ ਟੈਸਟਡ ਪਾਰਟੀਜ਼ ਹੈ, ਔਰ ਤੁਹਾਡੀ ਪਾਰਟੀ ਪੋਲੀਟੀਕਲ ਸਪੈਕਟਰਮ ਦੇ ਵਿੱਚ ਤਾਂ ਇਟਸ ਵੈਰੀ ਨਿਊ। ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅਸੀਂ ਇਸ ਪੋਲੀਟੀਕਲ ਫੀਲਡ ਦੇ ਵਿੱਚ ਅਸੀਂ ਨਿਊ ਹੋਵਾਂਗੇ, ਬਟ ਜੋ ਸਾਡਾ ਏਜੰਡਾ ਹੈ, ਅਸੀਂ ਪੰਜਾਬ ਦੇ ਲਈ ਕੀ ਕਰ ਸਕਦੇ ਹਾਂ, ਜਦੋਂ ਅਸੀਂ ਉਹ ਦੱਸਾਂਗੇ। ਅਸੀਂ ਐਜੂਕੇਸ਼ਨ ਦਾ ਆਪਣਾ ਜਿਹੜਾ ਹੈਗਾ ਰੋਡ ਮੈਪ ਦੇਵਾਂਗੇ, ਅਸੀਂ ਹੈਲਥ ਦਾ ਰੋਡ ਮੈਪ ਦੇਵਾਂਗੇ, ਅਸੀਂ ਜੌਬਸ ਦੀ ਜਿਹੜੀ ਹੈਗੀ ਹੈ ਰੋਡ ਮੈਪ ਦੇਵਾਂਗੇ, ਅਸੀਂ ਸਿਕਿਉਰਿਟੀ ਦਾ ਰੋਡ ਮੈਪ ਦੇਵਾਂਗੇ, ਵਾਟ ਇਜ਼ ਏ ਸੋਸ਼ਲ ਸਿਕਿਉਰਿਟੀ, ਉਹਦਾ ਰੋਡ ਮੈਪ ਦੇਵਾਂਗੇ। ਤਾਂ ਓਬਵੀਅਸ ਹੈ ਕੰਪੈਰੀਜ਼ਨ ਤਾਂ ਹੋਊਗਾ ਨਾ, ਆਖਿਰ ਕੰਪੈਰੀਜ਼ਨ ਤਾਂ ਹੋਊਗਾ। ਸਾਡੀ ਪਾਰਟੀ ਦੇ ਵਿੱਚ ਸੂਝਵਾਨ, ਪੜ੍ਹੇ ਲਿਖੇ, ਸੀਰੀਅਸ ਲੋਕ ਹੋਣਗੇ,
ਅਸੀਂ ਜ਼ਿੰਮੇਵਾਰ ਵਿਅਕਤੀਆਂ ਨੂੰ ਮੂਹਰੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਮਿਮਿਕਰੀਆਂ ਨਹੀਂ ਕਰਾਂਗੇ, ਅਸੀਂ ਝੂਠੇ ਵਾਅਦੇ ਨਹੀਂ ਕਰਾਂਗੇ। ਜੋ ਸਾਡਾ ਮੈਨੀਫੈਸਟੋ ਹੋਏਗਾ, ਅਗਰ ਅਸੀਂ ਮੈਨੀਫੈਸਟੋ ਤੋਂ ਡਿਨਾਈ ਕਰਾਂਗੇ ਕੱਲ੍ਹ ਨੂੰ, ਤਾਂ ਅਸੀਂ ਸਜ਼ਾ ਦੇ ਹੱਕਦਾਰ ਹੋਵਾਂਗੇ। ਅਸੀਂ ਇਸ ਤਰ੍ਹਾਂ ਦਾ ਕਾਨੂੰਨ ਲਿਆਉਣ ਦੀ ਗੱਲ ਕਰਾਂਗੇ। ਅਸੀਂ ਆਪਣੀ ਨੌਜਵਾਨੀ ਨੂੰ ਨਸ਼ਿਆਂ ਤੋਂ ਕਿਸ ਤਰੀਕੇ ਨਾਲ ਰੀਹੈਬਲੀਟੇਟ ਕਰਨਾ। ਅੱਜ ਨਸ਼ਾ ਮੁਕਤ ਕਰ ਲਓ, ਨਸ਼ਾ ਬੰਦ ਕਰ ਲਓ, ਇਹ ਨਹੀਂ ਹੈਗੀ ਗੱਲ। ਨਸ਼ਾ ਤਾਂ ਤੁਹਾਨੂੰ ਜਦੋਂ ਖਰੀਦਦਾਰ ਮਾਰਕੀਟ 'ਚ ਆਏਗਾ ਤਾਂ ਉਹ ਚੀਜ਼ ਵਿਕੇਗੀ, ਪਰ ਅੱਜ ਉਹਨਾਂ ਨੂੰ ਰੀਹੈਬਲੀਟੇਟ ਕਿਵੇਂ ਕਰਨਾ। ਕੋਈ ਬੱਚਾ ਨਸ਼ੇ 'ਤੇ ਲੱਗ ਗਿਆ, ਉਹ 24 ਘੰਟੇ ਵਿਹਲਾ ਰਹਿੰਦਾ ਸੀ ਤਾਂ ਉਹ ਨਸ਼ੇ 'ਤੇ ਲੱਗ ਗਿਆ। ਅੱਜ ਤੁਸੀਂ ਉਹਨੂੰ ਨਸ਼ਾ ਦੇਣਾ ਬੰਦ ਕਰਤਾ, ਕਮਰੇ 'ਚ ਬੰਦ ਕਰਤਾ, ਉਹ ਇਲਾਜ ਆ ਉਹਦਾ? ਨਹੀਂ। ਤੁਸੀਂ ਦਵਾਈਆਂ ਨਾਲ, ਗੋਲੀਆਂ ਨਾਲ, ਅਬਿਪ੍ਰਿਨੋਰਫਿਨ, ਨਲੋਕਸਿਨ ਗੋਲੀ ਲਾਤੀ, ਅਸੀਂ ਸਟੇ ਕਰਾਈ ਹੋਈ ਹੈ ਕੋਰਟ 'ਚੋਂ, ਔਰ ਉਹ ਗੋਲੀ ਜਿਹੜੀ ਹੈ ਫੀਮ ਦੀ ਸੱਤ ਤੋਂ ਬਣੀ ਗੋਲੀ ਹੈ, ਜਿਹੜੀ ਕਿ ਬੰਦੇ ਨੂੰ ਨਮਰਦ ਵੀ ਕਰਦੀ ਹੈ, ਕਿਡਨੀਆਂ ਵੀ ਖਰਾਬ ਕਰਦੀ ਹੈ। ਹੁਣ ਉਹ ਗੋਲੀ ਦੇ ਨਾਲ ਤੁਸੀਂ ਸੋਚਦੇ ਹੋ ਵੀ ਨਸ਼ਾ ਖਤਮ ਹੋ ਗਿਆ? ਨੋ। ਉਹ ਬੱਚਿਆਂ ਨੂੰ ਤੁਸੀਂ ਕੁਝ ਸਮੇਂ ਲਈ ਤਾਂ ਦੇ ਸਕਦੇ ਹੋ, ਪਰ ਉਹਨਾਂ ਨੂੰ ਰੀਹੈਬ ਕਿਵੇਂ ਕਰੋਗੇ? ਉਹਨਾਂ ਨੂੰ ਡਾਇਵਰਟ ਕਰਨਾ ਪਏਗਾ, ਉਹਨਾਂ ਨੂੰ ਕੰਮ ਦੇਣਾ ਪਏਗਾ, ਉਹਨਾਂ ਦਾ ਧਿਆਨ ਵਟਾਉਣਾ ਪਏਗਾ। ਕੰਮ ਤਾਂ ਤੁਹਾਡੇ ਕੋਲ ਹੈ ਨਹੀਂ। ਤੁਸੀਂ ਉਹ ਬੱਚਿਆਂ ਨੂੰ ਤੁਸੀਂ ਬਸ ਗੋਲੀਆਂ ਦੇ ਕੇ ਕਮਰਿਆਂ 'ਚ ਬੰਦ ਕਰਕੇ ਨਹੀਂ ਉਹਨਾਂ ਨੂੰ ਠੀਕ ਕਰ ਸਕਦੇ। ਤੁਹਾਡੇ ਕੋਲ ਰੋਡ ਮੈਪ ਹੀ ਹੈ ਨਹੀਂ ਉਸ ਚੀਜ਼ ਦਾ। ਡਾਕਟਰ ਰਾਣੂ, ਕੀ ਜਿਹੜੇ ਵਿਦੇਸ਼ਾਂ 'ਚ ਸਿੱਖ ਰਹਿ ਰਹੇ ਹੈ, NRI ਸਿੱਖ ਹੈ ਜਾਂ ਜਿਹੜੇ ਫੋਰਨ ਨੈਸ਼ਨਲ ਸਿੱਖ ਹੈ, ਪੰਜਾਬ ਦੀ ਪੋਲਿਟਿਕਸ 'ਤੇ ਕਿੰਨਾ ਦਾ ਪ੍ਰਭਾਵ ਹੈ ਜਦੋਂ ਇਹ ਉੱਥੇ ਇਲੈਕਸ਼ਨ ਹੁੰਦੇ ਆ? ਕਿਸ ਕਿਸਮ ਦਾ ਇਹਨਾਂ ਦੀ ਕਾਲਸ ਦਾ ਇੰਪੈਕਟ ਜਿਹੜਾ ਉਹ ਪੈਂਦਾ ਉੱਥੇ ਦੇ ਵੋਟਰ 'ਤੇ? ਦੇਖੋ, ਜੋ ਮੈਂ ਪਰਸਨਲ ਸਮਝਦਾ ਨਾ, ਕਿਉਂਕਿ ਮੈਂ ਜੁੜਿਆ ਹੋਇਆ NRIs ਦੇ ਨਾਲ, ਮੇਰੇ ਬਹੁਤ ਦੋਸਤ ਨੇ NRI, ਔਰ ਮੈਂ ਜੋ ਉਹਨਾਂ ਦਾ ਦਰਦ ਦੇਖਦਾ, ਹੁਣ ਮੈਂ ਕੈਨੇਡਾ ਆਉਂਦਾ, ਹੋਰ ਕਿਤੇ ਜਾਂਦੇ ਹਾਂ, UK ਜਾਂਦੇ ਹਾਂ, ਤਾਂ ਮੈਂ ਜੋ ਉਹਨਾਂ ਦਾ ਦਰਦ ਦੇਖਦਾ ਪੰਜਾਬ ਦੀ ਖਾਤਰ, ਉਹ ਬਹੁਤ ਮਤਲਬ ਰੋਣਾ ਆ ਜਾਂਦਾ, ਕਿਉਂਕਿ ਉਹ ਬਹੁਤ ਪਿਆਰ ਕਰਦੇ ਨੇ। ਸਾਡੇ ਸਿੰਗਰਸ ਵੀ ਮੋਸਟਲੀ NRIs ਦੀ ਸਪੋਰਟ ਨਾਲ ਹੀ ਉੱਪਰ ਉੱਠਦੇ ਨੇ। ਅਤੇ NRIs ਤਾਂ ਇੱਕ ਪੰਜਾਬ ਲਈ ਵਰਦਾਨ ਨੇ। ਮੈਂ ਤਾਂ ਇਹ ਕਹਾਂਗੇ ਕਿ ਇਹ ਮਤਲਬ ਪੰਜਾਬ ਨੂੰ ਖੜਾ ਹੀ NRIs ਕਰ ਰਹੇ ਨੇ। ਅਦਰਵਾਈਜ਼ ਪੰਜਾਬ ਤਾਂ 2 ਮਿੰਟ ਦਾ ਕੰਮ ਹੈ। ਜਿਹੜਾ ਅੱਜ ਪੰਜਾਬ ਜਿੱਥੇ ਤੱਕ ਹੁਣ ਵੀ ਖੜਾ ਨਾ, ਇਹ NRIs ਦੇ ਸਿਰ 'ਤੇ ਹੀ ਖੜਾ ਹੈ, ਕਿਉਂਕਿ NRIs ਨਾ ਉੱਥੋਂ ਰੂਟ ਤੋਂ ਉੱਠ ਕੇ ਆਏ ਹੋਏ ਨੇ ਇੱਥੇ। ਜੜ੍ਹਾਂ ਇਹਨਾਂ ਦੀਆਂ ਪੰਜਾਬ 'ਚ ਨੇ, ਦਰਦ ਇਹਨਾਂ ਦੇ ਪੰਜਾਬ 'ਚ ਨੇ, ਲੇਕਿਨ ਇਹ ਤਾਂ ਹੀ ਇੱਥੇ ਤੜਫਦੇ ਨੇ ਬੈਠੇ। ਦੇਖੋ, ਤੁਸੀਂ ਆ ਗਏ ਇੱਥੇ, ਤੁਸੀਂ ਐਸਟੈਬਲਿਸ਼ ਕਰ ਲਿਆ ਆਪਣਾ ਕੰਮ ਕਾਰ, ਤੁਸੀਂ ਕੀ ਲੈਣਾ ਪੰਜਾਬ ਤੋਂ? ਤੁਸੀਂ ਅੱਜ ਮੇਰਾ ਪੋਡਕਾਸਟ ਕਰਕੇ ਕਰਨਾ ਕੀ ਸੀਗਾ? ਤੁਸੀਂ ਅੱਜ ਦਰਦ ਤੁਹਾਡੇ ਅੰਦਰ ਸੀਗਾ, ਤੁਸੀਂ ਕਿਹਾ ਵੀ ਰਾਣੂ ਸਾਹਿਬ ਆਪਾਂ ਕਰਨਾ ਹੈ ਅਤੇ ਆਪਾਂ ਜ਼ਰੂਰ ਪੰਜਾਬੀਆਂ ਨੂੰ ਨਾ ਮਤਲਬ ਜਾਗਰੂਕ ਕਰਨਾ। ਅਤੇ ਉਹ ਜਾਗਰੂਕਤਾ NRIs ਹੀ ਕਰ ਰਹੇ ਨੇ, ਫੰਡਿੰਗ ਵੀ NRI ਕਰ ਰਹੇ ਨੇ। ਅਤੇ ਦੈਟਸ ਵਾਈ ਮੈਂ ਇਹ ਫੀਲ ਕਰਦਾ ਕਿ NRIs ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਜਿੰਨੀਆਂ ਵੀ ਸਰਕਾਰਾਂ ਪਿਛਲੀਆਂ ਬਣੀਆਂ ਨੇ ਹੁਣ ਤੱਕ, ਜਿੰਨੇ ਵੀ ਮਤਲਬ ਕਹਿ ਲਓ ਪੰਜਾਬ ਦੇ ਵੱਡੇ ਕੰਮ ਹੋਏ ਨੇ ਜਾਂ ਕੋਈ ਸੋਸ਼ਲ ਵਰਕ ਵੀ ਹੋਏ ਨੇ, ਉੱਥੇ NRIs ਦਾ ਬਹੁਤ ਅਹਿਮ ਰੋਲ ਰਿਹਾ ਹੈਗਾ। ਅੱਛਾ, ਹੁਣ ਸਾਨੂੰ ਇਹ ਦੱਸੋ ਕਿ ਜ਼ਮੀਨੀ ਤੌਰ 'ਤੇ ਪੰਜਾਬ ਦੇ ਮਸਲੇ ਕੀ ਹੈ? ਇੱਕ ਆਵਾਜ਼ ਉੱਠਦੀ ਹੈ ਕਿ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ, ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਲੋਕ ਆ ਰਹੇ ਹੈ, ਪੰਜਾਬ ਦੇ ਵਿੱਚੋਂ ਜਿਹੜਾ ਯੰਗਸਟਰ ਹੈ, ਉਹ ਪੰਜਾਬੀ ਯੂਥ ਹੈ, ਉਹ ਬਾਹਰ ਜਾ ਰਿਹਾ। ਜਿਹੜੇ ਬਾਹਰ ਆ ਰਹੇ ਹੈ ਉਹਨਾਂ ਦੇ ਆਪਣੇ ਚੈਲੰਜ ਫਸੇ ਹੋਏ ਆ। ਉਹ ਦੇਖ ਰਹੇ ਆ ਕਿ ਭਾਈ ਇੱਥੇ ਤਾਂ ਅਲੱਗ ਤਰ੍ਹਾਂ ਦੀ ਦੁਨੀਆ, ਜੋ ਸਾਨੂੰ ਸੁਪਨੇ ਦਿਖਾਏ ਗਏ ਉੱਦਾਂ ਦੇ ਸੁਪਨੇ ਹੈ ਨਹੀਂ ਹੈ, ਇੱਥੇ ਤਾਂ ਲਾਈਫ ਬਿਲਕੁਲ ਹੋਰ ਹੈ। ਹੁਣ ਪੰਜਾਬੀ ਯੂਥ ਵਾਸਤੇ ਤਾਂ ਬਹੁਤ ਬੁਰਾ ਹੋ ਗਿਆ ਕਿ ਇੱਥੇ ਆ ਕੇ ਜਿਹੜਾ ਬਹੁਤ ਸਾਰੇ ਯੰਗਸਟਰ ਫਸ ਗਏ। ਕਈਆਂ ਨੂੰ ਜਬਰਨ ਵਾਪਸ ਭੇਜਿਆ ਜਾਏਗਾ, ਕਈ ਇੱਥੇ ਰਹਿ ਰਹੇ ਆ, ਲੇਕਿਨ ਸ਼ਾਇਦ ਸੈੱਟ ਹੁੰਦੇ ਜੇ ਇੱਕ ਜਨਰੇਸ਼ਨ, ਉਹਨਾਂ ਨੂੰ ਆਪਣੇ ਸੈਕਰੀਫਾਈਸ ਜਿਹੜੇ ਉਹ ਕਰਨੇ ਪੈਣੇ ਆ, ਜਿਸ ਤਰੀਕੇ ਨਾਲ ਪੁਰਾਣਿਆਂ ਨੇ ਇੱਥੇ ਕੀਤੇ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਪੰਜਾਬ ਦੇ ਰੀਅਲ ਇਸ਼ੂਜ਼ ਕੀ ਹੈ ਕਿ ਯੰਗਸਟਰ ਉੱਥੋਂ ਤੁਰ ਰਿਹਾ। ਜੇ ਵਾਕਈ ਉੱਥੇ ਕੁਛ ਨਹੀਂ ਤਾਂ ਬਾਹਰਲੇ ਸੂਬਿਆਂ ਤੋਂ ਆ ਕੇ ਲੋਕ ਉੱਥੇ ਸਕਸੈਸਫੁਲ ਕਿਵੇਂ ਹੋ ਰਹੇ ਆ? ਜੇ ਆਪਾਂ ਸਮਝਦੇ ਹਾਂ ਕਿ ਪੰਜਾਬ ਖਤਮ ਹੋ ਰਿਹਾ, ਪੰਜਾਬ ਗਰਕ ਹੋ ਰਿਹਾ, ਤਾਂ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਆ ਉਹਦੇ 'ਤੇ ਕਾਬਜ਼ ਹੋਣ ਵਾਸਤੇ ਹਰ ਕੋਈ ਕਿਉਂ ਤਿਆਰ ਰਹਿੰਦਾ? ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਈ ਵਾਰੀ ਸਟੇਟਮੈਂਟ ਜਿਹੜੀਆਂ ਲੀਡਰ ਦਿੰਦੇ ਉਹ ਕੰਟਰਾਡਿਕਟਰੀ ਲੱਗਦੀਆਂ। ਸੋ ਵਾਟ ਆਰ ਦਾ ਰੀਅਲ ਇਸ਼ੂਜ਼ ਆਫ ਪੰਜਾਬ? ਦੇਖੋ, ਰੀਅਲ ਇਸ਼ੂ ਤਾਂ ਬਿਲਕੁਲ ਸਹੀ ਹੈ ਤੁਹਾਡੀ ਗੱਲ ਕਿ ਡੈਮੋਗ੍ਰਾਫੀ ਬਿਲਕੁਲ ਚੇਂਜ ਹੋ ਗਈ ਹੈ ਅਤੇ ਬਾਹਰਲੇ ਸੂਬਿਆਂ ਤੋਂ ਲੋਕ ਆ ਕੇ ਵਸ ਗਏ ਨੇ। ਕੀ ਖਤਰਾ? ਨਹੀਂ, ਖਤਰਾ ਨਹੀਂ ਹੈਗਾ, ਮੈਂ ਇਹਨੂੰ ਖਤਰਾ ਨਹੀਂ ਸਮਝੂੰਗਾ, ਪਰ ਲੇਕਿਨ ਇੱਥੇ ਥੋੜ੍ਹੀ ਜਿਹੀ ਮੈਂ ਅਮੈਂਡਮੈਂਟ ਕਰਾਂਗਾ ਕਿ ਜਿਵੇਂ ਹਿਮਾਚਲ ਦੇ ਵਿੱਚ ਕਾਨੂੰਨ ਹੈ ਕਿ ਜਿਹੜਾ ਉੱਥੇ ਦਾ ਵਸਨੀਕ ਹੈ, ਡੋਮੀਸਾਈਲ ਹੈ, ਉਹੀ ਉੱਥੇ ਜ਼ਮੀਨ ਖਰੀਦ ਸਕਦਾ। ਅਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਸਾਡੀ ਜਿਹੜੀ ਸਰਕਾਰ ਹੈ ਉਹਨੂੰ ਇਹਦੇ 'ਤੇ ਸੁਹਿਰਦਤਾ ਨਾਲ ਕੰਮ ਕਰਨਾ ਚਾਹੀਦਾ। ਦੇ ਸ਼ੁੱਡ ਮੇਕ ਨਿਊ ਲਾਜ਼। ਉਹਦੇ 'ਚ ਕੀ ਆ, ਬਾਹਰੋਂ ਲੋਕ ਆਉਣ, ਕੰਮ ਕਰਨ, ਠੀਕ ਹੈ, ਨੋ ਪ੍ਰੋਬਲਮ, ਪਰ ਲੇਕਿਨ ਜਦੋਂ ਉਹ ਇੱਥੇ ਆ ਕੇ ਜ਼ਮੀਨਾਂ ਖਰੀਦ ਰਹੇ ਨੇ, ਉਹ ਇੱਥੋਂ ਦੇ ਡੋਮੀਸਾਈਲ ਬਣ ਰਹੇ ਨੇ, ਔਰ ਉਹਨਾਂ ਦੇ ਬੱਚੇ ਇੱਥੇ ਪੜ੍ਹ ਕੇ, ਆਪਣੇ ਬੱਚੇ ਤਾਂ ਹੁਣ ਇੱਥੇ ਪੜ੍ਹਦੇ ਨਹੀਂ ਹੈਗੇ, ਬਾਹਰ ਨੂੰ ਭੱਜਣ। ਜੇ ਕੁਆਲੀਫਿਕੇਸ਼ਨ ਪੁੱਛੋ ਤੁਹਾਡੇ ਬੱਚੇ ਦੀ, ਕਿ ਉਹ ਕਹਿਣਗੇ IELTS, ਹੋਰ ਇਹ ਤੋਂ ਵੱਧ ਕੋਈ ਕੁਆਲੀਫਿਕੇਸ਼ਨ। ਜੇ ਦੂਸਰਿਆਂ ਨੂੰ ਪੁੱਛੋ ਕੀ ਕਰਨਾ, ਉਹ ਕਹਿਣਗੇ ਜੀ ਅਸੀਂ IPS ਬਣਨਾ, IAS ਬਣਨਾ।
ਤੇ PCS ਬਣਨਾ। ਸੋ ਲਾਈਕਵਾਈਜ਼ ਇਹ ਚੀਜ਼ਾਂ ਦੇਖੋ, ਮਿਹਨਤ ਜਿਹੜਾ ਬੰਦਾ ਕਰਦਾ ਉਹ ਸਕਸੈਸਫੁਲ ਹੁੰਦਾ। ਡਾਕਟਰ ਰਾਣੂ, ਤੁਹਾਡਾ ਪਰਿਵਾਰ ਵੀ ਇੱਥੇ ਆਇਆ ਹੋਇਆ, ਹਾਊ ਵੁਡ ਯੂ ਫੀਲ ਕਿ ਜੇ ਇੱਥੇ ਕਿਹਾ ਜਾਵੇ ਕਿ ਭਾਈ ਤੁਸੀਂ ਕੰਮ ਕਰੋ ਲੇਕਿਨ ਤੁਹਾਨੂੰ ਸਿਟੀਜ਼ਨਸ਼ਿਪ ਨਹੀਂ ਦੇਣੀ, ਰਹਿਣਾ ਤੁਸੀਂ ਜਾਣਾ ਉੱਥੇ? ਮੈਂ ਇਹ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਵੀ ਜਦੋਂ ਤੁਸੀਂ ਜ਼ਿਆਦਾ ਕੋਈ ਪ੍ਰਾਪਰਟੀਜ਼ ਵਗੈਰਾ ਉੱਥੇ ਸਟੈਬਲਿਸ਼ ਕਰ ਦਿੰਦੇ ਹੋ ਇਹਨਾਂ ਦੀ, ਉਦੋਂ ਮਤਲਬ ਇਹ ਪ੍ਰੋਬਲਮਸ ਆ ਰਹੀਆਂ ਨੇ ਕਿ ਜਦੋਂ ਜਿਵੇਂ ਹੁਣ ਮੋਹਾਲੀ ਹੈ, ਸਾਡਾ ਮੋਹਾਲੀ ਜਿਹੜਾ ਬਹੁਤ ਮਤਲਬ ਆਲੇ ਦੁਆਲੇ ਸਾਰਾ ਪ੍ਰਵਾਸੀ ਵਸ ਗਿਆ ਹੈਗਾ ਉੱਥੇ ਆ ਕੇ, ਪਰ ਅਸੀਂ ਹਿਮਾਚਲ 'ਚ ਜਾ ਕੇ ਜ਼ਮੀਨ ਨਹੀਂ ਲੈ ਸਕਦੇ ਹੈਗੇ। ਸੋ ਦੇਰ ਸ਼ੁੱਡ ਬੀ ਸਮ ਬੈਰੀਅਰ ਤਾਂ ਲਾਉਣਾ ਪਏਗਾ। ਅਗਰ ਤੁਸੀਂ ਰੋਕਣੀ ਹੈ ਇਮੀਗ੍ਰੇਸ਼ਨ, ਅਗਰ ਰੋਕਣੀ ਹੈ ਨਾ ਉੱਥੋਂ, ਤਾਂ ਤੁਹਾਨੂੰ ਕੋਈ ਨਾ ਕੋਈ ਬੈਰੀਅਰ ਲਾਉਣਾ ਪਏਗਾ ਅਤੇ ਕੁਛ ਨਾ ਕੁਛ ਰੂਲਸ ਨਵੇਂ ਬਣਾਉਣੇ ਪੈਣਗੇ ਉਹਨਾਂ ਲਈ, ਠੀਕ ਹੈ ਨਾ, ਰੱਖੋ। ਪਰ ਲੇਕਿਨ ਜਿਵੇਂ ਅੱਜ ਅਸੀਂ ਜਿਹੜੇ NRI ਸਾਡੇ ਬਾਹਰ ਆ ਰਹੇ ਨੇ, ਘਰ ਖਾਲੀ ਪਏ ਨੇ, ਉਹਨਾਂ 'ਤੇ ਜੇ ਤੁਸੀਂ ਕਿਸੇ ਪ੍ਰਵਾਸੀ ਨੂੰ ਛੱਡਿਆ ਤਾਂ ਤੁਹਾਡੇ ਜਾਂਦਿਆਂ ਨੂੰ ਤਾਂ ਉਹ ਕਬਜ਼ਾ ਕਰ ਲੈਂਦਾ ਉੱਥੇ, ਅਤੇ ਕੱਲ੍ਹ ਨੂੰ ਪੰਚਾਇਤਾਂ ਵੀ ਉਹਨਾਂ ਦੀਆਂ ਬਣ ਰਹੀਆਂ ਨੇ ਅਤੇ ਤੁਸੀਂ ਉੱਥੇ ਕੁਛ ਕਰ ਨਹੀਂ ਪਾ ਰਹੇ। ਪਰ ਜਿਹੜੇ ਸਰਕਾਰਾਂ ਹੈ ਉਹ ਤਾਂ ਮੋਸਟਲੀ ਜਿਹੜੇ ਚਿਹਰੇ ਆ ਉਹ ਸਾਰੇ ਪੰਜਾਬੀਆਂ ਦੇ ਆ, ਚਾਹੇ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਣ ਔਰ ਦੂਜੇ ਪਾਸੇ ਤੁਸੀਂ ਦੇਖ ਲਓ ਬਟ ਦੇ ਆਰ ਨੋਟ ਸੀਰੀਅਸ ਅਬਾਊਟ ਦਿਸ ਇਸ਼ੂ ਨਾ। ਉਹ ਤਾਂ ਵੋਟ ਬੈਂਕ ਵੱਲ ਚੱਲੇ ਹੋਏ ਆ। ਦੇ ਆਰ ਓਨਲੀ ਸੀਇੰਗ ਕਿ ਸਾਡੀਆਂ ਵੋਟਾਂ ਕਿੰਨੀਆਂ ਕੁ ਬਣਦੀਆਂ ਨੇ ਇੱਥੇ। ਮੇਨ ਗੱਲ ਤਾਂ ਇਹੀ ਹੈ। ਅੱਛਾ, ਹੁਣ ਜਿਹੜੀ ਕੰਮ ਦੀ ਗੱਲ ਤੁਸੀਂ ਕੀਤੀ ਹੈ ਉਹ ਇਹ ਹੈਗੀ ਹੈ ਕਿ ਦੇਖੋ ਉੱਥੇ ਵੀ ਕੰਮ ਬਹੁਤ ਹੈ। ਮੇਰੇ ਬੇਟੇ ਨੂੰ ਅਸੀਂ ਉਹਦੀ ਫਾਈਲ ਫੁੱਲ ਵੀ ਲਾਉਣ ਦੀ ਕੋਸ਼ਿਸ਼, ਬਟ ਹੀ ਡਿਨਾਈਡ। ਉਹ ਕਹਿੰਦਾ ਵੀ ਪਾਪਾ ਠੀਕ ਹੈ, ਮੇਰੀ ਬੇਟੀ ਆ ਗਈ ਇੱਧਰ, ਉਹ ਕਹਿੰਦੇ ਵੀ ਚਲੋ ਸਿਸਟਰ ਨੂੰ ਆਪਾਂ ਭੇਜ ਦਿੰਦੇ ਹਾਂ, ਇਹਨਾਂ ਦਾ ਮਾਈਨ ਹੈਗਾ ਉੱਧਰ ਜਾ ਕੇ ਪੜ੍ਹਨ ਆਈ ਸੀ, ਅਸੀਂ ਵਿਆਹ ਕਰਤਾ, ਠੀਕ ਹੈ ਨਾ, ਪਰ ਲੜਕਾ ਵੀ ਇੰਡੀਅਨ ਹੀ ਆ। ਲੇਕਿਨ ਮੇਰੀ ਅੱਗੋਂ ਬੇਟੇ ਨੇ ਆਪਣੀ ਫਾਈਲ ਮੋੜੀ, ਕਹਿੰਦਾ ਵੀ ਨਹੀਂ, ਮੈਂ ਪਾਪਾ ਡਾਕਟਰ ਹਾਂ ਔਰ ਮੈਂ ਲੋਕਾਂ ਦੀ ਇੱਥੇ ਸੇਵਾ ਕਰਨੀ ਹੈ, ਮੈਂ ਇੱਥੇ ਪੜ੍ਹਿਆ। ਐਂਡ ਉਹਦੀ ਨੂੰਹ, ਮੇਰੀ ਜਿਹੜੀ ਨੂੰਹ ਆ ਉਹਦੀ ਵਾਈਫ, ਉਹ ਵੀ ਡਾਕਟਰ ਆ, ਉਹ ਵੀ ਉੱਥੇ ਸੇਵਾ ਕਰ ਰਹੀ ਹੈ, ਠੀਕ ਹੈ। ਮੇਰਾ ਬ੍ਰਦਰ ਆ ਗਿਆ ਸੀ ਇੱਥੇ ਤਕਰੀਬਨ 25 ਸਾਲ ਪਹਿਲਾਂ, ਉਹ ਸਿਟੀਜ਼ਨ ਨੇ, ਓਬਵੀਅਸ ਹੈ ਕਿ ਉਹ ਇੱਥੇ ਹੀ ਉਹਨਾਂ ਨੇ ਕੰਮ ਕਰਨਾ, ਜਾਂ ਉਹਨਾਂ ਦੇ ਬੱਚੇ ਵੀ ਇੱਥੋਂ ਦੇ ਨੇ, ਅਤੇ ਅਸੀਂ ਜੁੜੇ ਹੋਏ ਹਾਂ ਇੱਕ ਦੂਸਰੇ ਨਾਲ। ਅਤੇ ਆਪਣੇ ਹੁਣ ਜਿੰਨੇ ਇੰਡੀਅਨਸ ਇੱਥੇ ਆ ਕੇ ਵਸੇ ਨੇ, ਚਾਹੇ ਉਹ ਹੁਣ ਜਿਹੜੇ ਨਵੇਂ ਆ ਰਹੇ ਨੇ, ਉਹ ਇੱਥੇ ਚੈਲੰਜਸ ਫੇਸ ਕਰ ਰਹੇ ਨੇ। ਲਾਈਕ ਐਜ਼ ਫॉर ਇਮੀਗ੍ਰੇਸ਼ਨ ਵੀ ਉਹ ਚੈਲੰਜਸ ਫੇਸ ਕਰ ਰਹੇ ਨੇ। ਜੋਬ ਸਿਕਿਉਰਿਟੀਜ਼ ਨਹੀਂ ਹੈਗੀਆਂ ਉਹਨਾਂ ਕੋਲ, ਅਤੇ ਹੈ ਤਾਂ ਬੜਾ ਔਖਾ। ਪਰ ਜੇ ਮੈਂ ਸਮਝਦਾ ਕਿ ਜੇ ਅਸੀਂ ਆਪਣੇ ਮੁਲਕ ਦੇ ਵਿੱਚ ਹੀ ਇੰਨੀ ਮਿਹਨਤ ਕਰੀਏ ਜਿੰਨੀ ਅਸੀਂ ਇੱਥੇ ਕਰਦੇ ਹਾਂ, ਤਾਂ ਉੱਥੇ ਕਮੀ ਕੋਈ ਨਹੀਂ ਹੈਗੀ। ਪਰ ਜਿਹੜੇ ਹਾਲਾਤ 'ਚ ਪੰਜਾਬ ਪਹੁੰਚ ਗਿਆ, ਜੇ ਮੈਂ ਕ੍ਰਾਈਮ ਦੇਖ ਰਿਹਾ ਅੱਜ, ਇੱਕ ਕਬੱਡੀ ਪਲੇਅਰ ਨੂੰ ਸ਼ਰੇਆਮ SSP ਦੇ ਜਗਰਾਓਂ ਦੇ ਦਫ਼ਤਰ ਦੇ 250 ਮੀਟਰ ਦੂਰ ਗੋਲੀਆਂ ਮਾਰ ਕੇ ਮਾਰ ਦਿੱਤਾ। ਇੱਦਾਂ ਦੇ ਕਿੰਨੇ ਕੇਸ ਹੋ ਰਹੇ ਆ। ਇਨਫੈਕਟ ਜਿਹੜੀ ਸੱਤਾਧਾਰੀ ਪਾਰਟੀ ਹੈ ਉਹਨਾਂ ਦੇ ਕਈ ਲੀਡਰ ਆ ਜਿਨ੍ਹਾਂ ਦੇ ਗੋਲੀਆਂ ਵੱਜ ਜਾਂਦੀਆਂ, ਜਿਨ੍ਹਾਂ ਨੂੰ ਹਮਲੇ ਹੋ ਜਾਂਦੇ ਆ। ਔਰ ਨਾਟ ਜਸਟ ਓਨਲੀ ਇਕੱਲੇ ਕ੍ਰਾਈਮ ਦੀ ਜੇ ਗੱਲ ਕਰੀਏ, ਕਿੰਨੇ ਵੱਡੇ ਵੱਡੇ ਫਰਾਡ ਜਿਹੜੇ ਆ ਉੱਥੇ ਹੋ ਰਹੇ ਆ। ਇਮੀਗ੍ਰੇਸ਼ਨ ਦੇ ਨਾਂ 'ਤੇ ਬਹੁਤ ਵੱਡੇ ਵੱਡੇ ਫਰਾਡ ਜਿਹੜੇ ਹੋ ਰਹੇ ਆ, ਧੋਖਾਧੜੀਆਂ ਬਹੁਤ ਹੋ ਰਹੀਆਂ। ਸੋ ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਅੱਜ ਜਿਹੜੀ ਪਾਰਟੀ ਹੈ ਉਹੀ ਜ਼ਿੰਮੇਵਾਰ ਹੈ, ਜਾਂ ਇਸ ਤੋਂ ਪਹਿਲਾਂ ਜਿਹੜੀਆਂ ਪਾਰਟੀਆਂ ਰਹੀਆਂ ਉਹ ਜ਼ਿੰਮੇਵਾਰ ਹੈ? ਫਿਰ ਪੰਜਾਬ ਦੀ ਸੁਹਿਰਦਤਾ ਕਿੱਥੇ ਹੈ? ਸਮੀਰ ਸਾਹਿਬ, ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈ ਨਾ, ਇਹ ਹਰ ਸਟੇਟ ਹਰ ਕੰਟਰੀ 'ਚ ਹੈ। ਅੱਜ ਤੁਸੀਂ ਸਰੀ ਦੇ ਵਿੱਚ ਦੇਖ ਲਓ, ਇੱਥੇ ਵੀ ਗੋਲੀਆਂ ਤਕਰੀਬਨ ਦੂਜੇ ਤੀਜੇ ਦਿਨ ਚੱਲਦੀਆਂ ਨੇ। ਔਰ ਇਹੀ ਚੀਜ਼ਾਂ ਹੁਣ ਪੰਜਾਬ 'ਚ ਤਾਂ ਚਲੋ ਹੈਗੀਆਂ ਨੇ। ਤਾਂ ਇਹਦੇ 'ਚ ਮੈਂ ਸਮਝਦਾ ਕਿ ਇਕੱਲੀ ਇੱਕ ਗੌਰਮੈਂਟ ਨੂੰ ਜੇ ਅਸੀਂ ਕਹੇ ਵੀ ਮਤਲਬ ਕਈਆਂ ਦਾ ਪਤਾ ਲੱਗ ਜਾਂਦਾ, ਕਈਆਂ ਦਾ ਨਹੀਂ ਲੱਗਦਾ ਹੈਗਾ। ਅਤੇ ਮੈਂ ਇਸ ਗੱਲ ਲਈ ਮੇਨਲੀ ਇਹ ਕਹੂੰਗਾ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈ ਉੱਥੋਂ ਦਾ ਪ੍ਰਸ਼ਾਸਨ ਹੈ, ਉਹਨੂੰ ਇਹਦੇ 'ਤੇ ਸੁਹਿਰਦਤਾ ਦੇ ਨਾਲ ਸੀਰੀਅਸਲੀ ਇਹਦੇ 'ਤੇ ਵਰਕ ਕਰਨਾ ਚਾਹੀਦਾ, ਤਾਂ ਕਿ ਲੋਕਾਂ ਨੂੰ ਇੱਕ ਸੋਸ਼ਲ ਸਿਕਿਉਰਿਟੀ ਹੋਵੇ। ਨੋ ਡਾਊਟ ਅੱਗੇ ਨਾਲੋਂ ਸਾਡੇ ਪੰਜਾਬ ਦਾ ਲਾਅ ਐਂਡ ਆਰਡਰ ਸਿਚੁਏਸ਼ਨ ਵਰਸਨ ਹੋਈ ਹੈ। ਤੁਸੀਂ ਰਾਤ ਨੂੰ ਦੇਰ ਸਵੇਰ ਹਨੇਰੇ ਮਤਲਬ ਆਪਣੇ ਪਰਿਵਾਰ ਦੇ ਨਾਲ ਕਿਤੇ ਜਾ ਨਹੀਂ ਸਕਦੇ। ਐਕਸਟੋਰਸ਼ਨਸ ਹੋ ਰਹੀਆਂ ਨੇ, ਲੁੱਟਾਂ ਖੋਹਾਂ ਨੇ, ਗੈਂਗਸਟਰ ਜਿਹੜੇ ਨੇ ਇਹ ਮਤਲਬ ਵੱਧ ਗਏ ਨੇ। ਤਾਂ ਇਹਨਾਂ ਚੀਜ਼ਾਂ 'ਤੇ ਰੋਕ ਲਾਉਣੀ ਜਿਹੜੀ ਹੈ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਇਟਸ ਅ ਰਿਸਪੋਂਸੀਬਿਲਿਟੀ। ਜੇ ਉਹ ਰਿਸਪੋਂਸੀਬਿਲੀ ਇਸ ਚੀਜ਼ ਨੂੰ ਦੇਖਣ ਤਾਂ ਆਈ ਥਿੰਕ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਪੁਲਿਸ ਕੋਲ ਸਾਰਿਆਂ ਦੇ ਚੈੱਕਸ ਹੁੰਦੇ ਆ ਐਂਡ ਦੇ ਨੋ ਹਾਊ ਟੂ ਵਰਕ ਔਨ ਇਟ। ਰਾਣੂ ਸਾਹਿਬ, ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੂੰਗਾ। ਹੁਣ ਤੁਸੀਂ ਵਿਦੇਸ਼ਾਂ 'ਚ ਜਦੋਂ ਆਉਂਦੇ ਹੋ, ਇੱਥੋਂ ਦੀ ਜਿਹੜੀ ਸਿਆਸਤ ਹੈ, ਜਦੋਂ ਤੁਸੀਂ ਉਹਨੂੰ ਕੰਪੇਅਰ ਕਰਦੇ ਹੋ ਉੱਥੇ ਜਾ ਕੇ, ਆਈ ਕੈਨ ਸੇ ਦੈਟ ਐਪਲ ਟੂ ਐਪਲ ਤਾਂ ਨਹੀਂ ਕੰਪੇਅਰ ਹੁੰਦੀ, ਪਰ ਮੈਂ ਗੱਲ ਕਰ ਰਿਹਾ ਕਿ ਜਦੋਂ ਤੁਸੀਂ ਗੁਰਦੁਆਰਿਆਂ 'ਚ ਜਾਂਦੇ ਹੋ, ਜਦੋਂ ਤੁਸੀਂ ਪੰਜਾਬੀ ਡਾਇਸਪੋਰਾ ਨੂੰ ਮਿਲਦੇ ਹੋ, ਇੰਡੋ ਕੈਨੇਡੀਅਨ ਡਾਇਸਪੋਰਾ ਨੂੰ ਮਿਲਦੇ ਹੋ, ਜਦੋਂ ਤੁਸੀਂ ਉਹਨਾਂ ਦਾ ਇੱਥੇ ਆਪਸ ਦੇ ਵਿੱਚ ਵਿਹਾਰ ਦੇਖਦੇ ਹੋ ਔਰ ਬੈਕ ਹੋਮ ਜਾ ਕੇ ਵਿਹਾਰ ਦੇਖਦੇ ਹੋ, ਹਾਲਾਂਕਿ ਇੱਥੇ ਵੀ ਇਸ਼ੂ ਹੈਗੇ ਆ। ਜਿਹੜਾ ਇੱਕ ਗਰਮ ਦਲ ਹੈ ਉਹ ਤੁਹਾਨੂੰ ਗੱਲ ਕਰਨ ਦਾ ਕਈ ਵਾਰੀ ਅਧਿਕਾਰ ਕਿਹਾ ਤਾਂ ਜਾਂਦਾ ਕਿ ਤੁਹਾਡੇ ਕੋਲ ਯੂ ਹੈਵ ਅ ਫਰੀਡਮ ਟੂ ਸਪੀਚ ਐਂਡ ਯੂ ਹੈਵ ਅ ਫਰੀਡਮ ਟੂ ਐਕਸਪ੍ਰੈਸ਼ਨ, ਪਰ ਉਹ ਕਿਤੇ ਨਾ ਕਿਤੇ ਇੱਕ ਧੜਾ ਜਿਹੜਾ ਉਹਨੂੰ ਲੱਗਦਾ ਕਿ ਸਾਡਾ ਹੀ ਹੈ, ਹੋਰ ਕਿਸੇ ਦਾ ਨਹੀਂ ਹੈ। ਇਹ ਬੜੇ ਵੱਡੇ ਲੈਵਲ ਦੇ ਉੱਤੇ ਇੱਥੇ ਵੀ ਕਿਤੇ ਨਾ ਕਿਤੇ ਚੀਜ਼ ਹੈਗੀ ਹੈ। ਪਰ ਅਦਰਵਾਈਜ਼ ਜੇ ਮੈਂ ਓਵਰਆਲ ਗੱਲ ਕਰਾਂ, ਇੱਥੋਂ ਦਾ ਜਿਹੜਾ ਲਿਹਾਜ਼ ਹੈ ਗੁਰਦੁਆਰਿਆਂ ਦੇ ਵਿੱਚ ਜਾਂ ਆਪਸ ਦੇ ਵਿੱਚ ਜਦੋਂ ਕਮਿਊਨਿਟੀਜ਼ ਬੈਠਦੀਆਂ, ਔਰ ਜੋ ਉੱਥੇ ਦਾ ਇਸ ਵੇਲੇ ਮਾਹੌਲ ਹੈ, ਕਿੰਨਾ ਕੁ ਫਰਕ ਤੁਸੀਂ ਦੇਖਦੇ ਹੋ? ਕਾਫੀ ਫਰਕ ਹੈ। ਹੁਣ ਮੇਰੀ ਮਦਰ ਐਕਸਪਾਇਰ ਹੋਏ, ਮੈਂ ਉਹਨਾਂ ਕਰਕੇ ਆਇਆ ਸੀ, ਅਤੇ ਲੋਕਲ MLA
without any intimation, I don't know from where he got the information that there is a death in this house. ਉਹ ਸਾਡੇ ਕੋਲ ਇਕੱਲਾ ਹੀ ਆਇਆ, 1 ਘੰਟਾ ਸਾਡੇ ਪਰਿਵਾਰ ਨਾਲ ਬੈਠਿਆ। ਸਾਡੇ ਪਰਿਵਾਰ ਨੂੰ ਉਹਨੇ ਪੁੱਛਿਆ ਕਿ ਤੁਸੀਂ ਮੈਡੀਕਲ ਫੈਸਿਲਿਟੀ ਤੋਂ ਸੈਟਿਸਫਾਈਡ ਸੀ? ਮਦਰ ਬਿਮਾਰ ਰਹਿੰਦੇ ਸੀਗੇ, ਉਹਨਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ ਘਰੇ ਹੀ ਸਾਰੀ ਕੇਅਰ ਹੁੰਦੀ ਸੀ ਉਹਨਾਂ ਦੀ। ਅਤੇ ਮਤਲਬ ਉਹ ਸਾਰੀ ਸਾਡੇ ਕੋਲੋਂ ਇਨਫੋਰਮੇਸ਼ਨ ਲੈ ਕੇ ਗਿਆ। ਨਾਲ ਉਹਨੇ ਕਿਹਾ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਕਮੀ ਪੇਸ਼ੀ ਰਹਿ ਗਈ ਹੈ, ਮੈਂ ਤੁਹਾਡੀ ਵਾਇਸ ਬਣ ਕੇ ਹਾਊਸ ਦੇ ਵਿੱਚ ਉੱਥੇ ਆਵਾਜ਼ ਚੁੱਕਾਂਗਾ ਔਰ ਤੁਹਾਡੇ ਲਈ ਇਕੱਲਿਆਂ ਤੁਸੀਂ ਤਾਂ ਆਪਣਾ ਜੀ ਖੋਲ੍ਹਿਆ, ਆਪਾਂ ਬਾਕੀਆਂ ਲਈ ਕੁਛ ਕਰ ਸਕੀਏ ਤਾਂ ਜ਼ਰੂਰ ਆਪਾਂ ਕਰਾਂਗੇ। ਮਤਲਬ ਇਹ ਗੱਲ ਸਾਡੇ ਨਹੀਂ ਹੈਗੀ ਉੱਥੇ। ਸਾਡੇ ਤਾਂ ਭਾਵੇਂ ਭੋਗ 'ਤੇ ਵੀ ਸੱਦ ਲਓ, ਇਕੱਠ ਕਰ ਲਓ, ਜਿੰਨੇ ਮਰਜ਼ੀ MP MLA ਸੱਦ ਲਓ, ਕੋਈ ਤੁਹਾਨੂੰ ਇਹ ਗੱਲ ਨਹੀਂ ਕਹਿ ਕੇ ਜਾਊਗਾ ਕਿ ਜੀ ਮੈਂ ਤੁਹਾਡੇ ਲਈ ਆਵਾਜ਼ ਚੁੱਕਾਂਗਾ ਜਾਂ ਕੁਛ ਕਰਾਂਗਾ। ਸਭ ਦੇ ਵੈਸਟਡ ਜਿਹੇ ਇੰਟਰਸਟ ਨੇ। ਮੈਂ ਬੜਾ ਖੁਸ਼ ਹੋਇਆ ਉਸ ਵਿਅਕਤੀ ਨੂੰ ਮਿਲ ਕੇ। ਅਤੇ ਉਹਨੇ ਮਤਲਬ ਜਦੋਂ ਆ ਕੇ ਪਰਿਵਾਰ 'ਚ ਇੱਕ ਨੋਰਮਲ ਮੈਂਬਰ ਵਾਂਗੂ ਬੈਠ ਕੇ ਉਹਨੇ ਗੱਲ ਕੀਤੀ। 1 ਘੰਟਾ ਉਹਨੇ ਸਪੈਂਡ ਕੀਤਾ ਵਿਦਆਊਟ ਐਨੀ ਪ੍ਰੋਟੋਕੋਲ। ਕੋਈ ਉਹਦੇ ਨਾਲ ਗਨਮੈਨ ਨਹੀਂ ਸੀ, ਕੋਈ ਉਹਦੇ ਨਾਲ PA ਨਹੀਂ ਸੀ, ਸਿੰਗਲ ਮੈਨ ਹੀ ਕੇਮ ਇਨ ਹਿਸ ਕਾਰ 'ਤੇ ਬੈਠ ਕੇ ਸਾਡੇ। ਅਤੇ ਇਸੇ ਤਰ੍ਹਾਂ MP ਆਇਆ, ਉਹ ਵੀ ਬੈਠੇ। ਅਤੇ ਫਿਰ ਉਹ ਫਨਰਲ ਤੱਕ ਵੀ ਮਤਲਬ ਕਿ ਆਉਂਦੇ ਹੈਗੇ। ਮਤਲਬ ਇਹ ਇੱਕ ਮਤਲਬ ਆਪਣਾਪਨ ਜਿਹੜਾ ਇੱਥੇ ਬਹੁਤ ਦੇਖਣ ਨੂੰ ਮਿਲਿਆ। ਫਿਰ ਇੱਥੇ ਕੋਈ ਰਾਜਨੀਤੀ ਦੇ ਵਿੱਚ ਇੱਕ ਦੂਸਰੇ 'ਤੇ ਕੋਈ ਪ੍ਰੈਸ਼ਰਾਈਜ਼ ਨਹੀਂ ਕਰਦਾ ਹੈਗਾ ਕਿਸੇ ਨੂੰ, ਇਹ ਵੀ ਬੜੀ ਵਧੀਆ ਗੱਲ ਹੈ। ਇੱਥੇ ਕੋਈ ਰੈਲੀਆਂ ਨਹੀਂ ਹੁੰਦੀਆਂ ਹੈਗੀਆਂ। ਇੱਥੇ ਆਪਣੀ ਗੱਲ ਦੱਸਦੇ ਹੈਗੇ ਅਸੀਂ ਕੀ ਕਰਾਂਗੇ। ਆਹ ਮੈਨੂੰ ਗੱਲ ਵਧੀਆ ਲੱਗੀ। ਮੈਂ ਇਹੀ ਆਪਣੀ ਪਾਰਟੀ 'ਚ ਅਡੋਪਟ ਕਰ ਰਿਹਾ ਹੈਗਾ, ਇੱਥੋਂ ਲੈ ਕੇ ਜਾ ਰਿਹਾ ਮੈਂ ਇਹ ਗੱਲ ਕਿ ਅਸੀਂ ਇਹ ਕਹਿਣਾ ਕਿ ਅਸੀਂ ਕੀ ਕਰਾਂਗੇ, ਵਾਟ ਇਜ਼ ਆਵਰ ਏਜੰਡਾ, ਵਾਟ ਇਜ਼ ਆਵਰ ਮੈਨੀਫੈਸਟੋ। ਮੈਂ ਨਹੀਂ ਕਹਿੰਦਾ ਕਿ ਸਮੀਰ ਸਾਹਿਬ ਨੇ ਇੱਥੇ ਗਲਤ ਕੀਤਾ ਜੀ, ਇਹਨਾਂ ਨੇ ਇਹ ਕੀਤਾ ਉਹ ਕੀਤਾ, ਮੈਂ ਤੁਹਾਡੇ 'ਤੇ ਦੂਸ਼ਣਬਾਜ਼ੀ ਲਾਵਾਂ। ਮੈਂ ਅੱਜ ਤੱਕ ਦਿਲੋਂ ਗੱਲ ਕਹਿ ਰਿਹਾ, ਮੈਂ ਕਦੇ ਵੀ ਆਪਣੀ ਸਪੀਚ ਦੇ ਵਿੱਚ ਕਿਸੇ ਅਕਾਲੀ, ਕਿਸੇ ਕਾਂਗਰਸ, ਕਿਸੇ BJP ਨੂੰ ਭੰਡਿਆ ਨਹੀਂ, ਨਾ ਕਿਸੇ ਲੀਡਰ 'ਤੇ ਪਰਸਨਲ ਅਟੈਕ ਕੀਤਾ। ਇਹ ਪਹਿਲਾਂ ਵੀ ਹੁੰਦਾ ਸੀ, ਜਦੋਂ ਬਾਦਲ ਸਾਹਿਬ ਤੋਂ ਪਹਿਲਾਂ ਦੀ ਜਿਹੜੀਆਂ ਸਰਕਾਰਾਂ ਬਣੀਆਂ ਜਾਂ ਬਾਦਲ ਸਾਹਿਬ ਵੇਲੇ ਵੀ ਮਤਲਬ ਪਾਰਟੀਆਂ ਨੂੰ ਜ਼ਰੂਰ ਲੋਕੀ ਫੰਡ ਦਿੰਦੇ ਸੀ, ਪਰ ਲੀਡਰਾਂ 'ਤੇ ਦੂਸ਼ਣਬਾਜ਼ੀ ਬਹੁਤ ਘੱਟ ਕਰਦੇ ਸੀ। ਇਹ ਕਨਸੈਪਟ ਸਟਾਰਟ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ। ਮੈਂ ਖੁੰਡਾ ਫੇਰ ਦੂੰ, ਮੈਂ ਚੱਕ ਕੇ ਜੇਲ੍ਹਾਂ 'ਚ ਡੱਕ ਦੂੰ, ਉਹ ਵੰਡੈਟਾ ਪੋਲੀਟਿਕਸ ਆ ਜਾਂਦੀ ਹੈ। ਉਹ ਵੰਡੈਟਾ ਪੋਲੀਟਿਕਸ ਨਾਲ ਸਾਡੇ ਪੰਜਾਬ ਦਾ ਐਸਾ ਬੁਰਾ ਹਾਲ ਕੀਤਾ ਗਿਆ ਕਿ ਹੌਲੀ ਹੌਲੀ ਉਹ ਸਾਡੇ ਦੇਸ਼ ਦੇ ਵਿੱਚ ਸਾਰੇ ਪਾਸੇ ਉਹ ਚੀਜ਼ ਚੱਲ ਪਈ ਹੁਣ। ਅਤੇ ਇੱਥੇ ਵੰਡੈਟਾ ਪੋਲੀਟਿਕਸ ਨਹੀਂ ਹੈਗੀ ਜੋ ਮੈਂ ਅਬਜ਼ਰਵ ਕੀਤਾ। ਆਈ ਡੋਂਟ ਨੋ ਆਈ ਐਮ ਰਾਈਟ ਔਰ ਰੋਂਗ, ਤੁਸੀਂ ਕਿਉਂਕਿ ਮੀਡੀਆ ਮੈਨ ਹੋ, ਤੁਸੀਂ ਜ਼ਿਆਦਾ ਇਹਨਾਂ ਨਾਲ ਵਿਚਰਦੇ ਹੋ, ਪਰ ਮੈਂ ਵੰਡੈਟਾ ਪੋਲੀਟਿਕਸ ਨੋਟ ਕੀਤੀ ਹੈ ਕਿ ਇੱਥੇ ਵੰਡੈਟਾ ਪੋਲੀਟਿਕਸ ਨਹੀਂ ਹੈਗੀ ਜ਼ਿਆਦਾ। ਕੀ ਪੰਜਾਬ ਇਸ ਵੇਲੇ ਲੀਡਰਲੈਸ ਹੋ ਚੁੱਕਾ ਹੈ ਜਾਂ ਕਿ ਪੰਜਾਬ 'ਚ ਲੀਡਰ ਹੈਗੇ ਆ, ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜਾਂ ਕਿ ਜਿਨ੍ਹਾਂ 'ਚ ਪੋਟੈਂਸ਼ੀਅਲ ਹੈ ਉਹ ਅੱਗੇ ਆਉਣਾ ਨਹੀਂ ਚਾਹੁੰਦੇ? ਸਰ ਪੰਜਾਬ ਤਾਂ ਲੀਡਰਾਂ ਨਾਲ ਭਰਿਆ ਪਿਆ, ਲੀਡਰ ਜ਼ਿਆਦਾ। ਹਾਂ, ਲੀਡਰ ਹੀ ਲੀਡਰ ਨੇ ਇੱਥੇ। ਹਰ ਬੰਦਾ ਕਾਬਲ ਲੀਡਰ ਦੀ ਮੈਂ ਗੱਲ ਕਰ ਰਿਹਾ। ਜਿਹੜਾ ਮੈਂ ਹੁਣ ਇੱਥੇ ਗੱਲ ਹੋਰ ਕਰੂੰਗਾ, ਜਿਹੜਾ ਕਾਬਲ ਵਿਅਕਤੀ ਆ, ਲੀਡਰ ਨਹੀਂ ਮੈਂ ਕਹਿੰਦਾ, ਜਿਹੜਾ ਕਾਬਲ ਵਿਅਕਤੀ ਆ ਨਾ, ਉਹ ਆਪਣੇ ਆਪ ਨੂੰ ਲੀਡਰ ਕਹਾਉਣਾ ਇੱਕ ਗਾਲ ਸਮਝਦਾ। ਮੈਂ ਆਪਣੇ ਆਪ ਨੂੰ ਕਦੇ ਕਿਸੇ ਕੋਲ ਜਾ ਕੇ ਮਤਲਬ ਮੈਂ ਪੋਲੀਟੀਕਲ ਪਾਰਟੀ ਦਾ ਲੀਡਰ ਐਡਰੈਸ ਨਹੀਂ ਕਰਦਾ, ਮੈਂ ਡਾਕਟਰ ਤੌਰ 'ਤੇ ਦੱਸਦਾ। ਜਦੋਂ ਕਿਸੇ ਆਫਿਸਰ ਕੋਲ ਜਾਣਾ ਵੀ ਆਈ ਐਮ ਡਾਕਟਰ ਰਾਣੂ, ਮੈਂ ਨਹੀਂ ਕਹਿੰਦਾ ਕਿ ਮੈਂ ਪ੍ਰਧਾਨ ਹਾਂ ਜੀ। ਮੈਨੂੰ ਐਂ ਲੱਗਦਾ ਜਦੋਂ ਮੈਂ ਪ੍ਰਧਾਨ ਕਹੂੰਗਾ ਇਹ ਮੈਨੂੰ ਉੱਪਰੋਂ ਥੱਲੇ ਤੱਕ ਸਕੈਨ ਕਰਿਆ ਵੀ ਪਤਾ ਨਹੀਂ ਲੁੱਚਾ ਲਫੰਗਾ ਕਿਹੋ ਜਿਹਾ ਬੰਦਾ ਇਹ, ਅਤੇ ਹੀ ਇਜ਼ ਏ ਕ੍ਰਿਮੀਨਲ ਇਹਦੀ ਬੈਕਗਰਾਊਂਡ ਹੋਣੀ ਐਂਡ ਆਲ। ਸੋ ਲੀਡਰ ਵਰਡ ਨੂੰ ਇਹਨਾਂ ਨੇ ਇੰਨਾ ਕੁ ਗੰਦਾ ਕਰਤਾ, ਇੰਨਾ ਕੁ ਟੇਂਟ ਕਰਤਾ ਹੈਗਾ ਕਿ ਲੀਡਰ ਕਹਾਉਣਾ ਇੱਕ ਗਾਲ ਹੈ, ਇਟਸ ਅ ਕਰਸ। ਸੋ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਸਿਆਣੇ ਲੋਕ ਨੇ, ਸਮਝਦਾਰ ਲੋਕ ਨੇ, ਉਹ ਚੁੱਪ ਬੈਠੇ ਆ, ਉਹ ਘਰਾਂ 'ਚ ਬੈਠੇ ਆ। ਦੇ ਆਰ ਵਾਚਿੰਗ ਦੀਜ਼ ਆਲ ਬੁਲਸ਼ਿਟ ਜੋ ਇਹ ਹੋ ਰਹੀ ਹੈ। ਅਗਰ ਉਹਨਾਂ ਨੂੰ ਮੌਕਾ ਮਿਲੇ, ਅਗਰ ਉਹਨਾਂ ਦਾ ਸਮਾਂ ਸਹੀ ਆਵੇ, ਉਹ ਵੀ ਡਰਦੇ ਆ। ਹਰ ਬੰਦੇ ਦੇ ਦੇਖੋ ਕੋਈ ਨਾ ਕੋਈ ਕਮਜ਼ੋਰੀ ਹੁੰਦੀ ਹੈ। ਉਹਨਾਂ ਨੂੰ ਇਹ ਡਰ ਹੁੰਦਾ ਵੀ ਯਾਰ ਜੇ ਮੈਂ ਮੂਹਰੇ ਆਇਆ ਮੇਰੀ ਆਹ ਕਮਜ਼ੋਰੀ ਨਾ ਕੱਢ ਲੈਣ, ਮੈਨੂੰ ਆਹ ਡਿਫੇਮ, ਕਿਉਂਕਿ ਡੈਫਾਮੇਸ਼ਨ ਦਾ ਤਾਂ ਉੱਥੇ ਕੋਈ ਡਰ ਹੀ ਨਹੀਂ। ਉਹ ਤਾਂ ਇੱਕ ਦੂਸਰੇ ਦੇ ਖਿਲਾਫ ਐਂ ਬੋਲਦੇ ਆ ਜਿਵੇਂ ਮਤਲਬ ਕਿ ਕੱਲ੍ਹ ਨੂੰ ਇਹ ਨਹੀਂ ਫਿਕਰ ਹੁੰਦਾ ਕਿ ਕੱਲ੍ਹ ਨੂੰ ਸਾਡੇ 'ਤੇ ਪਰਚਾ ਹੋ ਜੂ ਜਾਂ ਸਾਡੇ 'ਤੇ ਕੋਈ ਮੁਕੱਦਮਾ ਚੱਲ ਪਊ। ਉਹ ਟੋਟਲੀ ਵੋਕਲ। ਅਤੇ ਜਿਹੜੇ ਕ੍ਰਿਮੀਨਲ ਟਾਈਪ ਲੋਕ ਨੇ ਉਹਨਾਂ ਨੂੰ ਜੇਲ੍ਹਾਂ ਦਾ ਵੀ ਕੋਈ ਫਰਕ ਨਹੀਂ ਹੈਗਾ, ਪੁਲਿਸ ਦਾ ਕੋਈ ਫਰਕ ਨਹੀਂ। ਪੁਲਿਸ ਤਾਂ ਉਹਨਾਂ ਦੇ ਖੱਬੇ ਕਹਿ ਲਓ ਹੱਥ ਦਾ ਕੰਮ ਹੈ, ਨਾਲ ਲਈ ਫਿਰਦੇ ਆ ਪੁਲਿਸ ਨੂੰ ਤਾਂ। ਸੋ ਸਿਆਣੇ ਲੋਕ, ਸੂਝਵਾਨ ਲੋਕ, ਪੰਜਾਬ ਲਈ ਜਿਹੜੇ ਚਿੰਤਿਤ ਲੋਕ ਨੇ, ਜਿਨ੍ਹਾਂ 'ਚ ਮੈਂ NRIs ਨੂੰ ਵੀ ਇਨਕਲੂਡ ਕਰਦਾ ਵੀ NRIs ਵੀ, ਉਹ ਸਾਰੇ ਚੁੱਪ ਨੇ, ਉਹ ਦੇਖ ਰਹੇ ਆ ਸਾਇਲੈਂਟਲੀ। ਉਹ ਸਮਾਂ ਆਉਣ 'ਤੇ ਜ਼ਰੂਰ ਉਹ ਬੋਲਣਗੇ ਜਾਂ ਉਹ ਪ੍ਰੈਫਰ ਕਰਨਗੇ ਕਿ ਜਿਹੜੀ ਸਿਆਣੀ ਪਾਰਟੀ ਹੈ, ਕੋਈ ਸਮਝਦਾਰ ਪਾਰਟੀ ਹੈ, ਜਿਹੜੀ ਅੱਗੋਂ ਸੀਰੀਅਸਨੈਸ ਨਾਲ ਕੰਮ ਕਰ ਸਕਦੀ ਹੈ, ਉਹਨੇ ਉਹ ਸਪੋਰਟ ਕਰਨ ਵਾਸਤੇ ਅੱਗੇ ਆਉਣਗੇ। ਡਾਕਟਰ ਸਾਹਿਬ, ਇੱਕ ਹੋਰ ਜਿਹੜੀ ਇੰਪੋਰਟੈਂਟ ਚੀਜ਼ ਇਹ ਕਿ ਜਿਹੜੀ ਇਸ ਵੇਲੇ ਸੱਤਾਧਾਰੀ ਪਾਰਟੀ ਹੈ ਇਹ ਪੋਪੂਲਰ ਹੋ ਗਈ ਬਹੁਤ ਜ਼ਿਆਦਾ। ਇੱਕ ਸਮੇਂ ਦੇ ਵਿੱਚ ਪੋਪੂਲਰ ਹੋ ਗਈ ਸੀ ਆਪਣੇ ਵਾਅਦਿਆਂ ਕਰਕੇ ਵੀ, ਕਹੋ ਚਾਹੇ ਕਿ 1000 ਰੁਪਈਆ ਸੀ ਔਰਤਾਂ ਸਾਰੀਆਂ ਦਿਆਂਗੇ, ਆਈ ਡੋਂਟ ਨੋ ਹਜੇ ਤੱਕ ਮਿਲਿਆ ਕਿ ਨਹੀਂ ਮਿਲਿਆ।
ਬਿਜਲੀ ਇਹਨਾਂ ਨੇ ਫ੍ਰੀ ਕਰਤੀ ਇੱਕ ਲੈਵਲ ਤੱਕ ਕਿ ਇੰਨੇ ਅਸੀਂ ਯੂਨਿਟ ਬਿਜਲੀ ਫ੍ਰੀ ਕਰਾਂਗੇ। ਸੋ ਪੋਪੂਲਰਿਜ਼ਮ ਜਿਹੜਾ ਜਾਂ ਜਿਹੜਾ ਇੱਕ ਹੁੰਦਾ ਨਾ ਕਿ ਪੋਪੂਲਿਸਟ ਵੇ ਆਫ ਪੋਲੀਟਿਕਸ, ਉਹ ਇਹਨਾਂ ਨੇ ਜ਼ਰੂਰ ਦਿਖਾਇਆ। ਐਟ ਦਾ ਸੇਮ ਟਾਈਮ ਅੱਜ ਕੀ ਜਿਹੜਾ ਇਹ ਕਹਿੰਦੇ ਸੀ ਕਿ ਅਸੀਂ ਕਰਪਸ਼ਨ ਫ੍ਰੀ ਹਾਂ, ਅਸੀਂ ਆਮ ਲੋਕਾਂ ਦੇ ਨਾਲ ਬਹਿੰਦੇ ਹਾਂ, ਆਮ ਪਾਰਟੀ ਜਿਹੜੀ ਹੈ ਉਹ ਆਮ ਆਦਮੀ ਆਮ ਲੋਕਾਂ ਦੀ ਪਾਰਟੀ ਜਿਹੜੀ ਕਹਿ ਰਹੇ ਸੀ। ਆਈ ਵਾਜ਼ ਸਰਪ੍ਰਾਈਜ਼ਡ ਕਿ ਇੱਕ ਸਿਟਿੰਗ DIG ਦੇ ਘਰੋਂ 7.5 ਕਰੋੜ ਰੁਪਈਆ ਕੈਸ਼ ਮਿਲ ਰਿਹਾ, ਕਿੰਨੀਆਂ ਘੜੀਆਂ ਜਿਹੜੀਆਂ ਉਹ ਬੜੀਆਂ ਐਕਸਪੈਂਸਿਵ ਮਿਲ ਰਹੀਆਂ, ਕਿੰਨਾ ਸੋਨਾ ਮਿਲ ਰਿਹਾ, ਕਿੰਨਾ ਕੁਛ ਇੱਦਾਂ ਹੋ ਰਿਹਾ। ਔਰ ਇਹ ਤਾਂ ਜੇ ਇੱਕ ਹੈ, ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਹੋਰ ਹੈ ਜਿਹੜੇ ਉਸ ਲਿਸਟ ਦੇ ਵਿੱਚ ਹੈ। ਇਹਦੇ ਵਿੱਚ ਇੱਕ ਮੀਡੀਏਟਰ ਸੀਗਾ ਜਿਹੜਾ ਕਰ ਰਿਹਾ ਸੀ। ਐਂਡ ਇਨਫੈਕਟ ਅੱਜ ਮੈਂ ਕਿਤੇ ਪੜ੍ਹ ਰਿਹਾ ਸੀ ਕਿ ਜਿਹੜੇ ਮਿਨਿਸਟਰ ਇਸ ਵੇਲੇ ਇੱਕ ਨਵੇਂ ਬਣੇ ਹੈ, ਉਹ ਖੁਦ ਰੀਅਲ estate ਦੇ ਬਹੁਤ ਵੱਡੇ ਵਪਾਰੀ ਹੈ, ਔਰ ਉਹ ਰੀਅਲ estate ਦੀਆਂ ਬਹੁਤ ਵੱਡੀਆਂ ਇਸ ਵੇਲੇ ਪਾਲਿਸੀਜ਼ ਜਿਹੜੀਆਂ ਉਹ ਬਣਾ ਰਹੇ ਆ। ਸੋ ਇਹਨੂੰ ਕੋਈ ਚੈੱਕ ਨਹੀਂ ਕਰਦਾ ਜਿਹੜੇ ਕੌਨਫਲਿਕਟ ਆਫ ਇੰਟਰਸਟ ਹੈ ਜਾਂ ਇਹ ਕੰਟਰਾਡਿਕਸ਼ਨਸ ਹੈ ਜਾਂ ਜਿਹੜੀਆਂ ਦਾਅਵੇ ਕੀਤੇ ਜਾਂਦੇ ਸੀ ਇਸ ਪੋਪੂਲਰ ਗਵਰਨਮੈਂਟ ਦੇ ਵੱਲੋਂ, ਜਿਹਦੇ ਕਰਕੇ ਲੋਕਾਂ ਨੇ ਇਹਨਾਂ 'ਤੇ ਯਕੀਨ ਕੀਤਾ। ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰ ਲਓ, ਚਾਹੇ ਤੁਸੀਂ ਕਰਪਸ਼ਨ ਫ੍ਰੀ ਗਵਰਨਮੈਂਟ ਦੀ ਗੱਲ ਕਰ ਲਓ। ਕੀ ਸਮਝਦੇ ਹੋ ਕਿ ਕਿੰਨਾ ਕੁ ਇਹਨਾਂ ਨੂੰ ਇਵੈਲੂਏਟ ਕਰਨਾ ਹੋਵੇ, ਕਿਵੇਂ ਕੀਤਾ ਜਾਏ? ਦੇਖੋ, ਇਹਦੇ 'ਤੇ ਚੈੱਕ ਕੀ ਨਹੀਂ ਕਰਨਾ। ਇੱਕ ਕਹਾਵਤ ਹੈ, ਕੁੱਤੀ ਚੋਰਾਂ ਨਾਲ ਰਲੀ ਹੋਈ। ਕੁੱਤੀ ਕੌਣ ਹੈ? ਕੁੱਤੀ ਚੋਰਾਂ ਨਾਲ ਰਲੀ ਹੋਈ। ਚੋਰ ਤਾਂ ਤੁਹਾਨੂੰ ਪਤਾ ਲੱਗ ਹੀ ਗਏ, ਤੁਸੀਂ ਆਪ ਹੀ ਬੋਲੇ ਆ ਸਾਰੇ। ਪਰ ਕੁੱਤੀ ਕੌਣ ਆ? ਜਿਹਨੇ ਉਹਨਾਂ ਦਾ ਪਹਿਰਾ ਦੇਣਾ ਉਹਨਾਂ 'ਤੇ। ਅਤੇ ਉਹ ਕੌਣ ਹੈ? ਉਹ ਸਾਡੀ ਸਰਕਾਰ। ਸਰਕਾਰ ਦਾ ਕਸਟੋਡੀਅਨ ਜਿਹੜਾ ਹੈ, ਜੇ ਉਹੀ ਚੁੱਪ ਹੈ, ਉਹੀ ਮਤਲਬ ਕਿ ਇਹਨਾਂ ਦੇ ਨਾਲ ਅੰਦਰ ਖਾਤੇ ਆਪਦੀਆਂ ਸਾਡੀਆਂ ਗਾਡੀਆਂ ਲਾਈ ਬੈਠਾ ਹੈ, ਔਰ ਉਹੀ ਬਲੈਕਮੇਲ ਹੋਈ ਜਾ ਰਿਹਾ ਕਿਸੇ ਗੱਲੋਂ, ਤਾਂ ਫਿਰ ਹੁਣ ਕੀ ਭਵਿੱਖ ਹੋ ਸਕਦਾ ਹੈ? ਮੈਂ ਇੱਕ ਸ਼ਾਰਟ ਵਰਡ ਦੇ ਵਿੱਚ ਕਨਕਲੂਡ ਕੀਤੀ ਹੈ ਗੱਲ। ਮਾਫ਼ ਕਰਨਾ, ਕਈਆਂ ਨੂੰ ਇਹ ਗੱਲ ਬੁਰੀ ਲੱਗੇਗੀ। ਬੇਸਿਕਲੀ ਜਿਹੜਾ ਕਸਟੋਡੀਅਨਸ ਨੇ ਜਿਹੜੇ ਨਾ, ਉਹਨਾਂ ਨੂੰ ਪਹਿਲਾਂ ਆਪਣੇ ਆਪ ਨੂੰ ਕਲੀਨ ਕਰਨ ਦੀ ਲੋੜ ਹੈ। ਜੇ ਅਸੀਂ ਦੇਖੋ, ਜੇ ਅਸੀਂ ਸਹੀ ਹਾਂ, ਫਿਰ ਅਸੀਂ ਦੂਸਰੇ ਵੱਲ ਉਂਗਲ ਚੱਕ ਸਕਦੇ ਹਾਂ, ਕਿਉਂਕਿ ਬਾਕੀ ਉਂਗਲਾਂ ਤਾਂ ਆਪਣੇ ਵੱਲ ਹੁੰਦੀਆਂ ਨੇ। A confident person is he who himself is clean. ਜਿਹੜਾ ਆਪ ਕਲੀਨ ਨਹੀਂ, ਉਹ ਕੌਨਫੀਡੈਂਟਲੀ ਗੱਲ ਨਹੀਂ ਕਰ ਸਕਦਾ। ਉਹ ਕੌਨਫੀਡੈਂਟਲੀ ਕਿਸੇ ਨੂੰ ਕਹਿ ਲਓ, ਮਤਲਬ ਉਹ 'ਤੇ ਦੋਸ਼ ਨਹੀਂ ਲਾ ਸਕਦਾ, ਉਹਦੇ ਵੱਲ ਉਂਗਲ ਨਹੀਂ ਚੱਕ ਸਕਦਾ। ਉਂਗਲ ਚੱਕਣ ਵਾਲੇ ਹੀ ਨਹੀਂ ਹੈਗੇ ਸਾਡੇ ਇੱਥੇ ਹੁਣ। ਡਾਕਟਰ ਸਾਹਿਬ, ਇਲੈਕਸ਼ਨ ਕਮਿਸ਼ਨ ਨੇ ਕੁਝ ਸਮਾਂ ਪਹਿਲਾਂ ਕੁਝ ਪਾਰਟੀਜ਼ ਦੀ ਜਿਹੜੀ ਰਜਿਸਟ੍ਰੇਸ਼ਨ ਜਾਂ ਮਾਨਤਾ ਹੈਗੀ ਆ, ਇਹ ਰੱਦ ਕਰਤੀ ਸੀ। ਕਿ ਤੁਹਾਡੀ ਪਾਰਟੀ ਉਹਦੇ ਵਿੱਚ ਇੱਕ ਸੀ? ਨਹੀਂ, ਰੱਦ ਨਹੀਂ ਸੀ ਕੀਤੀ। ਉਹ ਰੱਦ ਕਰਨ ਦਾ ਨੋਟਿਸ ਦਿੱਤਾ, ਨੋਟੀਫਿਕੇਸ਼ਨ ਜਿਹੜੀ ਜਾਰੀ ਹੋਈ ਸੀ। ਹਾਂਜੀ, ਉਹਦੇ 'ਚ ਉਹਨਾਂ ਨੇ ਨੋਟਿਸ ਦਿੱਤਾ ਸੀ। ਪੰਜਾਬ ਦੇ ਵੈਸੇ ਤਾਂ ਚੋਣ ਕਮਿਸ਼ਨ ਨੇ ਸੈਂਕੜੇ ਪਾਰਟੀਆਂ ਨਾ ਤਕਰੀਬਨ ਇਹਦੇ 'ਚ ਕੈਂਸਲ ਕੀਤੀਆਂ ਨੇ, ਹੁਣ ਡੀਲਿਸਟ ਕੀਤੀਆਂ ਨੇ, ਕਿਉਂਕਿ ਪਾਰਟੀਆਂ ਦੀ ਗਿਣਤੀ ਵੱਧ ਗਈ ਸੀ। ਪਰ ਉਹ ਪਾਰਟੀਆਂ ਇਲੈਕਸ਼ਨਾਂ ਨਹੀਂ ਸੀ ਲੜਦੀਆਂ, ਜਾਂ ਫਿਰ ਉਹ ਆਪਣੇ ਫੰਡਿੰਗ ਵਗੈਰਾ ਹੀ ਕਰਦੇ ਸੀ। ਉਹਨਾਂ 'ਚ ਮਤਲਬ ਕਿ ਇਹਨਾਂ ਨੇ ਨੋਟਿਸਸ ਕੀਤੇ ਸੀ। ਪੰਜਾਬ ਦੇ ਵਿੱਚ ਇਹਨਾਂ ਨੇ ਪਹਿਲਾਂ 21 ਪਾਰਟੀਆਂ ਡੀਲਿਸਟ ਕੀਤੀਆਂ। ਹੁਣ ਫਿਰ ਇਹਨਾਂ ਨੇ 13-14 ਪਾਰਟੀਆਂ ਨੂੰ ਨੋਟਿਸ ਕੱਢਿਆ ਸੀ, ਜਿਹਦੇ 'ਚ ਸਾਡੀ ਪਾਰਟੀ ਸਹਿਜਧਾਰੀ ਸਿੱਖ ਪਾਰਟੀ ਨੂੰ ਵੀ ਨੋਟਿਸ ਆ ਗਿਆ ਸੀ। ਵੇਰੇ ਅਸੀਂ ਸਾਰੇ ਆਪਣੇ ਡਾਕੂਮੈਂਟਸ ਪੂਰੇ ਰੱਖੇ ਹੋਏ ਆ, ਅਤੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ, ਢੀਂਡਸਾ ਸਾਹਿਬ ਦੀ ਪਾਰਟੀ, ਇਹਨਾਂ ਨੂੰ ਵੀ ਨੋਟਿਸ ਨਾਲ ਆਇਆ ਸੀਗਾ। ਅਤੇ ਪਰ ਸਾਡੀ ਪਾਰਟੀ ਜਿਹੜੀ ਹੈਗੀ, ਅਸੀਂ ਸਾਰੇ ਉਹਨਾਂ ਦੇ ਫਿਰ ਉਹਨਾਂ ਨੂੰ ਨੋਟਿਸ ਦਾ ਜਵਾਬ ਦਿੱਤਾ। ਪਰਸਨਲ ਅਪੀਅਰੈਂਸ ਹੋਈ ਸਾਡੀ, ਐਂਡ ਨਾਓ ਵੀ ਹੈਵ ਬੀਨ ਇਨਕਲੂਡਡ ਇਨ ਦੀ ਕੈਟਾਗਰੀ ਟੇਬਲ 1A ਆਫ ਦੀ ਪਾਰਟੀ। ਸਾਡੀ ਪਾਰਟੀ ਬਿਲਕੁਲ ਬਰਕਰਾਰ ਹੈ, ਕੋਈ ਐਸੀ ਗੱਲ ਨਹੀਂ। ਪਰ ਜਿਹੜਾ ਲੋਕਾਂ ਦਾ ਮੈਂ ਮੇਨ ਤੌਰ 'ਤੇ ਯਕੀਨ ਦੇਖਦਾ ਉੱਥੋਂ ਦੇ ਵੋਟਰ ਦਾ, ਉਹ ਅਜੇ ਵੀ ਇਹਨਾਂ ਵੱਡੀਆਂ ਪਾਰਟੀਆਂ ਦੇ ਵੱਲ ਹੈ, ਝੁਕਾਵ ਜਿਹੜਾ ਵੱਡੀਆਂ ਪਾਰਟੀਆਂ ਦੇ ਵੱਲ ਹੈ। ਕੀ ਤੁਹਾਨੂੰ ਯਕੀਨ ਹੈ ਕਿ ਪੰਜਾਬ ਦਾ ਵੋਟਰ ਕਦੀ ਇਸ ਪਾਰਟੀ ਦੀ ਸਿਆਸਤ 'ਚੋਂ ਬਾਹਰ ਆਊਗਾ ਔਰ ਪੰਜਾਬ ਦੇ ਬਾਰੇ ਸੋਚੂਗਾ? ਕਿਉਂਕਿ ਜਦੋਂ ਕੋਈ ਵਿਸ਼ਾ, ਜਦੋਂ ਕੋਈ ਮੁੱਦਾ ਆਉਂਦਾ, ਜਿੱਦਾਂ ਹੜ੍ਹਾਂ ਦਾ ਮੁੱਦਾ ਆਇਆ, ਕਿਸਾਨੀ ਦਾ ਮੁੱਦਾ ਆਇਆ, ਜਿਹੜਾ ਕੌਨਫਲਿਕਟ ਪਾਕਿਸਤਾਨ ਦੇ ਨਾਲ ਹੋਇਆ ਉਹਦਾ ਮੁੱਦਾ ਆਇਆ, ਉਦੋਂ ਸਾਰੇ ਇਕੱਠੇ ਹੋ ਜਾਂਦੇ ਆ। ਲੇਕਿਨ ਜਦੋਂ ਸਿਆਸਤ ਦੀ ਗੱਲ ਆਉਂਦੀ ਹੈ, ਉਦੋਂ ਆਪੋ ਆਪਣੀਆਂ ਪਾਰਟੀਆਂ ਦੇ ਨਾਲ ਜਿਹੜਾ ਕੈਡਰ ਵੋਟ ਹੈ ਉਹ ਜੁੜ ਜਾਂਦੀ ਆ। ਉਹ ਕਹਿੰਦੇ ਨਾ, ਸਾਡੇ ਵੱਲੋਂ ਜਿਹੜਾ ਮਰਜ਼ੀ ਖੜਾ, ਜੇ ਇਹ ਫਲਾਣੀ ਪਾਰਟੀ ਤੋਂ ਖੜਾ ਤਾਂ ਮੇਰੀ ਵੋਟ ਤਾਂ ਇੱਧਰ। ਸਮੀਰ ਸਾਹਿਬ, ਅੱਜ ਕੱਲ੍ਹ ਨਾ ਥੋੜ੍ਹਾ ਜਿਹਾ ਮੈਂ ਜੋ ਫੀਲ ਕਰਦਾ, ਐਡਵਰਟਾਈਜ਼ਮੈਂਟ ਅਤੇ ਸੋਸ਼ਲ ਮੀਡੀਆ ਅਤੇ ਨੈਟਵਰਕਿੰਗ ਦਾ ਜ਼ਮਾਨਾ, ਜਿਹਦੇ 'ਚ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਇਹਨਾਂ ਕੋਲ ਫੰਡਸ ਬਹੁਤ ਨੇ। ਬੇਸਿਕਲੀ ਰੌਲਾ ਕਿੱਥੇ ਹੈ? ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਨਾ, ਉਸ ਟਾਈਮ ਵੱਡੀਆਂ ਪਾਰਟੀਆਂ ਜਿਹੜੀਆਂ ਇੰਨਾ ਕੁ ਫੰਡ ਸਿੱਟ ਦਿੰਦੀਆਂ ਨੇ ਫੀਲਡ ਦੇ ਵਿੱਚ, ਕਿਉਂਕਿ ਇਹਨਾਂ ਨੇ ਕਮਾਇਆ ਵੀ ਹੁੰਦਾ ਅਤੇ ਕਮਾਉਂਦੀਆਂ ਵੀ ਨੇ ਅੱਗੋਂ ਪਾਵਰ 'ਚ ਆ ਕੇ। ਤੁਸੀਂ ਦੇਖ ਲਓ, ਹੁਣ ਨੋਰਮਲ ਆਦਮੀ ਦੇ ਵੱਸ ਤਾਂ ਸਰਪੰਚੀ ਵੀ ਨਹੀਂ ਲੜ ਸਕਦੇ ਤੁਸੀਂ, ਠੀਕ ਹੈ ਨਾ। ਪਿੰਡ ਦੀ ਸਰਪੰਚੀ ਲੜਨੀ ਹੋਵੇ, ਮੈਂਬਰੀ ਲੜਨੀ ਹੋਵੇ, ਉਹਦੇ ਲਈ ਵੀ ਆਮ ਆਦਮੀ ਜਿਹੜਾ ਨਾ,
ਉਹ ਨਹੀਂ ਲੜ ਸਕਦਾ। ਇਹ ਆਮ ਆਦਮੀ ਪਾਰਟੀ ਬਣੀ ਸੀਗੀ, ਇਹਨਾਂ ਨੇ ਟਿਕਟਾਂ ਕਿਹਨਾਂ ਨੂੰ ਦਿੱਤੀਆਂ? ਰਜਵਾੜਿਆਂ ਨੂੰ। ਜਿੱਥੇ ਵੀ ਤੁਸੀਂ ਦੇਖੋਗੇ ਤਾਂ ਤੁਸੀਂ ਕੱਢ ਲਓ, ਬਹੁ ਗਿਣਤੀ ਲੋਕ ਉਹ ਨੇ ਜਿਹੜੇ ਕਰੋੜਾਪਤੀ ਨੇ, ਉਹਨਾਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ। ਆਮ ਘਰ ਦੇ ਬੰਦੇ ਨੂੰ, ਨੋਰਮਲ ਪਰਸਨਸ ਨੂੰ ਸਿਰਫ ਇਹਨਾਂ ਨੇ ਜਿਹੜੀਆਂ ਰਿਜ਼ਰਵ ਸੀਟਸ ਸੀਗੀਆਂ ਕੈਟੇਗਰੀਜ਼ ਦੀਆਂ, ਉੱਥੇ ਤਕਰੀਬਨ ਇਹਨਾਂ ਨੇ ਗਰੀਬਾਂ ਨੂੰ ਜਾਂ ਕੋਈ ਮੋਬਾਈਲ ਰਿਪੇਅਰ ਵਾਲਾ ਜਾਂ ਕੋਈ ਹੋਰ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਸੀ। ਸੋ ਇਹ ਬੜਾ ਵੱਡਾ ਦੁਖਾਂਤ ਹੈ ਸਾਡੇ ਪੰਜਾਬ ਦਾ, ਜਿੱਥੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਸਾਡਾ ਉਹ ਮਤਲਬ ਪਹਿਰਾ ਨਹੀਂ ਦੇ ਪਾ ਰਿਹਾ ਹੈਗਾ। ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਆਪ ਵੀ ਬਹੁਤ ਵੱਡੀਆਂ ਹੱਦਾਂ ਬਣਾਤੀਆਂ ਕਿ ਤੁਸੀਂ ਇੰਨਾ ਖਰਚਾ ਕਰ ਸਕਦੇ ਹੋ, ਉਨੀ ਸਾਡੀ ਹੋਂਦ ਹੀ ਨਹੀਂ ਹੁੰਦੀ। ਹੁਣ ਜੋ ਤੁਸੀਂ ਰੈਲੀਆਂ ਕਰਾਉਣੀਆਂ ਨੇ, ਪੋਸਟਰਬਾਜ਼ੀ ਕਰਨੀ ਆ, ਸੋਸ਼ਲ ਮੀਡੀਆ ਦੇ ਉੱਤੇ ਕੈਂਪੇਨਿੰਗ ਕਰਨੀ ਆ, ਯੂ ਨੀਡ ਫੰਡਸ। ਸਾਡੀ ਪਾਰਟੀ ਇਸੇ ਗੱਲੋਂ ਲੈਕ ਕਰ ਰਹੀ ਸੀ ਕਿ ਸਾਡੇ ਕੋਲ ਫੰਡਿੰਗ ਨਹੀਂ ਹੈ। ਜੇ ਸਾਡੀ ਪਾਰਟੀ ਨੂੰ, ਜਿਵੇਂ NRI ਭਰਾ ਨੇ ਬੈਠੇ ਨੇ ਬਾਹਰ, ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹੀ ਤੁਹਾਡੀ ਪਾਰਟੀ ਹੈ। ਐਂਡ ਮੋਰਓਵਰ ਸਿੱਖ ਨਾਮ 'ਤੇ ਤਾਂ ਪਾਰਟੀ ਇੱਕ ਹੈ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜਿੰਨੀਆਂ ਪਾਰਟੀਆਂ ਰਜਿਸਟਰਡ ਕੀਤੀਆਂ ਨੇ, ਖੇਤਰੀ ਪਾਰਟੀਆਂ ਸਾਡੇ ਪੰਜਾਬ ਦੀਆਂ ਜਿਹੜੀਆਂ ਪੰਥਕ ਕਹਿੰਦੀਆਂ ਨੇ, ਉਹਨਾਂ ਨੂੰ ਤਾਂ ਅਕਾਲੀ ਦੇ ਨਾਮ 'ਤੇ ਰਜਿਸਟਰਡ ਕੀਤਾ। ਦੇਰ 14 ਇਨ ਨੰਬਰ, 14 ਨੇ। ਸਿੱਖ ਨਾਮ 'ਤੇ ਇੱਕੋ ਹੀ ਪਾਰਟੀ ਹੈ, ਸਹਿਜਧਾਰੀ ਸਿੱਖ ਪਾਰਟੀ। ਔਰ ਇਹ ਅਕਾਲੀ ਜਿਹੜੇ ਨੇ ਇਹ ਤਾਂ 14-15 ਨੇ। ਤੋ ਜਿਨ੍ਹਾਂ ਦੀ ਤੁਸੀਂ ਦੇਖ ਲਓ ਪਾਰਟੀਆਂ ਦੀ ਕੋਈ ਮਾੜੀ ਮੋਟੀ ਹੋਂਦ ਵੀ ਨਹੀਂ, ਜਿਵੇਂ ਸ਼੍ਰੋਮਣੀ ਅਕਾਲੀ ਦਲ ਮਾਨ ਹੈ, ਉਹਨਾਂ ਕੋਲ ਵੀ ਫੰਡਿੰਗ ਸਾਰੀ ਫੋਰਨ ਫੰਡਿੰਗ ਹੁੰਦੀ ਹੈ। ਅਸੀਂ ਅੱਜ ਤੱਕ ਸਾਨੂੰ ਕਦੇ ਫੰਡਿੰਗ ਨਹੀਂ ਹੋਈ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜੇ ਸਾਡੀ ਪਾਰਟੀ ਨੂੰ ਵੀ ਪ੍ਰੋਪਰ ਫੰਡਿੰਗ ਹੋਵੇ ਤਾਂ ਡੈਫੀਨੇਟਲੀ ਵਿਲ ਕਮ ਆਊਟ ਵਿਦ ਏ ਫੋਰਸ ਟੂ ਐਕਸਪ੍ਰੈਸ ਆਵਰ ਓਨ ਏਜੰਡਾ, ਆਵਰ ਐਵਰੀਥਿੰਗ। ਪਰ ਹੁਣ ਲੋਕ ਸਮਝ ਰਹੇ, ਹੁਣ ਸੋਸ਼ਲ ਮੀਡੀਆ ਨੇ ਸਾਨੂੰ ਕਾਫੀ ਹੈਲਪ ਕੀਤੀ ਹੈ। ਜਿਹੜੇ ਕਮਿੰਗ ਇਲੈਕਸ਼ਨਸ ਆ ਰਹੇ ਆ ਪੰਜਾਬ ਦੇ, ਇਹਦੇ 'ਚ ਇਹਦੇ 'ਚ ਕੀ ਤੁਸੀਂ ਕੋਈ ਸਟ੍ਰੈਟਜੀ ਬਣਾ ਕੇ ਚੱਲ ਰਹੇ ਹੋ ਇਸ ਵੇਲੇ? ਕੀ ਤੁਹਾਡੇ ਨਾਲ ਕੁਝ ਹੋਰ ਜਿਹੜੇ ਚਿਹਰੇ ਆ ਉਹ ਜੁੜ ਰਹੇ? ਬਿਲਕੁਲ, ਸਾਡੇ ਨਾਲ ਕਈ ਰਿਟਾਇਰਡ ਹਾਈ ਕੋਰਟ ਦੇ ਜੱਜਸ ਨੇ, ਐਡਵੋਕੇਟਸ ਨੇ, ਡਾਕਟਰਸ ਨੇ, ਔਰ ਮਤਲਬ ਤਕਰੀਬਨ ਬੁੱਧੀਜੀਵੀ ਨੇ। ਤੁਹਾਡਾ ਕ੍ਰਾਈਟੇਰੀਆ ਕੀ ਹੈ? ਸਹਿਜਧਾਰੀ ਸਿੱਖ ਹੋਣਾ ਚਾਹੀਦਾ? ਨੋ, ਸਾਡਾ ਕੋਈ ਕ੍ਰਾਈਟੇਰੀਆ ਨਹੀਂ, ਕਿਉਂਕਿ ਅਸੀਂ ਤਾਂ ਲਿਬਰਲ ਹਾਂ। ਅਸੀਂ ਕਿਹੜਾ ਅੰਮ੍ਰਿਤਧਾਰੀ ਹਾਂ, ਅਸੀਂ ਕੱਟੜ ਤਾਂ ਹੈ ਹੀ ਨਹੀਂ। ਅਸੀਂ ਕਹਿੰਦੇ ਜਿਹੜਾ ਪੰਜਾਬ ਦੇ ਹਿੱਤ ਦੀ ਗੱਲ ਕਰਦਾ, ਇਰਰਿਸਪੈਕਟਿਵ ਆਫ ਐਨੀ ਰਿਲੀਜਨ, ਜਾਂ ਜਿਹੜਾ ਇਰਰਿਸਪੈਕਟਿਵ ਆਫ, ਬਿਕਾਜ਼ ਜਿਹੜੀ ਜਨਰਲ ਇਲੈਕਸ਼ਨ ਹੈ ਸਰ, ਉਹਦੇ 'ਚ ਤਾਂ ਅਸੀਂ ਰਿਲੀਜਨ ਦੀ ਗੱਲ ਹੀ ਵੀ ਨਹੀਂ ਕਰ ਸਕਦੇ। ਉੱਥੇ ਤਾਂ ਸਾਨੂੰ ਜਾ ਕੇ ਸਹਿਜਧਾਰੀ ਮੁੱਦੇ 'ਤੇ ਬੋਲਣਾ ਵੀ ਵਰਜਿਤ ਹੈ। ਵੀ ਕੈਨੋਟ ਸਪੀਕ ਔਨ ਦਿਸ ਏਜੰਡਾ। ਨਹੀਂ, ਪਰ ਅੰਦਰ ਗੱਲ ਹੋ ਹੀ ਸਕਦੀ ਨਾ ਕਿ ਉਹਨੂੰ ਟਿਕਟ ਦੇਣੀ ਤੇ ਉਹਨੂੰ ਨਹੀਂ ਦੇਣੀ। ਬਟ ਦੈਟ ਕੈਨ ਬੀ ਅ ਪਾਲਿਸੀ ਆਫ ਦੀ ਪਾਰਟੀ, ਬਟ ਅਸੀਂ ਇਹ ਪਾਲਿਸੀ ਨਹੀਂ ਬਣਾਈ ਹੈਗੀ। ਸਾਡੇ ਨਾਲ ਹਿੰਦੂ ਚਿਹਰੇ ਵੀ ਨੇ। ਸੋ ਇਹ ਤੁਹਾਡੀ ਸਟ੍ਰੈਟਜੀ ਹੋਏਗੀ? ਜਾਂ ਗੁਪਤੇ ਵੀ ਸਾਡੇ ਨਾਲ ਜੁੜੇ ਹੋਏ ਆ, ਜੈਨੀ ਵੀ ਸਾਡੇ ਨਾਲ ਜੁੜੇ ਹੋਏ ਆ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸੋ ਜਿਸ ਤਰ੍ਹਾਂ ਬਹੁਜਨ ਸਮਾਜ ਪਾਰਟੀ ਆ, ਉਹਨੂੰ BSP ਨੂੰ ਇਹ ਕਹਿ ਦਿੰਦੇ ਜੀ ਇਹ ਚਮਾਰ ਚੂੜਿਆਂ ਦੀ ਪਾਰਟੀ ਹੈ ਜਾਂ ਦਲਿਤਾਂ ਦੀ ਪਾਰਟੀ ਹੈ। ਪਰ ਲੇਕਿਨ ਉਹਦੇ ਵਿੱਚ ਵੀ ਤਾਂ ਜਿਹੜੇ ਦੂਸਰੇ ਲੋਕ ਨੇ ਜਾਂਦੇ ਆ। ਮੈਂ ਖੁਦ BSP ਵੱਲੋਂ MLA ਦੀ ਇਲੈਕਸ਼ਨ ਲੜੀ ਸੀਗੀ 97 ਦੇ ਵਿੱਚ, ਅਤੇ ਸਾਰੇ ਸੋਚਦੇ ਵੀ ਸ਼ਾਇਦ ਮੈਂ ਵੀ ਦਲਿਤ ਹਾਂ, ਬਟ ਮੈਂ ਜਨਰਲ ਕਾਸਟ ਜੱਟ ਜ਼ਿਮੀਂਦਾਰ ਹਾਂ, ਅਤੇ ਕਾਂਸ਼ੀ ਰਾਮ ਜੀ ਨੇ ਉਦੋਂ ਮੈਨੂੰ ਟਿਕਟ ਦਿੱਤੀ। ਲਾਈਕਵਾਈਜ਼ ਜਿਹੜੀ ਸਾਡੀ ਪਾਰਟੀ ਹੈ, ਇਟਸ ਏ ਸੈਕੂਲਰ ਪਾਰਟੀ। ਸੋ ਇਰਰਿਸਪੈਕਟਿਵ ਆਫ ਰਿਲੀਜਨ ਅਸੀਂ ਹਰ ਇੱਕ ਨੂੰ ਟਿਕਟ ਵੀ ਦੇਵਾਂਗੇ, ਔਰ ਪਾਰਟੀ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਵੀ ਅਸੀਂ ਕਰਾਂਗੇ, ਐਂਡ ਵੀ ਵਿਲ ਸੀਕ ਵੋਟਸ ਫਰੋਮ ਆਲ ਦੀ ਕਮਿਊਨਿਟੀਜ਼। ਪੰਜਾਬ ਦਾ ਭਵਿੱਖ ਕਿੱਥੇ ਦੇਖਦੇ ਹੋ ਜੇ ਆਪਾਂ ਸਮ ਅਪ ਕਰਨਾ ਹੋਵੇ? ਪੰਜਾਬ ਦਾ ਭਵਿੱਖ ਬਹੁਤ ਵਧੀਆ ਜੀ, ਐਸੀ ਗੱਲ ਨਹੀਂ ਹੈ। ਪੰਜਾਬ ਨਾ ਕਦੇ ਮਰਿਆ, ਨਾ ਇਹਨੂੰ ਕੋਈ ਮਾਰਨ ਵਾਲਾ ਜੰਮਿਆ। ਪੰਜਾਬ ਨੂੰ ਫਿਰ ਦੁਬਾਰਾ ਖੜਾ ਹੋਣਾ ਆਉਂਦਾ। ਹੜ੍ਹਾਂ 'ਚ ਦੇਖ ਲਓ, ਕਿਸਾਨ ਅੰਦੋਲਨ ਵੇਲੇ ਦੇਖ ਲਓ, ਪੰਜਾਬ ਝੁਕਿਆ ਨਹੀਂ, ਪੰਜਾਬ ਨੇ ਝੁਕਾਏ ਆ। ਬਟ ਦੁਖਾਂਤ ਇਹ ਰਿਹਾ ਕਿ ਸਾਡੇ ਆਪਣਿਆਂ ਨੇ ਹੀ ਆਪਣਿਆਂ ਨੂੰ ਮਾਰਿਆ ਹੈਗਾ। ਇਹ ਸਾਡਾ ਦੁਖਾਂਤ ਹੈ। ਜੇ ਸਾਡੇ ਆਪਣਿਆਂ ਦੇ ਨਾਲ ਹੀ ਖੜੇ ਹੋ ਜਾਣ, ਮੈਂ ਕਹਿੰਦਾ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ CM ਚਿਹਰੇ ਨੂੰ ਛੱਡ ਦਿਓ, ਇਕੱਠੀਆਂ ਹੋ ਜਾਣ ਇੱਕ ਪਲੇਟਫਾਰਮ 'ਤੇ, ਤਾਂ ਲੜਾਈ ਮੁੱਕ ਜੂਗੀ। ਇਹ CM ਚਿਹਰੇ ਦੇ ਪਿੱਛੇ ਰੌਲਾ ਪਾ ਲੈਂਦੀਆਂ ਨੇ। ਅਲਾਇੰਸ ਹੋ ਜਾਂਦੇ, ਸਾਰੇ ਅਕਾਲੀ ਇਕੱਠੇ ਹੋ ਜਾਂਦੇ ਜਾਂ ਬਾਕੀ ਪਾਰਟੀ ਇਕੱਠੇ, ਪਰ ਐਂਡ 'ਚ ਆ ਕੇ ਕਹਿੰਦੇ CM ਸਾਡਾ ਬਣੂਗਾ ਜੀ। ਉਹ CM ਤੁਸੀਂ ਬਾਅਦ 'ਚ ਬਣਾ ਲਓ, ਪਹਿਲਾਂ ਜਿੱਤ ਕੇ ਤਾਂ ਆਓ ਪਬਲਿਕ 'ਚੋਂ। ਸੋ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਨੋਰਮਲ ਯੂਥ ਹੈਗੀ ਹੈ, ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਸਿਰ 'ਤੇ ਬਹੁਤ ਛੇਤੀ ਉਡਾਰੀ ਮਾਰੂਗਾ ਔਰ ਬਹੁਤ ਵਧੀਆ ਇਸਟੈਬਲਿਸ਼ ਹੋਊਗਾ। ਪੰਜਾਬ ਚੜ੍ਹਦੀ ਕਲਾ 'ਚ ਰਹੇਗਾ। ਡਾਕਟਰ ਸਾਹਿਬ, ਮੇਰਾ ਲਾਸਟ ਕੁਐਸਚਨ ਇਹ ਹੈ ਕਿ ਕੀ ਪੰਜਾਬ ਦੇ ਵਿੱਚ ਜੇ ਰੈਵਨਿਊ ਲੈ ਕੇ ਆਉਣਾ ਜਾਂ ਤੁਸੀਂ ਗਰੋਥ ਲੈ ਕੇ ਆਉਣੀ ਹੈ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਸੈਂਟਰਲ ਇੰਡੀਆ ਜਾਂ ਸਾਊਥ ਇੰਡੀਆ ਦੇ ਵਿੱਚ ਬਹੁਤ ਗਰੋਥ ਹੈ, ਇਨਫੈਕਟ ਨਾਰਥ ਇੰਡੀਆ ਦੇ ਵਿੱਚ ਵੀ, ਗੁਰੂਗ੍ਰਾਮ ਦੇ ਵਿੱਚ ਜਾਂ ਜਿਹੜੇ ਨੋਇਡਾ ਵਗੈਰਾ ਹੈ ਨਾ, ਵੀ ਬਹੁਤ ਗਰੋਥ ਆਈ ਹੈ। ਕੀ ਉਹਦਾ ਰਸਤਾ ਦਿੱਲੀ ਤੋਂ ਹੋ ਕੇ ਜਾਂਦਾ? ਹਾਂਜੀ, ਮੈਂ ਇਹ ਗੱਲ ਕਹਾਂਗਾ ਕਿ ਜੇ ਦਿੱਲੀ ਦੀ ਸਰਕਾਰ ਅਤੇ ਸੂਬੇ ਦੀ ਸਰਕਾਰ ਦਾ ਆਪਸ 'ਚ ਅਲਾਇੰਸ ਹੋਵੇ ਪ੍ਰੋਪਰ। ਦਿੱਲੀ ਦੀ ਸਰਕਾਰ ਤੋਂ ਭਾਵ ਸੈਂਟਰ ਗਵਰਨਮੈਂਟ, ਸੈਂਟਰ, ਨੋਟ ਸਟੇਟ ਦਿੱਲੀ ਦੀ ਨਹੀਂ, ਸੈਂਟਰ ਗਵਰਨਮੈਂਟ। ਸੈਂਟਰ ਗਵਰਨਮੈਂਟ ਐਂਡ ਸਟੇਟ ਗਵਰਨਮੈਂਟ ਜੇ ਕੋਆਰਡੀਨੇਸ਼ਨ 'ਚ ਚੱਲਦੀਆਂ ਨੇ ਨਾ, ਆਪਸ 'ਚ ਮਤਲਬ ਟਕਰਾਅ ਨਾ ਹੋਵੇ ਉਹਨਾਂ ਦਾ, ਤਾਂ ਮੈਂ ਕਹਿੰਦਾ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਸਕਦੀ ਹੈ। ਈਵਨ ਬਾਹਰਲਾ ਵਿਦੇਸ਼ੀ ਨਿਵੇਸ਼ ਹੋ ਸਕਦਾ ਉੱਥੇ, ਔਰ ਇੰਡਸਟਰੀ ਪ੍ਰਮੋਟ ਹੋ ਸਕਦੀ ਹੈ।
ਸਾਡੇ ਇਨਵੈਸਟ ਪੰਜਾਬ ਦੇ ਥਰੂ ਮਤਲਬ ਕਿ ਬਹੁਤ ਲੋਕੀ ਪਹਿਲਾਂ ਵੀ ਕਰਦੇ ਰਹੇ ਨੇ ਇਨਵੈਸਟ, ਪਰ ਹੁਣ ਡਰਦੇ ਆ। ਹੁਣ ਇਸ ਕਰਕੇ ਡਰਦੇ ਆ ਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਰੂਲਿੰਗ ਪਾਰਟੀ ਹੈ ਸਟੇਟ ਦੀ, ਉਹਦੀ ਕ੍ਰੈਡੀਬਿਲਿਟੀ ਨਹੀਂ ਹੈ। ਕ੍ਰੈਡੀਬਿਲਿਟੀ ਬਣਾਉਣੀ ਪਊ। ਕ੍ਰੈਡੀਬਿਲਿਟੀ ਕੌਣ ਬਣਾਊਗੀ? ਕ੍ਰੈਡੀਬਿਲਿਟੀ ਤਾਂ ਗਵਰਨਮੈਂਟ ਨੇ ਬਣਾਉਣੀ ਆ, ਜਾਂ ਕੋਈ ਪੋਲੀਟੀਕਲ ਪਾਰਟੀ ਪਾਵਰ 'ਚ ਆਏਗੀ ਜਦੋਂ, ਉਹ ਕ੍ਰੈਡੀਬਿਲਿਟੀ ਬਣਾਏਗੀ। ਸੋ ਲਾਈਕਵਾਈਜ਼ ਵੀ ਗਿਵ ਏ ਅਸ਼ੋਰੈਂਸ ਕਿ ਅਗਰ ਸਾਡੀ ਪਾਰਟੀ ਆਉਂਦੀ ਹੈ ਸੱਤਾ ਦੇ ਵਿੱਚ ਤਾਂ ਅਸੀਂ ਸੈਂਟਰ ਨਾਲ ਮਿਲ ਕੇ ਗੱਲ ਕਰਾਂਗੇ। ਜਿਹੜੀ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਸੀ ਨਾ, ਮੈਂ ਤੁਹਾਨੂੰ ਕਿਹਾ ਸੀ ਵੀ ਜੇ ਪਰ ਕੋਈ ਵੀ ਸਟੇਟ ਗਵਰਨਮੈਂਟ, ਸੰਵਾਦ ਹਰ ਚੀਜ਼ ਦਾ ਸਲਿਊਸ਼ਨ ਹੈ। ਅਗਰ ਤੁਹਾਡਾ ਸੰਵਾਦ ਪ੍ਰੋਪਰ ਹੈ ਔਰ ਉਹ ਹੈਲਦੀ ਹੈ ਤਾਂ ਤੁਸੀਂ ਹਰ ਕੰਮ ਕਰਾ ਲਓਗੇ ਕਿਸੇ ਤੋਂ। ਮੈਂ ਤੁਹਾਡੇ ਕੋਲੋਂ ਕੋਈ ਵੀ ਚੀਜ਼ ਲੈਣੀ ਹੋਵੇ, ਮੈਂ ਪਿਆਰ ਨਾਲ ਤੁਹਾਡੇ ਕੋਲ ਲੈ ਸਕਦਾ, ਮੈਂ ਪ੍ਰੈਸ਼ਰਾਈਜ਼ ਕਰਕੇ ਨਹੀਂ ਲੈ ਸਕਦਾ। ਸਾਡੀ ਸਟੇਟ ਗਵਰਨਮੈਂਟ ਕੀ ਕਰਦੇ ਨੇ, ਇਹ ਉੱਪਰ ਜਾ ਕੇ ਸਿਰਫ ਆਪਦੇ ਵੋਟਰਾਂ ਨੂੰ ਖੁਸ਼ ਕਰਨ ਲਈ ਉੱਪਰ ਜਾ ਕੇ ਧੌਂਸ ਜਮਾਉਣ ਲੱਗ ਜਾਂਦੇ ਨੇ। ਆ ਕੇ ਬਾਹਰ ਨਿਕਲ ਕੇ ਕੈਮਰੇ ਮੂਹਰੇ ਕਹਿਣਗੇ ਮੈਂ ਐਂ ਕਰਤਾ, ਮੈਂ ਉਹ ਕਰਤਾ। ਨੋ, ਯੂ ਗੋ ਇਨ ਹੰਬਲ ਵੇ, ਯੂ ਰਿਪਰੈਜ਼ੈਂਟ ਯੂਰ ਫੈਕਟ ਲੀਗਲੀ, ਦੇ ਵਿਲ ਲਿਸਨ ਯੂ। ਉਹਨਾਂ ਨੂੰ ਕੀ ਪ੍ਰੋਬਲਮ ਹੈਗੀ ਹੈ ਜੇ ਤੁਸੀਂ ਇੱਥੋਂ ਕਹਿੰਦੇ ਜੀ ਅਸੀਂ ਬੰਦੀ ਸਿੰਘਾਂ ਨੂੰ ਛੱਡੋ, ਅਸੀਂ ਪਹਿਰਾ ਦਿੰਦੇ ਹਾਂ ਇਹਨਾਂ 'ਤੇ, ਜੇ ਕੋਈ ਗਲਤ ਕਰੂਗਾ ਚੱਕ ਕੇ ਅੰਦਰ ਕਰਾਂਗੇ। ਉਹ ਵਿਚਾਰੇ ਆਪਣੇ ਪਰਿਵਾਰ 'ਚ ਬੈਠ ਜਾਣਗੇ। ਤਾਂ 10 ਮਿੰਟ ਦਾ ਕੰਮ ਹੈ, ਨਾਟ ਏ ਬਿਗ ਜੋਬ। ਇਵੇਂ ਜਿਵੇਂ ਜੇ ਤੁਸੀਂ ਸਟੇਟ ਗਵਰਨਮੈਂਟ ਸੈਂਟਰ ਦੇ ਨਾਲ ਕੋਆਪਰੇਟ ਕਰੋਗੇ, ਜਿਹੜੇ ਤੁਹਾਨੂੰ ਫੰਡਸ ਉਹ ਦਿੰਦੇ ਆ ਉਹਨਾਂ ਨੂੰ ਮਿਸਯੂਟੀਲਾਈਜ਼ ਨਾ ਕਰੋ, ਐਡਵਰਟਾਈਜ਼ਮੈਂਟ 'ਤੇ ਨਾ ਖਰਚੋ। ਉਹੀ ਫੰਡ ਨੂੰ ਤੁਸੀਂ ਪ੍ਰੋਪਰ ਵੇ ਨਾਲ ਲਾ ਕੇ ਉਹਨਾਂ ਨੂੰ ਬਕਾਇਦਾ ਯੂਟੀਲਿਟੀ ਸਰਟੀਫਿਕੇਟ ਦਿਓ, ਦੱਸੋ ਉਹਨਾਂ ਨੂੰ ਵੀ ਅਸੀਂ ਇੱਥੇ ਨਿਵੇਸ਼ ਕੀਤਾ, ਤਾਂ ਉਹ ਤੁਹਾਨੂੰ ਸਪੋਰਟ ਕਰਨਗੇ। ਸੈਂਟਰ ਨਾਲ ਜਿਹੜਾ ਤੁਸੀਂ ਇਸ਼ੂ ਕ੍ਰੀਏਟ ਕਰ ਲੈਂਦੇ ਹੋ ਨਾ, ਉਹਦੇ ਨਾਲ ਵਿਵਾਦ ਹੁੰਦਾ। ਡਾਕਟਰਾਂ ਨੂੰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿਸੇ NRI ਨੇ ਜੁੜਨਾ ਹੋਵੇ, ਕੋਈ ਸਲਾਹ ਕਰਨੀ ਹੋਵੇ, ਕਿੱਥੇ ਕੀਤਾ ਜਾ ਸਕਦਾ? ਕੋਈ ਵੈਬਸਾਈਟ, ਕੋਈ ਈਮੇਲ, ਕੋਈ ਫ਼ੋਨ ਨੰਬਰ? ਹਾਂਜੀ, ਮੇਰੀ ਪਾਰਟੀ ਦਾ ਈਮੇਲ ਹੈਗਾ sehajtarisikh@gmail.com। ਪਰਸਨਲ ਮੇਰੀ ਈਮੇਲ ਹੈਗੀ drpsranu, Dr. PS Ranu @gmail.com। ਔਰ ਮੇਰਾ WhatsApp ਨੰਬਰ ਜਿਹੜਾ ਹੈਗਾ, ਜੋ ਹਮੇਸ਼ਾ ਮੇਰੇ ਕੋਲ ਓਪਨ ਹੁੰਦਾ, ਉਹ ਹੈਗਾ +91 ਇੰਡੀਆ ਦਾ ਕੋਡ ਹੈ, ਅਤੇ 95,928 71530 ਅਤੇ 9592871530। ਥੈਂਕ ਯੂ ਸੋ ਮਚ ਡਾਕਟਰ ਰਾਣੂ, ਤੁਸੀਂ ਸਮਾਂ ਕੱਢਿਆ, ਤੁਸੀਂ ਤੁਹਾਡਾ ਆਏ। ਸ਼ੁਕਰੀਆ। ਔਰ ਅਸੀਂ ਚਾਹਾਂਗੇ ਕਿ ਪੰਜਾਬ ਦੇ ਹਿੱਤਾਂ ਲਈ ਜਿਹੜੇ ਲੋਕ ਖੜੇ ਹੈ ਉਹ ਹਮੇਸ਼ਾ ਉਹਨਾਂ ਦਾ ਸਾਥ ਦੇਣਾ ਚਾਹੀਦਾ। ਤੁਹਾਡੇ ਮਾਤਾ ਜੀ ਦੇ ਦੇਹਾਂਤ ਬਾਰੇ ਪਤਾ ਲੱਗਾ, ਬਹੁਤ ਅਫਸੋਸ ਹੈ। ਪਰਮਾਤਮਾ ਅੱਗੇ ਅਰਦਾਸ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਜੀ। ਥੈਂਕ ਯੂ। ਸ਼ੁਕਰੀਆ ਜੀ, ਸਾਰੇ ਸਰੋਤਿਆਂ ਦਾ ਧੰਨਵਾਦ। ਡਾਕਟਰ ਪਰਮਜੀਤ ਸਿੰਘ ਰਾਣੂ ਹੋਣਾ ਨਾਲ ਗੱਲਬਾਤ ਹੋਈ ਹੈ। ਆਪਣੇ ਕੋਈ ਵਿਚਾਰ ਰੱਖਣਾ ਚਾਹੋ ਤੁਸੀਂ ਰੱਖ ਸਕਦੇ ਹੋ। ਨਿਊਜ਼ ਡਰਬੀ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੁਹਾਡੇ ਸਭ ਦਾ ਧੰਨਵਾਦ।